नमस्कार जी, सत श्री अकाल जी। थोड़ी अपनी आरती थोड़े लग के हैगी किस्मत करमा। अज के शो के थोड़े कार्ड्स थोड़े पत्ते देखूंगी, थोड़ा सारे दसूंगी कि किस तरह या कि जल्दी तुम अपनी लाइफ खुद इंप्रूवमेंट या सही स्ट्रोंग पॉजिटिव एनर्जी लैके आ सकते हैं। याद रखना जिहड़ी भी गल तुसीं अपने बारे पूछना चाहते हैं जरूर पूछ सकते हैं, पर इट्स वेरी वेरी इंपोर्टेंट टू मेक श्योर कि जिहड़ा भी तुहाडा कोई एक सवाल एक क्वेश्चन आ तुसीं इहनूं रेडी रखना तैयार रखना ताकि जिस वेले तुहाडी कॉल शो दे विच आवे उसी वेले मैं तुहाडी मदद कर सकां, तुहाडी हैल्प कर सकां। याद रखना जे तुसीं अपने बारे कोई भी गल पूछना चाहते हैं, जो भी तुहाडा कोई एक खास सवाल हैगा या वन मेन क्वेश्चन दैट यू हैव, यू कैन आस्क मी इन द लाइव शो, आई विल डू माय बेस्ट टू हेल्प यू। पर जे किसी भी रीजन के लिए तुम मेरे ऑफ फेयर गल करना चाहते हैं, परसनली प्राइवेटली आके मिलना चाहते हैं, तो वो सिंपली जरा फीडबैक का नंबर आ प्री बुकिंग का नंबर हैगा, सॉरी इस नंबर के जरिए तुम कॉन्टैक्ट कर सकते हैं। अज का दिन तुम सिंपली सानू मिस्ड कॉल दे दो, फिर मेरी टीम के कोई ना कोई थानू वापस फोन कर लेगा, एंड वी विल डू आवर बेस्ट टू हेल्प यू इन एवरी वे वी कैन। पर याद रखना थोड़ी मदद थोड़ी हेल्प मैं ही कर सकते हैं इफ यू कम्यूनिकेट विद मी। जब तक तुम मैं दसते नहीं है, मैं कहते नहीं है कि आरती जी इतने आह प्रॉब्लम आ या इतने आ उलझन, उदों तक कुछ नहीं हो सकता है। पिछले कुछ हफ्तों के शोज़ के काफ़ी ज़्यादा टैक्नीकल प्रॉब्लम्स आ रही है, सो आई डू अपोलोजाइज फॉर द इन एडवांस जे अज के शोज़ कुछ इदा का हो। बट आई वुड लाइक टू से थैंक यू टू ऑल ऑफ द पीपल दैट हैव लेट अस नो बाय द फीडबैक इज वेल, योर फीडबैक इज वेरी वेरी इंपोर्टेंट टू अस। जो तुम सूँ फीडबैक देंगे वो सारी बहुत मदद होंगी हैगी, क्योंकि फिर असी थोड़े सामने वो इंप्रूवमेंट्स लैके आते हैं कि जिड़िया इंप्रूवमेंट्स की तुम रिक्वेस्ट करते हैं। सो काफ़ी ज़्यादा थोड़े को रिक्वेस्ट आई है, एंड होपफुली विद इन द नेक्स्ट फ्यू कमिंग मंथ्स you see some positive changes ki jide na thodi zyada help ya thodi zyada madad ho sake। yaad rakhna aaj da show live interactive show hai ga ya je tusi atte show chhi sehna chahnde hai ya simply give me a call on the 090 number te live show de sari call aajugi। I'll do my best to help you in every way I can, but yaad rakhna main teri madad teri help tahi kar sakti hai if you communicate with me। jab tak tus mainu dasde nahi hage, mainu kehnde nahi hage ki aarti ji itthe aa problem hai ya itthe aa uljhan, उदों तक कुछ नहीं हो सकता है। इट्स योर लाइफ योर एनर्जी एंड इट्स अप टू यू टू मेक इट पॉजिटिव। याद रखना जो तुम अज के लाइफ जो तुम हिस्सा लेना चाहते हैं वो रीड इंट्रोड्यू कीप योर क्वेश्चन इन योर माइंड। जो भी तेरे कोई एक खास सवाल है तुम मेरे तो क्वेश्चन पूछ सकते हैं, और तो बाद क्वेश्चन अपने दिल से अपने मन च रखना है, तो फिर तुम अपने तीन कार्ड सिलेक्ट करने ने। एक बार तुम अपने तीन कार्ड सिलेक्ट कर ले फिर मैं थोड़े लिए कुछ एक्सट्रा कार्ड्स भी कटूंगी अपने वालों। आई चेक योर एनर्जी एंड आई लेट यू नो व्हाट आई पिक अप। याद रखना जो असी रीडिंग करते हैं, डूइंग द रीडिंग इज जस्ट स्टैप वन ऑफ द प्रोसैस, ये तो बाद सू स्टैप टू लेना पेगा, एंड दैट इज़ द रेमेडीज़। क्योंकि ओबियसली जे उ कोई ना कोई प्रॉब्लम सू नज़र आती हैगी फिर वह सल्यूशन भी होगा। जेरा भी वह सल्यूशन होगा इज रीली इंपोर्टेंट दैट यू फॉलो इट प्रॉपरली, फॉलो इट करैक्टली कि जिद ना थोड़ी बेस्ट हैल्प या बेस्ट मदद हो सके। सब तो इंपोर्टेंट चीज़ यह हैगी कि कई बार लाइव शो के कुछ गल् चाह के भी आप लाइव टीवी पर नहीं कर सकते हैं। सो जे थोड़ू सुजैसट किया जाता है कि मे बी थोड़े एक ज़्यादा स्ट्रोंग रीडिंग की जरूरत हैगी ज़्यादा पावरफुल रीडिंग की लड़ हैगी, दैन वो दिन मैं थोड़ा जरूर रेकमेंड करूँगी कि जिन्नी जल्दी हो सके तुम मेरे ना ऑफर गल कर लो। जे उस प्रॉब्लम थोड़े घर परिवार लाइफ के आए नु तीन महीने तो ज़्यादा हो गए ने, इस बीन ओवर 90 days, ओवर 3 months, दैन डेफिनेटली मैं थोड़े जी रीडिंग रेकमेंड करूँगी। इट वुड बी अ साइकिक रीडिंग, क्रिस्टल बॉल रीडिंग कि जिद ना थोड़ी बेस्ट हेल्प हो सके। नहीं तो जे तुम उस प्रॉब्लम के बारे में सिर्फ डिटेल के जानना चाहते हैं, इस बीन अंडर 3 months प्रॉब्लम बीन इन योर लाइफ, तो तुम उदा ही बारे डिटेल के जानना चाहते हैं, दैन ईवन अ रूनस रीडिंग इज इनफ, वोद भी थोड़ी हेल्प या थोड़ी मदद हो सकती हैगी। बट इट रियली डिपेंड्स ऑन हाउ मच इनफॉर्मेशन यू आफ्टर वट इज दैट यू वॉन्ट टू नो, फिर उन्नी ज़्यादा असी डेप्थ के थोड़ी एनर्जी चैक कर सकते हैं, एंड आई ड्यू माई सिलेबस टू हेल्प यू इन एवरी वे आई कैन। हूँ याद रखना कि आज का शो लाइव इंटरैक्टिव शो है, पूरे 2 घंटे का शो आ, सो यूके टाइम के हिसाब से पूरे 2 बजे तक यह शो थोड़े सामने रहेगा। जे तुम लाइव शो च हिस्सा लेना चाहते हैं, गिव मी अ कॉल ऑन द 090 नंबर दैट वॉट ऑन द स्क्रीन, ऐसे नंबर के जरिए भी तुम शो के लिए कॉन्टैक्ट कर सकते हैं। आई डू माई एब्सोल्यूटली बेस्ट टू हेल्प यू इन एवरी वे आई कैन। जे किसी भी रीजन के लिए तुम मेरा ऑफर गल करना चाहते हैं, जरा लाल पट्टी पर नंबर लिखे आ रहा है या उस नंबर के जरिए कॉन्टैक्ट कर सकते हैं, आई डू माई बेस्ट टू हेल्प यू। पर अज का दिन तुम उस नंबर से सिर्फ सूँ मिस्ड कॉल दे देनी है, एंड समबडी विल कॉल यू बैक टुमारो मॉर्निंग। सो इज़ दैट सिंपल दैट ईजी। चाहे तुम किसी भी दुनिया की कंट्री के हैगे number is working, give us a missed call and we'll call you back tomorrow. So it's as simple as that. ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਕਠਿਨਾਈ ਆਉਂਦੀ ਹੈ, ਕੋਈ ਮੁਸ਼ਕਿਲ ਆਉਂਦੀ ਹੈ, ਕੋਈ ਬੰਦਿਸ਼ ਜਾਂ ਕੋਈ ਬਾਧਾ ਆਉਂਦੀ ਹੈਗੀ ਆ, ਉਸ ਵੇਲੇ ਇਨਸਾਨ ਇੱਕਦਮ ਘਬਰਾ ਜਾਂਦਾ ਆ। ਅਤੇ ਕਈ ਵਾਰੀ ਘਬਰਾ ਕੇ ਡਰ ਕੇ ਕਈ ਵਾਰੀ ਇਨਸਾਨ ਕੁਛ ਇਹੋ ਜਿਹੇ ਸਟੈਪ ਲੈ ਲੈਂਦਾ ਹੈਗਾ ਕਿ ਜਿਹਦੇ ਨਾਲ ਉਹ ਖੁਦ ਦਾ ਨੁਕਸਾਨ ਕਰ ਬੈਠਦਾ ਆ।
ਤੁਸੀਂ ਆਪਣੇ ਖੁਦ ਦਾ ਨੁਕਸਾਨ ਨਾ ਕਰੋ. If you are unsure or uncertain about absolutely anything, simply give me a call, ask me, and I'll do my best to help you. But yaad rakhna, main thodi madad thodi help tahi kar sakdi hai ki, if you communicate with me, jab tak tusi mainu dasde nahi hai ki, mainu kende nahi hai ki Arti ji itthe aa problem hai, itthe aa uljhan aa, odo tak kuch nahi ho sakda hai ga. No one can change your life for you, you need to do it yourself. Jab tak tusi oh decision nahi lende, jab tak tusi apne dil de vich, apne man de vich decide nahi karde ki main apni life nu positive banana hai, ਉਦੋਂ ਤੱਕ ਉਹ ਪੋਜ਼ਿਟਿਵ ਚੇਂਜ ਤੁਹਾਡੀ ਲਾਈਫ ਦੇ ਵਿੱਚ ਨਹੀਂ ਆ ਸਕਦਾ ਜਿਹੜਾ ਆਉਣਾ ਚਾਹੀਦਾ ਹੈਗਾ ਆ. ਯਾਦ ਰੱਖਣਾ, ਜੇ ਲਾਈਵ ਸ਼ੋਅ 'ਚ ਗੱਲ ਕਰਨੀ ਹੈਗੀ ਆ 090 ਨੰਬਰ 'ਤੇ ਫੋਨ ਕਰ ਸਕਦੇ ਹਾਂ. ਜੇ ਕਿਸੇ ਵੀ ਰੀਜ਼ਨ ਦੇ ਲਈ ਲਾਈਵ ਸ਼ੋਅ ਦੇ ਵਿੱਚ ਤੁਹਾਡੀ ਕੋਲ ਨਹੀਂ ਲੱਗ ਰਹੀ ਹੈਗੀ, ਡੋਂਟ ਵਰੀ, ਯੂ ਕੈਨ ਗਿਵ ਅਸ ਅ ਮਿਸਡ ਕਾਲ ਆਫ ਇਟ ਐਂਡ ਆਈਲ ਡੂ ਮਾਈ ਬੈਸਟ ਟੂ ਹੈਲਪ ਯੂ. ਪਰ ਜਦੋਂ ਵੀ ਸਾਡੀ ਜ਼ਿੰਦਗੀ 'ਚ ਕੋਈ ਉਲਝਣ ਆਉਂਦੀ ਆ, ਕੋਈ ਮੁਸ਼ਕਿਲ ਜਾਂ ਕੋਈ ਪ੍ਰੋਬਲਮ ਆਉਂਦੀ ਹੈਗੀ ਆ, ਉਸ ਵੇਲੇ ਕਈ ਵਾਰੀ ਇਨਸਾਨ ਪੈਨਿਕ ਕਰਕੇ ਕੋਈ ਨਾ ਕੋਈ ਸ਼ੋਰਟਕੱਟ ਲੱਭਣ ਦੀ ਵੀ ਕੋਸ਼ਿਸ਼ ਕਰਦਾ ਹੈਗਾ ਆ. ਪਰ ਜਦੋਂ ਤੁਸੀਂ ਸ਼ੋਰਟਕੱਟ ਲੱਭਣ ਦੀ ਕੋਸ਼ਿਸ਼ ਕਰਦੇ ਹੈਗੇ ਆ, majority of the time you get stuck in even worse troubles, in even a bigger mess. So as tarah di negativity to, as tarah di bandish to tusi bacho, is very very important for you. But je as bandish to, as negativity to tusi apna bachav nahi karde hage ya tusi apne vallo tusi koi step nahi lende hage, te fir oh mushkil kafi zyada badh jandi hegi ya kafi zyada strong ho jandi hegi ya. Jab tak tusi apne vallo sachi imandar koshish nahi karange, odo tak kuch nahi ho sakda hega. It's your life, your energy, and it's up to you to make it strong. Par yaad rakhna, ede layi sab to zaruri cheez eh hai ki tusi apne vallo pehla step lena hoga, apne vallo pehli koshish karni paugi ki jide naal tusi apni energy field nu, apni life nu tusi zyada strong ya zyada positive bana sakde hege ha. Like I said earlier, if you are unsure, uncertain about anything, simply give me a call, ask me, and I'll do my best to help you. ਹੁਣ ਜਦੋਂ ਤੁਸੀਂ ਆਪਣੇ ਵੱਲੋਂ ਕੋਈ ਸਪਿਰਿਚੁਅਲ ਉਪਾਅ ਕਰਦੇ ਹੈ ਜਾਂ ਕੋਈ ਸਪਿਰਿਚੁਅਲ ਰੈਮਡੀ ਵੀ ਕਰਦੇ ਹੈਗੇ ਆ, ਉਹਦੇ ਬਾਰੇ 'ਚ ਸਭ ਤੋਂ ਖਾਸ ਗੱਲ ਕਿਹੜੀ ਹੈ ਕੀ ਆ? ਵਟਸ ਦ ਮੋਸਟ ਇੰਪੋਰਟੈਂਟ ਥਿੰਗ? ਕਿ ਤੁਸੀਂ ਆਪਣੇ ਡਿਸਿਪਲਿਨ ਪ੍ਰੋਪਰਲੀ ਰੱਖਦੇ ਹਾਂ ਕਿ ਨਹੀਂ. ਕਿੰਨੀ ਵਾਰੀ ਲੋਕ ਸੋਚਦੇ ਕਿ ਉਹ ਸਪਿਰਿਚੁਅਲ ਡਿਸਿਪਲਿਨਸ ਤਾਂ ਬਹੁਤ ਸੌਖੇ ਆ, ਬਹੁਤ ਈਜ਼ੀ ਆ, ਐਂਡ ਸਮਟਾਈਮਸ ਦੇ ਅੰਡਰਮਾਈਨ ਦ ਸਪਿਰਿਚੁਅਲ ਡਿਸਿਪਲਿਨਸ. ਬਟ ਲੈਟ ਮੀ ਟੈਲ ਯੂ ਵਨ ਥਿੰਗ, ਦ ਸਪਿਰਿਚੁਅਲ ਡਿਸਿਪਲਿਨਸ ਆਰ ਈਕੁਅਲੀ ਐਜ਼ ਇੰਪੋਰਟੈਂਟ ਐਜ਼ ਦ ਰੈਮਡੀਜ਼, ਇਫ ਨੋਟ ਮੋਰ. ਰਿਮੈਂਬਰ ਦਿਸ, ਬਿਕੋਜ਼ ਦੇ ਆਰ ਵਟ ਐਕਟੀਵੇਟ ਦ ਰੈਮਡੀਜ਼. ਸੋ ਇੱਦਾਂ ਇਮੈਜਿਨ ਕਰੋ ਕਿ ਤੁਹਾਡੇ ਕੋਲ ਇੱਕ ਗੱਡੀ ਆ, ਪਰ ਜੇ ਉਸ ਗੱਡੀ ਦੇ ਵਿੱਚ ਫਿਊਲ ਨਹੀਂ ਹੈਗਾ, ਉਹ ਚੱਲੂਗੀ ਕਿੱਦਾਂ? ਇਟ ਵੁੱਡ ਨੈਵਰ ਐਵਰ ਵਰਕ ਇਫ ਇਟਸ ਨੋਟ ਗੋਟ ਫਿਊਲ ਇਨਸਾਈਡ ਇਟ. ਬਿਲਕੁਲ ਉਸੇ ਤਰ੍ਹਾਂ ਦ ਫਿਊਲ ਆਫ ਯੋਰ ਰੈਮਿਡੀਜ਼ ਆਰ ਯੋਰ ਸਪਿਰਿਚੁਅਲ ਡਿਸਿਪਲਿਨਸ. ਜੇ ਤੁਸੀਂ ਆਪਣੇ ਸਪਿਰਿਚੁਅਲ ਡਿਸਿਪਲਿਨਸ ਕਰੈਕਟਲੀ ਨਹੀਂ ਰੱਖਾਂਗੇ, ਦ ਰੈਮਿਡੀਜ਼ ਆਰ ਨੋਟ ਗੋਇੰਗ ਟੂ ਹੈਲਪ ਯੂ. ਸੋ ਇਹਦੇ ਲਈ ਇੰਪੋਰਟੈਂਟ ਹੈਗਾ ਆ ਕਿ ਆਪਣੀ ਡਿਸਿਪਲਿਨਸ ਦੇ ਵਿੱਚ ਤੁਸੀਂ ਕੋਈ ਵੀ ਉਹਦੇ ਵਿੱਚ ਕੋਈ ਸ਼ੋਰਟਕੱਟ ਨਹੀਂ ਕਰਨੀ ਹੈਗੀ. ਜਿੱਦਾਂ ਕਿ ਤੁਹਾਨੂੰ ਦੱਸਿਆ ਗਿਆ, ਜਿੱਦਾਂ ਕਿਹਾ ਗਿਆ ਆ, ਬਿਲਕੁਲ ਉਸੇ ਤਰੀਕੇ ਨਾਲ ਉਸੇ ਤਰ੍ਹਾਂ ਤੁਸੀਂ ਆਪਣੀ ਡਿਸਿਪਲਿਨਸ ਨੂੰ ਫੋਲੋ ਕਰਨਾ ਆ. ਸੋ ਇਟ ਹੈਲਪਸ ਯੂ ਦ ਰਾਈਟ ਵੇ. ਨਹੀਂ ਤਾਂ ਕਈ ਵਾਰੀ ਕੀ ਹੁੰਦਾ ਹੈਗਾ ਆ, ਕੁਛ ਅਨਫੋਰਚੁਨੇਟ ਕੇਸਿਸ ਇੱਦਾਂ ਦੇ ਹੁੰਦੇ ਆ ਕਿ ਜਿਹਦੇ ਵਿੱਚ ਕਈ ਵਾਰੀ ਜਦੋਂ ਲੋਕ ਆਪਣੀ ਡਿਸਿਪਲਿਨਸ ਨਹੀਂ ਫੋਲੋ ਕਰ ਪਾਉਂਦੇ ਜਾਂ ਨਹੀਂ ਕਰ ਸਕਦੇ ਹੈਗੇ, ਦੇ ਹੈਵ ਟੂ ਸਟਾਰਟ ਫਰੋਮ ਸਕ੍ਰੈਚ ਅਗੇਨ. Now, the thing with spiritual remedies are, is that they are very, very powerful. So, kuch cheeza eh hojaiya hundi hai ke jithe assi oh same cheez nu assi dwarti repeat nahi kar sakde hai ke. So, then you need something stronger. But it's best to make sure that prevention is better than cure. Ke tusi sab to pehla hi apne disciplines properly rakho, unnu properly follow karo, and that's going to help you the best way. But jab tak tusi apne valo bother nahi karde hai ke, try nahi karde hai ke, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ. ਇਸ ਯੋਰ ਲਾਈਫ, ਯੋਰ ਐਨਰਜੀ, ਐਂਡ ਇਸ ਅਪ ਟੂ ਯੂ ਮੇਕ ਇਟ ਪਾਵਰਫੁਲ. ਜੇ ਤੁਸੀਂ ਕਿਸੇ ਵੀ ਚੀਜ਼ ਦੇ ਬਾਰੇ ਅਨਸ਼ੋਰ ਜਾਂ ਅਨਸਰਟਨ ਹੈਗੇ ਆ, ਸਿੰਪਲੀ ਗਿਵ ਮੀ ਅ ਕਾਲ, ਗੈਟ ਇਨ ਟੱਚ ਵਿਦ ਮੀ, ਆਸਕ ਮੀ, ਐਂਡ ਆਈਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀਵੇਅਰ ਆਈ ਕੈਨ. ਪਰ ਯਾਦ ਰੱਖਣਾ, ਮੈਂ ਤੁਹਾਡੀ ਮਦਦ, ਤੁਹਾਡੀ ਹੈਲਪ ਤਾਂ ਹੀ ਕਰ ਸਕਦੀ ਹਾਂ ਇਫ ਯੂ ਕਮਿਊਨੀਕੇਟ ਵਿਦ ਮੀ. ਜਦ ਤੱਕ ਤੁਸੀਂ ਮੈਨੂੰ ਦੱਸਦੇ ਨਹੀਂ ਹੈਗੇ, ਮੈਨੂੰ ਕਹਿੰਦੇ ਨਹੀਂ ਹੈਗੇ ਕਿ ਆਰਤੀ ਜੀ ਇੱਥੇ ਆ ਪ੍ਰੋਬਲਮ ਆ, ਇੱਥੇ ਆ ਉਲਝਣ ਆ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ. ਜੇ ਅਸੀਂ ਪਰਮਾਤਮਾ ਦੀ ਸ਼ਕਤੀ ਦਾ ਸੱਚਾ ਸਹਾਰਾ ਲਈਏ, ਤਾਂ ਅਸੀਂ ਆਪਣੀ ਲਾਈਫ ਵਿੱਚ ਕੋਈ ਵੀ ਪੋਜ਼ਿਟਿਵ ਐਨਰਜੀ ਲੈ ਕੇ ਆ ਸਕਦੇ ਹੈਗੇ ਹਾਂ. ਬਸ ਸਾਨੂੰ ਆਪਣੇ ਪਰਮਾਤਮਾ ਅਤੇ ਆਪਣੇ ਰੱਬ ਦੇ ਉੱਤੇ 100% ਵਿਸ਼ਵਾਸ ਰੱਖਣਾ ਚਾਹੀਦਾ ਹੈਗਾ ਆ. ਜਦੋਂ ਅਸੀਂ ਆਪਣੇ ਰੱਬ ਅਤੇ ਆਪਣੇ ਪਰਮਾਤਮਾ 'ਤੇ 100% ਵਿਸ਼ਵਾਸ ਕਰਦੇ ਹਾਂ, ਫਿਰ ਸਾਡੀ ਲਾਈਫ ਦੇ ਵਿੱਚ ਆਪਣੇ ਆਪ ਪੋਜ਼ਿਟਿਵ ਐਨਰਜੀ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਆ. ਰੱਬ ਪਰਮਾਤਮਾ ਸਾਨੂੰ ਕੋਈ ਨਾ ਕੋਈ ਰਸਤਾ ਦਿਖਾ ਦਿੰਦਾ ਆ ਕਿ ਜਿਹਦੇ ਨਾਲ ਅਸੀਂ ਆਪਣੀ ਲਾਈਫ ਦੇ ਵਿੱਚ ਉਹ ਰਾਈਟ ਲਾਈਟ ਜਾਂ ਉਹ ਰਾਈਟ ਐਨਰਜੀ ਲੈ ਕੇ ਆ ਸਕੀਏ. ਇਫ ਯੂ ਆਰ ਅਨਸ਼ੋਅ ਔਰ ਅਨਸਰਟਨ ਅਬਾਊਟ ਐਬਸੋਲਿਟਲੀ ਐਨੀਥਿੰਗ, ਸਿੰਪਲੀ ਗਿਵ ਮੀ ਅ ਕਾਲ, ਆਸਕ ਮੀ, ਗੈਟ ਇਨ ਟੱਚ ਵਿਦ ਮੀ, ਐਂਡ ਆਈ ਵਿਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਆਈ ਕੈਨ. ਪਰ ਯਾਦ ਰੱਖਣਾ, ਮੈਂ ਤੁਹਾਡੀ ਮਦਦ, ਤੁਹਾਡੀ ਹੈਲਪ ਮੈਂ ਤਾਂ ਹੀ ਕਰ ਸਕਦੀ ਹਾਂ ਇਫ ਯੂ ਕਮਿਊਨੀਕੇਟ ਵਿਦ ਮੀ. ਜਦ ਤੱਕ ਤੁਸੀਂ ਮੈਨੂੰ ਦੱਸਦੇ ਨਹੀਂ ਹੈਗੇ, ਜਦ ਤੱਕ ਤੁਸੀਂ ਮੈਨੂੰ ਕਹਿੰਦੇ ਨਹੀਂ ਹੈਗੇ ਕਿ ਆਰਤੀ ਜੀ ਇੱਥੇ ਆਹ ਪ੍ਰੋਬਲਮ ਆਈ, ਇੱਥੇ ਆਹ ਉਲਝਣ ਆ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ. ਲਾਈਕ ਆਈ ਸੈਡ ਅਰਲੀਅਰ, ਇਟਸ ਯੋਰ ਲਾਈਫ, ਯੋਰ ਐਨਰਜੀ, ਐਂਡ ਇਟਸ ਅਪ ਟੂ ਯੂ ਟੂ ਸੋਰਟ ਇਟ ਆਊਟ. ਬਾਕੀ ਇੰਨੀ ਗੱਲ ਤੁਹਾਨੂੰ ਸਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਥੈਂਕ ਯੂ ਫੋਰ ਆਲ ਦ ਫੀਡਬੈਕ ਦੈਟ ਯੂ ਹੈਵ ਬੀਨ ਸੈਂਡਿੰਗ ਇਨ, ਇਟਸ ਵੈਰੀ ਵੈਰੀ ਹੈਲਪਫੁਲ. ਤੁਹਾਡੀਆਂ ਈਮੇਲਸ ਵੀ ਬਹੁਤ ਜ਼ਿਆਦਾ ਆਈਆਂ ਹੋਈਆਂ ਆ, ਐਂਡ ਆਈ ਐਮ ਟਰਾਈਂਗ ਟੂ ਗੋ ਥਰੂ ਦਮ ਵਨ ਬਾਈ ਵਨ ਐਜ਼ ਫਾਸਟ ਐਜ਼ ਆਈ ਕੈਨ.
ਪਰ ਮੈਂ ਇੰਨੀ ਚੀਜ਼ਾਂ ਜ਼ਰੂਰ ਕਹਿਣਾ ਚਾਹੂੰਗੀ ਆਈ ਐਮ ਗੈਟਿੰਗ ਦੇ ਬਟ ਆਈ ਐਮ ਕੈਚਿੰਗ ਅਪ ਸਲੋਲੀ ਬਟ ਸ਼ੋਰਟਲੀ ਆਈ ਐਮ ਡੈਫੀਨੇਟਲੀ ਕੈਚਿੰਗ ਅਪ ਜੇ ਤੁਸੀਂ ਮੈਨੂੰ ਈਮੇਲ ਪਾਈ ਹੈਗੀ ਹਜੇ ਤੱਕ ਤੁਹਾਨੂੰ ਆਪਣੀ ਈਮੇਲ ਦਾ ਜਵਾਬ ਨਹੀਂ ਮਿਲਿਆ ਹੈਗਾ ਇਟਸ ਨੋਟ ਬਿਕੋਜ਼ ਆਮ ਇਗਨੋਰਿੰਗ ਯੂ ਇਟਸ ਓਨਲੀ ਬਿਕੋਜ਼ ਦੇਰ ਸੋ ਮੈਨੀ ਆਫ ਯੂ ਇਨ ਦਿਸ ਓਨਲੀ ਵਨ ਆਫ ਮੀ ਐਂਡ ਤੁਸੀਂ ਜਾਣਦੇ ਹਾਂ ਆਈ ਡੋਂਟ ਬਿਲੀਵ ਇਨ ਵਨ ਵਰਡ ਰਿਪਲਾਈਜ਼ ਮੇਰਾ ਇਹ ਮੰਨਣਾ ਹੈ ਕਿ ਜੇ ਮੈਂ ਕਿਸੇ ਈਮੇਲ ਦਾ ਜਵਾਬ ਦੇਵਾਂ ਮੈਂ ਥੈਰੋਲੀ ਉਹਨੂੰ ਪੜ੍ਹ ਕੇ ਚੈੱਕ ਕਰਕੇ ਪ੍ਰੋਪਰਲੀ ਫਿਰ ਤੁਹਾਨੂੰ ਉਹਦਾ ਜਵਾਬ ਦੇ ਸਕਾਂ ਤੁਹਾਡੀ ਬੈਸਟ ਹੈਲਪ ਬੈਸਟ ਮਦਦ ਕਰ ਸਕਾਂ ਬਟ ਦ ਓਨਲੀ ਥਿੰਗ ਇਜ਼ ਕਿ ਜੇ ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਚਾਹੁੰਦੇ ਹੈਗੇ ਹਾਂ ਸਟਰੋਂਗ ਬਣਾਉਣਾ ਚਾਹੁੰਦੇ ਹਾਂ ਦੈਨ ਉਹਦੇ ਲਈ ਤੁਹਾਡੇ ਲਈ ਜ਼ਰੂਰੀ ਇਹ ਹੈਗਾ ਆ ਕਿ ਤੁਸੀਂ ਰਾਈਟ ਟਾਈਮ 'ਤੇ ਰਾਈਟ ਸਟੈਪ ਲਓ ਜੇ ਈਮੇਲਸ ਦੇ ਜ਼ਰੀਏ ਤੁਸੀਂ ਮੈਨੂੰ ਆਪਣੇ ਬਾਰੇ 'ਚ ਕੋਈ ਪਰਸਨਲ ਸਵਾਲ ਜਾਂ ਪਰਸਨਲ ਕੁਐਸਚਨ ਪੁੱਛਿਆ ਹੈਗਾ ਆ ਓਬਵੀਅਸਲੀ ਆਈ ਕਾਂਟ ਆਨਸਰ ਅ ਪਰਸਨਲ ਕੁਐਸਚਨ ਬਾਏ ਐਨ ਈਮੇਲ ਰੀਡਿੰਗ ਦਿਸ ਨੋ ਸੱਚ ਥਿੰਗ ਇਜ਼ ਐਨ ਈਮੇਲ ਰੀਡਿੰਗ ਸੋ ਉਹਦੇ ਲਈ ਅਸੀਂ ਕੀ ਕਰ ਸਕਦੇ ਹੈਗੇ ਹਾਂ For that, what I would recommend for yourself is that if you can, definitely speak to my team, meri team na gal kar lo. Let's do a detailed reading, let's do a reading together and then I'll do my best to help you in that way. Jinni bhi mere kolo ho sake, thodi madad, thodi help main zarur karungi. Hun jitna ki tusi jante hai ki the type of reading that I do for you is a spiritual energy reading. Jedi spiritual energy reading hundi hai ki, it's a very powerful type of a reading. Ede vich assi sirf te sirf parmatma di shakti da sacha sahara lende hai ki, ohdi shakti ਦਾ ਸੱਚਾ ਸਹਾਰਾ ਲੈ ਕੇ ਹੀ ਫਿਰ ਮੈਂ ਤੁਹਾਡੀ ਰੀਡਿੰਗ ਕਰ ਪਾਉਂਦੀ ਹਾਂ ਤਾਂ ਹੀ ਤੁਸੀਂ ਨੋਟਿਸ ਕੀਤਾ ਹੋਊਗਾ ਲਾਈਵ ਸ਼ੋਅ ਦੇ ਵਿੱਚ ਵੀ ਜਦੋਂ ਵੀ ਮੈਂ ਤੁਹਾਡੇ ਸਾਹਮਣੇ ਰੀਡਿੰਗ ਕਰਦੀ ਹੈਗੀ ਹਾਂ ਮੈਂ ਕਦੇ ਵੀ ਤੁਹਾਡੇ ਕੋਲੋਂ ਤੁਹਾਡੀ ਪਰਸਨਲ ਇਨਫੋਰਮੇਸ਼ਨ ਨਹੀਂ ਮੰਗਦੀ ਹੈਗੀ ਕਦੇ ਵੀ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਮੈਨੂੰ ਆਪਣਾ ਨਾਮ ਦੱਸੋ ਜਾਂ ਤੁਹਾਡਾ ਕਦ ਜਨਮ ਹੋਇਆ ਜਾਂ ਕਿਹੜੇ ਟਾਈਮ 'ਤੇ ਜਨਮ ਹੋਇਆ ਜਾਂ ਕਿਹੜੀ ਜਗ੍ਹਾ ਜਨਮ ਹੋਇਆ ਆਈ ਡੋਂਟ ਨੀਡ ਯੋਰ ਪਰਸਨਲ ਐਨਰਜੀ ਬਲੂ ਪ੍ਰਿੰਟ ਐਟ ਆਲ ਫੋਰ ਦ ਰੀਡਿੰਗ ਸੋ ਇਹਦੇ ਲਈ ਇੰਪੋਰਟੈਂਟ ਇਹ ਹੈਗਾ ਕਿ ਤੁਸੀਂ ਸਿਰਫ ਅਤੇ ਸਿਰਫ ਆਪਣਾ ਸਵਾਲ ਆਪਣਾ ਕੁਐਸਚਨ ਰੈਡੀ ਰੱਖਣਾ ਆ ਐਂਡ ਆਈ ਜਸਟ ਨੀਡ ਯੂਰ ਪ੍ਰੈਜੈਂਸ ਦੇ ਆਈ ਨੀਡ ਯੂ ਪ੍ਰੈਜੈਂਟ ਬਿਕੋਜ਼ ਆਈ ਕਨੈਕਟ ਵਿਦ ਯੂਰ ਪਰਸਨਲ ਐਨਰਜੀ ਅਤੇ ਉਸ ਹਿਸਾਬ ਦੇ ਨਾਲ ਜਦੋਂ ਅਸੀਂ ਪਰਮਾਤਮਾ ਦੀ ਸ਼ਕਤੀ ਦੇ ਨਾਲ ਵੀ ਕਨੈਕਟ ਹੁੰਦੇ ਹੈਗੇ ਹਾਂ ਅਤੇ ਪਰਮਾਤਮਾ ਦੀ ਸ਼ਕਤੀ ਦੇ ਸਹਾਰੇ ਦੇ ਨਾਲ ਜੋ ਵੀ ਤੁਹਾਡੀ ਰੀਡਿੰਗ 'ਚ ਆਉਂਦਾ ਆ ਜੋ ਵੀ ਤੁਹਾਡੀ ਐਨਰਜੀ 'ਚ ਮੈਨੂੰ ਪਤਾ ਲੱਗਦਾ ਆ ਉਹ ਗੱਲ ਮੈਂ ਤੁਹਾਨੂੰ ਨਾਲ ਸ਼ੇਅਰ ਕਰ ਲੈਂਦੀ ਹਾਂ ਜਿੱਦਾਂ ਮੇਰਾ ਰੱਬ ਮੇਰਾ ਪਰਮਾਤਮਾ ਮੈਨੂੰ ਦੱਸਦਾ ਮੈਨੂੰ ਕਹਿੰਦਾ ਆ ਉਹੀ ਚੀਜ਼ ਮੈਂ ਤੁਹਾਨੂੰ ਨਾਲ ਸ਼ੇਅਰ ਕਰ ਲੈਂਦੀ ਹੈਗੀ ਹਾਂ ਸੋ ਆਈ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀਵੇਅਰ ਆਈ ਕੈਨ ਕਈ ਵਾਰੀ ਇੱਦਾਂ ਜ਼ਰੂਰ ਹੁੰਦਾ ਹੈਗਾ ਕਿ ਜਦੋਂ ਅਸੀਂ ਲਾਈਵ ਸ਼ੋਅ ਕਰਦੇ ਹਾਂ ਤੁਹਾਡੀ ਕੋਲ ਆਉਂਦੀ ਹੈਗੀ ਆ ਬਹੁਤ ਕੁਝ ਰੀਡਿੰਗ ਦੇ ਵਿੱਚ ਆਉਂਦਾ ਆ ਜੋ ਮੈਂ ਕਹਿ ਨਹੀਂ ਸਕਦੀ ਕਿਉਂਕਿ ਇਸ ਲਾਈਵ ਸ਼ੋਅ ਲਾਈਵ ਟੀਵੀ ਦੀਆਂ ਆਪਣੀਆਂ ਕੁਝ ਪਾਬੰਦੀਆਂ ਹੁੰਦੀਆਂ ਹੈਗੀਆਂ ਪਰ ਉਸ ਰੀਜ਼ਨ ਦੇ ਲਈ ਫਿਰ ਮੈਂ ਤੁਹਾਨੂੰ ਕਹਿ ਦੂੰਗੀ ਕਿ ਉਸ ਸਿਚੁਏਸ਼ਨ ਦੇ ਵਿੱਚ ਕਿ ਤੁਸੀਂ ਮੇਰੇ ਨਾਲ ਔਫਰ ਗੱਲ ਕਰ ਲਓ ਸੋ ਦੈਟ ਵੀ ਕੈਨ ਡਿਸਕਸ ਇਟ ਇਨ ਮੱਚ ਮੋਰ ਡੀਟੇਲ ਚਲੋ ਸੋਚੋ ਇਹਦੇ ਬਾਅਦ ਥੋੜ੍ਹਾ ਜਿਹਾ ਅਸੀਂ ਸਿੱਧਾ ਚੱਲਦੇ ਆਪਣੇ ਅੱਜ ਦੇ ਪਹਿਲੇ ਲੱਕੀ ਕਾਲਰ ਦੇ ਕੋਲ ਹੈਲੋ ਜੀ ਹੈਲੋ ਹੈਲੋ ਹਾਂਜੀ ਹਾਊ ਕੈਨ ਹੈਲਪ ਯੂ ਆਸੀ ਖੁਸ਼ਵੰਤ ਬੋਲਦਾ ਸਤਿ ਸ਼੍ਰੀ ਅਕਾਲ ਹਾਂਜੀ ਸਤਿ ਸ਼੍ਰੀ ਅਕਾਲ ਜੀ ਠੀਕ ਹੋ ਭਾਜੀ ਬੋਲਦਾ ਖੁਸ਼ਵੰਤ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਠੀਕ ਹੈ ਤੁਸੀਂ ਹਾਂ ਠੀਕ ਠਾਕ ਵਧੀਆ ਹਾਂਜੀ ਕੀ ਪੁੱਛਣਾ ਚਾਹੁੰਦੇ ਸੀ ਤੁਸੀਂ ਪੁੱਛਾਂ ਪਰੇਸ਼ਾਨ ਹੋ ਕੇ ਫੋਨ ਕੀਤਾ ਹਾਰ ਕੇ ਕੋਈ ਗੱਲ ਜੀ ਨਹੀਂ ਬੰਦੀ ਪਈ ਅੱਛਾ ਜੀ ਤੇ ਤੁਸੀਂ ਮੈਨੂੰ ਦੱਸੋ ਕਿ ਕਿਸ ਤਰ੍ਹਾਂ ਦੀ ਲਾਈਕ ਐਸ ਵੀ ਸਭ ਤੋਂ ਜ਼ਿਆਦਾ ਪ੍ਰੋਬਲਮ ਕਿਸ ਤਰ੍ਹਾਂ ਦੀ ਆ ਰਹੀ ਹੈ ਤੁਹਾਨੂੰ ਸਾਰੀਆਂ ਹੀ ਆ ਸੇਮ ਹੀ ਆ ਹਲੇ ਓ ਨੋ ਤੁਹਾਨੂੰ ਈਮੇਲ ਕੀਤੀ ਸਹੀ ਉਹ ਦੇਖ ਲਿਓ ਤੁਸੀਂ ਮਾੜਾ ਜਿਹਾ ਪਲੀਜ਼ ਹਨਾ ਅੱਛਾ ਤੁਸੀਂ ਈਮੇਲ ਕਿਸੇ ਪਾਸੇ ਕੋਈ ਗੱਲ ਜੀ ਨਹੀਂ ਬੰਦੀ ਪਈ ਜਿੱਦਾਂ ਨਾ ਹਲੇ ਪਰੇਸ਼ਾਨ ਹਾਂ ਮੈਂ ਬਹੁਤ ਜ਼ਿਆਦਾ ਨਾ ਘੱਟੋ ਘੱਟ ਵੀਕ ਹੋ ਚੱਲਿਆ ਇੱਕ ਓਕੇ ਮੈਂ ਡੈਫੀਨੇਟਲੀ ਮੈਂ ਆਪਣੀ ਈਮੇਲਸ ਡੈਫੀਨੇਟਲੀ ਚੈੱਕ ਕਰੂੰਗੀ ਕਿਉਂਕਿ ਹੋਏਗੀ ਨਾ ਫਿਰ ਈਮੇਲ ਚੈੱਕ ਕਰਕੇ ਮੈਨੂੰ ਪਤਾ ਲੱਗੂਗਾ ਕਿ ਐਗਜੈਕਟਲੀ ਕਿਸ ਤਰ੍ਹਾਂ ਦੀ ਹੈਲਪ ਚਾਹੀਦੀ ਤੁਹਾਨੂੰ ਜਾਂ ਕੀ ਇਸ਼ੂ ਹੈਗੀ ਆ ਕੀ ਪ੍ਰੋਬਲਮ ਹੈਗੀ ਆ ਪਰ ਨਹੀਂ ਡੈਫੀਨੇਟਲੀ ਮੈਂ ਤੁਹਾਡੀ ਈਮੇਲਸ ਪੜੂੰਗੀ ਹਜੇ ਮੈਨੂੰ ਪਤਾ ਕਿਉਂਕਿ ਕਾਫੀ ਜ਼ਿਆਦਾ ਈਮੇਲਸ ਆਈਆਂ ਹੋਈਆਂ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਰਿਪਲਾਈ ਕਰਨ ਨੂੰ ਪਰ ਡੈਫੀਨੇਟਲੀ ਮੈਂ ਰਿਸਪੋਂਡ ਜ਼ਰੂਰ ਕਰੂੰਗੀ ਰਿਪਲਾਈ ਜ਼ਰੂਰ ਕਰੂੰਗੀ ਡੈਫੀਨੇਟਲੀ ਮੈਂ ਜ਼ਰੂਰ ਕਰੂੰਗੀ ਪਰ ਤੁਸੀਂ ਆਪਣਾ ਖਿਆਲ ਰੱਖਿਓ ਸਟਰੋਂਗ ਬਣ ਕੇ ਰਹੀਓ ਐਂਡ ਡੈਫੀਨੇਟਲੀ ਮੈਂ ਕੋਸ਼ਿਸ਼ ਕਰੂੰਗੀ ਜਲਦੀ ਤੋਂ ਜਲਦੀ ਤੁਹਾਡੀ ਈਮੇਲ ਤੇ ਮੈਂ ਰਿਸਪੋਂਡ ਕਰਾਂ ਬਿਲਕੁਲ ਵੀ ਕਿਸੇ ਪਾਸੇ ਵੀ ਕੋਈ ਵੀ ਗੱਲ ਜਦਨ ਉਹ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ ਨਹੀਂ ਮੈਂ ਡੈਫੀਨੇਟਲੀ ਕੋਈ ਜਵਾਬ ਦਾ ਨਾ ਕੋਈ ਉਦਾਂ ਯੈਨ ਚਲੋ ਦੇਖਿਓ ਤੁਸੀਂ ਮੈਂ ਡੈਫੀਨੇਟਲੀ ਤੁਹਾਡੀ ਚੈੱਕ ਕਰੂੰਗੀ ਜੇ ਕੁਝ ਵੀ ਇਸ਼ੂ ਹੋਵੇ ਜੇ ਕੁਝ ਵੀ ਪ੍ਰੋਬਲਮ ਹੋਵੇ ਜੇ ਜ਼ਿਆਦਾ ਪ੍ਰੋਬਲਮਸ ਹੈਗੀਆਂ ਫਿਰ ਡੈਫੀਨੇਟਲੀ ਚਾਹੇ ਤੁਸੀਂ ਮੇਰੀ ਟੀਮ ਨੂੰ ਖੁਦ ਹੀ ਕੰਟੈਕਟ ਕਰ ਲੈਣਾ ਫਿਰ ਇੱਕ ਵਾਰੀ ਇਸ ਤਰ੍ਹਾਂ ਰੀਡਿੰਗ ਕਰ ਦਾਂਗੇ ਰੀਡਿੰਗ ਕਰਕੇ ਮੈਂ ਚੈੱਕ ਕਰ ਲੂੰਗੀ ਕਿਤੇ ਕੋਈ ਮਿਸਟੇਕ ਜਾਂ ਕੋਈ ਗਲਤੀ ਜਾਂ ਕੁਝ ਹੋਰ ਪ੍ਰੋਬਲਮ ਨਾ ਹੋਵੇ ਪਰ ਡੈਫੀਨੇਟਲੀ ਨਹੀਂ ਤਾਂ ਜਿਹੜੀ ਈਮੇਲ ਜੇ ਤੁਸੀਂ ਮੈਨੂੰ ਭੇਜੀ ਹੋਈ ਹੈਗੀ ਆ ਈਮੇਲ ਕਦ ਕ ਭੇਜੀ ਸੀਗੀ ਤੁਸੀਂ ਹੋ ਗਿਆ 3 ਕੁ ਦਿਨ ਹੋ ਚੱਲੇ ਆ ਓ ਓਕੇ ਓਕੇ ਫਿਰ ਤਾਂ ਹਜੇ ਥੋੜ੍ਹੇ ਜਿਹਾ ਟਾਈਮ ਲੱਗੂ ਕਿਉਂਕਿ ਹਜੇ ਕਾਫੀ ਜ਼ਿਆਦਾ ਈਮੇਲਸ ਇੱਦਾਂ ਦੀਆਂ ਆਈਆਂ ਹੋਈਆਂ ਕਿ ਜਿਹਨਾਂ ਦਾ ਜਵਾਬ ਦੇਣਾ ਬਾਕੀ ਆ ਪਰ ਡੈਫੀਨੇਟਲੀ ਤੁਸੀਂ ਮੈਂ ਕਹੂੰਗੀ ਆਈ ਟ੍ਰਾਈ ਮਾਈ ਬੈਸਟ ਕਿ ਜਲਦੀ ਤੋਂ ਜਲਦੀ ਉਸ ਈਮੇਲ ਦਾ ਜਵਾਬ ਦੇਵਾਂ ਪਰ ਅਦਰਵਾਈਜ਼ ਡੈਫੀਨੇਟਲੀ ਤੁਸੀਂ ਮੈਨੂੰ ਆਫਰ ਗੱਲ ਕਰ ਲੈਣਾ ਓਕੇ ਜੀ ਥੈਂਕ ਯੂ ਸੋ ਮਚ ਗੋਡ ਬਲੈਸ ਯੂ ਥੈਂਕ ਯੂ ਜੀ ਬਾਏ ਅਤੇ ਹਾਂਜੀ ਪਰਮਾਤਮਾ ਕਰੇ ਕਿ ਕਦੇ ਵੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਇੰਨੀ ਜ਼ਿਆਦਾ ਪ੍ਰੋਬਲਮ ਜਾਂ ਇੰਨੀ ਜ਼ਿਆਦਾ ਕੋਈ ਵੱਡੀ ਬੰਦਿਸ਼ ਨਾ ਆਵੇ ਦੈਟਸ ਵਾਈ ਇਜ਼ ਸੋ ਇੰਪੋਰਟੈਂਟ ਕਿ ਜਦੋਂ ਵੀ ਤੁਹਾਡੇ ਘਰ ਪਰਿਵਾਰ ਦੇ ਵਿੱਚ ਤੁਹਾਡੀ ਲਾਈਫ ਵਿੱਚ ਰੱਬ ਨਾ ਕਰੇ ਜੇ ਕੋਈ ਪ੍ਰੋਬਲਮ ਆਉਂਦੀ ਆ ਜਾਂ ਆਵੇ ਤੁਸੀਂ ਰਾਈਟ ਟਾਈਮ 'ਤੇ ਰਾਈਟ ਸਟੈਪ ਲੈਣਾ ਹੋਊਗਾ
ਡੋਂਟ ਐਵਰ ਲੀਵ ਇਟ ਟੂ ਲੇਟ ਕਿੰਨੀ ਵਾਰੀ ਇਨਸਾਨ ਦੇ ਮਨ ਦੇ ਵਿੱਚ ਆਉਂਦਾ ਕਿ ਅਸੀਂ ਲਾਸਟ ਮਿੰਟ ਤੱਕ ਵੇਟ ਕਰਦੇ ਹਾਂ ਲਾਸਟ ਮਿੰਟ ਤੱਕ ਵੇਟ ਕਰਦੇ ਹਾਂ ਲਾਸਟ ਮਿੰਟ 'ਤੇ ਜਾ ਕੇ ਫਿਰ ਕਿਤੇ ਕੋਈ ਕੰਮ ਬਣ ਜੂਗਾ ਸਾਡਾ ਜਾਂ ਕੋਈ ਕੰਮ ਹੋ ਜੂਗਾ ਪਰ ਇਟ ਡਜ਼ਨਟ ਵਰਕ ਲਾਈਕ ਦੈਟ ਜੇ ਤੁਸੀਂ ਲਾਸਟ ਮਿੰਟ ਤੱਕ ਵੇਟ ਕਰਦੇ ਹੈਗੇ ਆ ਦ ਚਾਂਸਿਸ ਆਫ ਸਕਸੈਸ ਆਰ ਸਮੋਲ ਆ ਜੇ ਤੁਸੀਂ ਜਲਦੀ ਤੋਂ ਜਲਦੀ ਰਾਈਟ ਟਾਈਮ 'ਤੇ ਰਾਈਟ ਸਟੈਪ ਲੈਂਦੇ ਹੈਗੇ ਆ ਰਾਈਟ ਐਕਸ਼ਨ ਲੈਂਦੇ ਆ ਦੈਨ ਦ ਚਾਂਸਿਸ ਆਫ ਸਕਸੈਸ ਆਰ ਅ ਲੋਟ ਮੋਰ ਸਟਰੋਂਗਰ ਹੁਣ ਤੁਸੀਂ ਆਪਣੀ ਲਾਈਫ ਦੇ ਵਿੱਚ ਤੁਸੀਂ ਖੁਦ ਡਿਸਾਈਡ ਕਰਨਾ ਹੈਗਾ ਆ ਤਾਂ ਡੀ ਯੂ ਵਾਂਟ ਅ ਸਟਰੋਂਗਰ ਚਾਂਸ ਆਫ ਸਕਸੈਸ ਔਰ ਅ ਵੀਕ ਚਾਂਸ ਆਫ ਸਕਸੈਸ ਇਹ ਤੁਹਾਡੇ ਚੈੱਕ ਕਰਨਾ ਤੁਹਾਡੇ ਦੇਖਣਾ ਬਹੁਤ ਜ਼ਰੂਰੀ ਹੈਗਾ ਆ ਵਟ ਇਜ਼ ਇਟ ਦੈਟ ਯੂ ਵਾਂਟ ਇਨ ਲਾਈਫ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਆ ਕਿ ਜਿੱਦਾਂ ਕਿ ਹੁਣ ਜੈਂਟਲਮੈਨ ਨੇ ਵੀ ਗੱਲ ਕੀਤੀ ਹੈਗੀ ਆ ਕਿ ਸਭ ਤੋਂ ਇੰਪੋਰਟੈਂਟ ਚੀਜ਼ ਸਾਡੇ ਲਈ ਇਹ ਹੈਗੀ ਆ ਕਿ ਜੇ ਤੁਹਾਡੇ ਘਰ ਪਰਿਵਾਰ ਦੇ ਵਿੱਚ ਪ੍ਰੋਬਲਮ ਕਾਫੀ ਸਟਰੋਂਗ ਆ ਕਾਫੀ ਵੱਡੀ ਹੈਗੀ ਆ ਦੈਨ ਆਈ ਵਿਲ ਨੀਡ ਟੂ ਡੂ ਅ ਰੀਡਿੰਗ ਉਹਦੇ ਲਈ ਰੀਡਿੰਗ ਕਰਨਾ ਜ਼ਰੂਰੀ ਹੈ ਕਿਉਂਕਿ ਬਿਨਾਂ ਰੀਡਿੰਗ ਕੀਤੇ ਬਿਨਾਂ ਡੀਟੇਲ ਰੀਡਿੰਗ ਕੀਤੇ ਮੇਰੇ ਲਈ ਮਦਦ ਕਰਨਾ ਜਾਂ ਹੈਲਪ ਕਰਨਾ ਪੋਸੀਬਲ ਨਹੀਂ ਹੈਗਾ ਸੋ ਆਈ ਵਿਲ ਨੀਡ ਟੂ ਡੂ ਅ ਰੀਡਿੰਗ ਇਨ ਔਰ ਟੂ ਹੈਲਪ ਯੂ ਕਿੰਨੀ ਵਾਰੀ ਮੇਰੇ ਸਾਹਮਣੇ ਇਹੋ ਜਿਹੇ ਕੇਸ ਹੁੰਦੇ ਕਿਸੇ ਤੇ ਕਈ ਵਾਰੀ ਲੋਕ ਮੈਨੂੰ ਈਮੇਲ ਕਰਦੇ ਹੈਗੇ ਆ ਅਤੇ ਮੈਨੂੰ ਕਹਿੰਦੇ ਕਿ ਆਰਤੀ ਜੀ ਅਸੀਂ ਤੁਹਾਨੂੰ ਕਾਫੀ ਟਾਈਮ ਹੋ ਗਿਆ ਈਮੇਲ ਕੀਤੇ ਨੂੰ ਜਾਂ ਇੱਕ ਵੀਕ ਹੋ ਗਿਆ ਜਾਂ ਦੋ ਵੀਕਾਂ ਹੋ ਗਿਆ ਈਮੇਲ ਕੀਤੇ ਨੂੰ ਪਰ ਦ ਥਿੰਗ ਇਜ਼ ਦੈਟ ਆਈ ਕਾਂਟ ਰਿਪਲਾਈ ਟੂ ਪਰਸਨਲ ਕੁਐਸਚਨਸ ਬਾਏ ਐਨ ਈਮੇਲ ਮੇਰੇ ਲਈ ਰੀਡਿੰਗ ਕਰਨਾ ਬਹੁਤ ਜ਼ਰੂਰੀ ਹੈਗਾ ਆ ਆਈ ਨੀਡ ਟੂ ਡੂ ਅ ਡੀਟੇਲਡ ਰੀਡਿੰਗ ਫੋਰ ਯੂ ਖਾਸ ਕਰਕੇ ਜੇ ਉਹ ਪ੍ਰੋਬਲਮ ਕਾਫੀ ਸਟਰੋਂਗ ਆ ਕਾਫੀ ਨੈਗੇਟਿਵ ਆ ਦੈਨ ਡੈਫੀਨੇਟਲੀ ਉਹਦੇ ਲਈ ਡੀਟੇਲ ਰੀਡਿੰਗ ਬਹੁਤ ਜ਼ਰੂਰੀ ਹੈਗੀ ਆ ਵਾਂਸ ਆਫ ਡਨ ਦ ਡੀਟੇਲ ਰੀਡਿੰਗ ਫੋਰ ਯੂ ਦੈਨ ਵੀ ਵਿਲ ਨੋ ਵਿਚ ਪਾਥ ਟੂ ਟੇਕ ਐਂਡ ਹਾਊ ਟੂ ਮੂਵ ਫੋਰਵਰਡ ਕਿੰਨੀ ਵਾਰੀ ਇੱਦਾਂ ਹੁੰਦਾ ਕਿ ਇਨਸਾਨ ਦੇ ਕੋਲੋਂ ਕਈ ਵਾਰੀ ਰਾਈਟ ਸਟੈਪ ਲੈਂਦੇ ਰਹਿੰਦੇ ਰੋਂਗ ਸਟੈਪ ਲੈ ਹੋ ਜਾਂਦਾ ਹੈਗਾ ਜਾਂ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈਗੀ ਆ ਐਂਡ ਦੈਨ ਯੂ ਨੀਡ ਟੂ ਰੈਮਡੀ ਦੈਟ ਮਿਸਟੇਕ ਪਰ ਜਿਹੜੀ ਵੀ ਸਾਡੇ ਸਾਹਮਣੇ ਕੋਈ ਬੰਦਿਸ਼ ਹੈਗੀ ਆ ਕੋਈ ਰੁਕਾਵਟ ਹੈਗੀ ਆ ਉਸ ਰੁਕਾਵਟ ਨੂੰ ਉਸ ਬੰਦਿਸ਼ ਨੂੰ ਜ਼ਰੂਰ ਹਟਣਾ ਪਊਗਾ ਜ਼ਰੂਰ ਦੂਰ ਹੋਣਾ ਪਊਗਾ ਕਿ ਜੇ ਅਸੀਂ ਸੱਚੇ ਯੂਨੋ ਸੱਚੀ ਸ਼ਕਤੀ ਦਾ ਅਸੀਂ ਸਹਾਰਾ ਲਈਏ ਜੇ ਅਸੀਂ ਪਰਮਾਤਮਾ ਦੀ ਸੱਚੀ ਸ਼ਕਤੀ ਦਾ ਸਹਾਰਾ ਲੈ ਕੇ ਕੋਈ ਵੀ ਕੰਮ ਕਰਦੇ ਹੈਗੇ ਹਾਂ ਉਹਦੇ ਨਾਲ ਸਾਡੇ ਕੋਲ ਸਫਲਤਾ ਜ਼ਰੂਰ ਆਉਂਦੀ ਹੈਗੀ ਆ ਜੇ ਤੁਸੀਂ ਨੋਟਿਸ ਕਰ ਰਹੇ ਕਿ ਤੁਹਾਡੇ ਘਰ ਪਰਿਵਾਰ ਦੇ ਵਿੱਚ ਇਸ ਵੇਲੇ ਕਾਫੀ ਪ੍ਰੋਬਲਮਾਂ ਚੱਲ ਰਹੀਆਂ ਕਾਫੀ ਨੈਗੇਟਿਵਿਟੀ ਚੱਲ ਰਹੀ ਹੈਗੀ ਆ ਕਿਤੇ ਨਾ ਕਿਤੇ ਕੋਈ ਬੰਦਿਸ਼ ਜਾਂ ਕੋਈ ਰੁਕਾਵਟ ਜ਼ਿਆਦਾ ਵੱਧ ਰਹੀ ਹੈਗੀ ਆ ਦੈਨ ਟ੍ਰਾਈ ਟੂ ਗੈਟ ਦ ਰਾਈਟ ਹੈਲਪ ਐਟ ਦ ਰਾਈਟ ਟਾਈਮ ਐਸ ਸੂਨ ਐਸ ਯੂ ਕੈਨ ਐਂਡ ਦੈਟ ਵਿਲ ਹੈਲਪ ਯੂ ਦ ਬੈਸਟ ਵੇ ਜਦੋਂ ਵੀ ਸਾਡੀ ਜ਼ਿੰਦਗੀ 'ਚ ਕੋਈ ਨੈਗੇਟਿਵਿਟੀ ਹੁੰਦੀ ਹੈ ਤਾਂ ਅਸੀਂ ਉਹਨੂੰ ਡਿਲੇਅ ਕਰੀ ਜਾਂਦੇ ਹੈਗੇ ਹਾਂ ਅਸੀਂ ਆਪਣੇ ਮਨ ਦੇ ਵਿੱਚ ਸੋਚਦੇ ਅੱਜ ਨਹੀਂ ਤਾਂ ਕੱਲ੍ਹ ਸੋਰਟ ਆਊਟ ਕਰ ਲਾਂਗੇ ਕੱਲ੍ਹ ਨਹੀਂ ਤਾਂ ਪਰਸੋਂ ਸੋਰਟ ਆਊਟ ਕਰ ਲਾਂਗੇ ਟਾਈਮ ਗੋਜ਼ ਬਾਏ ਐਂਡ ਯੂ ਡੋਂਟ ਐਕਚੁਲੀ ਮੂਵ ਫੋਰਵਰਡ ਯੂ ਨੋ ਸੋ ਦੈਟਸ ਦ ਥਿੰਗ ਇਫ ਯੂ ਡੋਂਟ ਡੂ ਐਨੀਥਿੰਗ ਨਥਿੰਗ ਵਿਲ ਹੈਪਨ ਜੇ ਅਸੀਂ ਕੁਛ ਕਰਾਂਗੇ ਤਾਂ ਕੁਛ ਬਣੂਗਾ ਕੁਛ ਆਊਗਾ ਜੇ ਕੁਛ ਨਹੀਂ ਕਰਾਂਗੇ ਕੁਛ ਨਹੀਂ ਹੋਊਗਾ ਹੁਣ ਤੁਸੀਂ ਡਿਸਾਈਡ ਕਰ ਲਓ ਕਿ ਤੁਸੀਂ ਚਾਹੁੰਦੇ ਕੀ ਆ ਜਾਂ ਤਾਂ ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾ ਸਕਦੇ ਹੈਗੇ ਆ ਸਟਰੋਂਗ ਬਣਾ ਸਕਦੇ ਹੈਗੇ ਆ ਉਹਦੇ ਨਾਲ ਤੁਹਾਡੀ ਸਹੀ ਹੈਲਪ ਹੋ ਜੂਗੀ ਪਰ ਜੇ ਤੁਸੀਂ ਕੁਛ ਵੀ ਨਹੀਂ ਕਰਾਂਗੇ ਕੁਛ ਵੀ ਨਹੀਂ ਹੋਊਗਾ ਨੋ ਵਨ ਐਲਸ ਇਜ਼ ਗੋਇੰਗ ਟੂ ਕਮ ਐਂਡ ਚੇਂਜ ਯੂਰ ਲਾਈਫ ਫੋਰ ਯੂ ਟਰਨ ਇਟ ਅਰਾਊਂਡ ਫੋਰ ਯੂ ਜਿਹੜਾ ਵੀ ਤੁਸੀਂ ਸਟੈਪ ਲੈਂਦੇ ਆ ਤੁਹਾਨੂੰ ਖੁਦ ਲੈਣਾ ਪਊਗਾ ਜਦੋਂ ਅਸੀਂ ਸਪਿਰਿਚੁਅਲ ਕੋਈ ਉਪਾਅ ਕਰਦੇ ਹਾਂ ਕੋਈ ਰੈਮੇਡੀ ਕਰਦੇ ਹਾਂ ਦ ਮੋਸਟ ਇੰਪੋਰਟੈਂਟ ਥਿੰਗ ਟੂ ਡੂ ਰਿਮੈਂਬਰ ਇਜ਼ ਟੂ ਕੀਪ ਦ ਰਾਈਟ ਕਰੈਕਟਿਵ ਸਪਿਰਿਚੁਅਲ ਡਿਸਿਪਲਿਨਸ ਐਜ਼ ਵੈਲ ਜਿਹੜੇ ਵੀ ਉਹਦੇ ਨਿਯਮ ਆ ਉਹਨਾਂ ਦਾ ਪਾਲਣ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈਗਾ ਆ ਸਹੀ ਤਰੀਕੇ ਨਾਲ ਫੋਲੋ ਕਰਨਾ ਚਾਹੀਦਾ ਹੈਗਾ ਆ ਐਂਡ ਦੈਟ ਵਿਲ ਹੈਲਪ ਯੂ ਦ ਬੈਸਟ ਵੇ ਜਦੋਂ ਅਸੀਂ ਉਹ ਨਿਯਮ ਕਰੈਕਟਲੀ ਫੋਲੋ ਕਰਦੇ ਹਾਂ ਸਹੀ ਤਰੀਕੇ ਨਾਲ ਫੋਲੋ ਕਰਦੇ ਹੈਗੇ ਹਾਂ ਉਹਦੇ ਨਾਲ ਸਾਡੀ ਸਹੀ ਹੈਲਪ ਜ਼ਰੂਰ ਹੁੰਦੀ ਹੈਗੀ ਆ ਜੇ ਕਈ ਕਿੰਨੀ ਵਾਰੀ ਮੇਰੇ ਸਾਹਮਣੇ ਅਜੇ ਕੇਸ ਆਉਂਦੇ ਕਿ ਜੇ ਕਈ ਵਾਰੀ ਲੋਕਾਂ ਦੇ ਸਾਹਮਣੇ ਕੋਈ ਬਹੁਤ ਭਾਰੀ ਬੰਦਿਸ਼ ਜਾਂ ਬਹੁਤ ਭਾਰੀ ਰੁਕਾਵਟ ਹੁੰਦੀ ਹੈਗੀ ਆ ਐਂਡ ਦ ਓਨਲੀ ਪ੍ਰੋਬਲਮ ਵਿਦ ਦੇ ਸਫਰ ਇਜ਼ ਬਾਈ ਫੋਰ ਕੀਪਿੰਗ ਦ ਡਿਸਿਪਲਿਨਸ ਹੁਣ ਜੇ ਇੱਕ ਪਾਸੇ ਦੇਖਿਆ ਜਾਵੇ ਡਿਸਿਪਲਿਨਸ ਰੱਖਣੇ ਬਹੁਤ ਸੌਖੇ ਆ ਕੁਛ ਲੋਕਾਂ ਨੂੰ ਇਹ ਰੱਖਣੇ ਬਹੁਤ ਔਖੇ ਲੱਗਦੇ ਹੈਗੇ ਆ ਕਿਉਂਕਿ ਇਹ ਸਪਿਰਿਚੁਅਲ ਡਿਸਿਪਲਿਨਸ ਹੁੰਦੇ ਹੈਗੇ ਆ ਦੇ ਆਰ ਬੇਸਿਕਲੀ ਆਸਕਿੰਗ ਯੂ ਟੂ ਬੀ ਦ ਪਰਸਨ ਯੂ ਕਲੇਮ ਟੂ ਬੀ ਲਿਵ ਯੂਰ ਲਾਈਫ ਲਾਈਕ ਦੈਟ ਜੇ ਤੁਸੀਂ ਕਹਿੰਦੇ ਕਿ ਮੈਂ ਸੱਚਾ ਇਨਸਾਨ ਹਾਂ ਮੈਂ ਕਦੇ ਕਿਸੇ ਨਾਲ ਝੂਠ ਨਹੀਂ ਬੋਲਿਆ ਮੈਂ ਕਦੇ ਕਿਸੇ ਨੂੰ ਧੋਖਾ ਨਹੀਂ ਦਿੱਤਾ ਮੈਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ ਫਿਰ ਉੱਦਾਂ ਦੇ ਇਨਸਾਨ ਬਣ ਕੇ ਵੀ ਦਿਖਾਓ ਜੇ ਅਸੀਂ ਪਰਮਾਤਮਾ ਦੀ ਸੱਚੀ ਸ਼ਕਤੀ ਦਾ ਸਹਾਰਾ ਲੈਣਾ ਚਾਹੁੰਦੇ ਹੈਗੇ ਹਾਂ ਫਿਰ ਸਾਨੂੰ ਉਸ ਸਹਾਰਾ ਲੈਣ ਦੇ ਕਾਬਿਲ ਵੀ ਬਣਨਾ ਪਊਗਾ ਜੇ ਅਸੀਂ ਆਪਣੇ ਆਪ ਨੂੰ ਇੰਨਾ ਸਟਰੋਂਗ ਨਹੀਂ ਬਣਾਉਂਦੇ ਕਿ ਅਸੀਂ ਉਸ ਸ਼ਕਤੀ ਦਾ ਸਹਾਰਾ ਲੈਂਦੇ ਆਪਣੇ ਆਪ ਨੂੰ ਕਾਬਿਲ ਨਹੀਂ ਬਣਾਉਂਦੇ ਹੈਗੇ ਇਜ਼ ਨੋ ਕਿੰਗ ਟੂ ਹੈਲਪ ਅਸ ਇਹ ਤਾਂ ਇੱਦਾਂ ਹੀ ਆ ਕਿ ਤੁਸੀਂ ਕਿਸੇ ਛਾਨੀ ਨਾਲ ਤੁਸੀਂ ਪਾਣੀ ਨਾ ਕੈਚ ਕਰਨ ਦੀ ਕੋਸ਼ਿਸ਼ ਕਰਦੇ ਹਾਂ ਯੂ ਵਿਲ ਬੀ ਏਬਲ ਟੂ ਉਹ ਛਾਨੀ ਦੇ ਵਿੱਚ ਪਾਣੀ ਕਿੱਦਾਂ ਤੁਹਾਡੇ ਕੋਲ ਹੋਊਗਾ ਉਹਦੇ ਲਈ ਯੂ ਨੀਡ ਸਮਥਿੰਗ ਐਲਸ ਯੂ ਨੋ ਸੋ ਯੂ ਨੀਡ ਟੂ ਇੰਪਰੂਵ ਯੂਰ ਸਪਿਰਿਚੁਐਲਿਟੀ ਜੇ ਤੁਸੀਂ ਆਪਣੇ ਵੱਲੋਂ ਸਹੀ ਡਿਸਿਪਲਿਨਸ ਨਹੀਂ ਫੋਲੋ ਕਰਦੇ ਹੈਗੇ ਇਟਸ ਨੋ ਕਿੰਗ ਟੂ ਹੈਲਪ ਯੂ ਦ ਰਾਈਟ ਵੇ ਸੋ ਇਹਦੇ ਲਈ ਇੰਪੋਰਟੈਂਟ ਹੈ ਕਿ ਤੁਸੀਂ ਆਪਣੇ ਵੱਲੋਂ ਰਾਈਟ ਟਾਈਮ 'ਤੇ ਰਾਈਟ ਸਟੈਪ ਲਓ ਰਾਈਟ ਡਿਸਿਪਲਿਨਸ ਨੂੰ ਫੋਲੋ ਕਰੋ ਐਂਡ ਦੈਟਸ ਗੋਇੰਗ ਟੂ ਹੈਲਪ ਯੂ ਇਨ ਅ ਮੱਚ ਮੋਰ ਸਟਰੋਂਗਰ ਵੇ ਜੇ ਤੁਸੀਂ ਕਿਸੇ ਵੀ ਚੀਜ਼ ਬਾਰੇ 'ਚ ਅਨਸ਼ੋਰ ਜਾਂ ਅਨਸਰਟਨ ਹੈਗੀ ਦੈਨ ਡੈਫੀਨੇਟਲੀ ਸਪੀਕ ਟੂ ਮੀ ਐਸ ਸੂਨ ਐਸ ਯੂ ਕੈਨ ਯਾਦ ਰੱਖਣਾ ਕਿ ਜੇ ਤੁਹਾਡੀ ਮੇਰੇ ਨਾਲ ਆਲਰੇਡੀ ਔਫਰ ਗੱਲ ਹੋ ਚੁੱਕੀ ਹੈਗੀ ਆ ਜਾਂ ਉਸ ਪ੍ਰੋਬਲਮ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਘਰ ਪਰਿਵਾਰ ਵਿੱਚ ਆਏ ਨੂੰ ਕਾਫੀ ਚਿਰ ਹੋ ਚੁੱਕਿਆ ਹੈਗਾ ਆ
ਤੇ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਕੋਈ ਨੈਗੇਟਿਵ ਐਨਰਜੀ ਹੈ, ਕੋਈ ਨੈਗੇਟਿਵ ਇੰਟੈਂਸ਼ਨ ਜੀ ਹੈਗੀ ਆ, ਤਾਂ ਉਹਦੇ ਲਈ ਸਭ ਤੋਂ ਬੈਸਟ ਇਹੀ ਰਹੇਗਾ ਕਿ ਤੁਸੀਂ ਮੇਰੇ ਨਾਲ ਔਫ ਫਿਰ ਗੱਲ ਕਰ ਲਓ ਐਂਡ ਆਲ ਡੂ ਮਾਈ ਬੈਸਟ ਟੂ ਹੈਲਪ ਯੂ। ਜੇ ਤਾਂ ਉਸ ਪ੍ਰੋਬਲਮ ਨੂੰ ਤੁਹਾਡੀ ਲਾਈਫ ਦੇ ਵਿੱਚ ਆਈ ਨੂੰ 90 ਡੇਜ਼ ਤੋਂ ਉੱਤੇ ਹੋ ਗਏ ਨੇ, ਦੈਨ ਡੈਫੀਨੇਟਲੀ ਦ ਰੀਡਿੰਗ ਯੂ ਨੀਡ ਟੂ ਗੋ ਫੋਰ ਵੁੱਡ ਬੀ ਅ ਸਾਈਕਿਕ ਰੀਡਿੰਗ, ਕਿਉਂਕਿ ਉਹਦੇ ਨਾਲ ਤੁਹਾਡੀ ਬੈਸਟ ਹੈਲਪ ਹੋਊਗੀ। ਪਰ ਅਦਰਵਾਈਜ਼ ਕਿੰਨੀ ਵਾਰੀ ਮੇਰੇ ਸਾਹਮਣੇ ਇੱਦਾਂ ਦੀਆਂ ਹਜ਼ਾਰੋਂ ਈਮੇਲਸ ਆਉਂਦੀਆਂ ਹੈਗੀਆਂ ਆ, ਜਿਸ 'ਤੇ ਲੋਕ ਕਹਿੰਦੇ ਕਿ ਆਰਤੀ ਜੀ ਸਾਡੀ ਲਾਈਫ 'ਚ ਆਹ ਪ੍ਰੋਬਲਮ ਆ ਜਾਂ ਉਹ ਪ੍ਰੋਬਲਮ ਆ, ਬਟ ਆਈ ਕਾਂਟ ਐਕਚੁਅਲੀ ਹੈਲਪ ਬਾਏ ਐਨ ਈਮੇਲ ਰਿਗਾਰਡਿੰਗ ਯੋਰ ਪਰਸਨਲ ਇਸ਼ੂਜ਼, ਪਰਸਨਲ ਪ੍ਰੋਬਲਮਸ, ਬਿਕੋਜ਼ ਆਈ ਹੈਵ ਟੂ ਡੂ ਅ ਰੀਡਿੰਗ। ਇਹ ਨਾ ਉਹਦੇ ਲਈ ਮੇਰੀ ਰੀਡਿੰਗ ਕਰਨਾ ਬਹੁਤ ਜ਼ਰੂਰੀ ਹੈਗਾ ਆ। ਸੋ ਜੇ ਤੁਸੀਂ ਮੈਨੂੰ ਆਪਣੀ ਕੋਈ ਇੱਦਾਂ ਦੀ ਈਮੇਲ ਪਾਈ ਹੋਈ ਹੈਗੀ ਆ ਕਿ ਜਿਹਦੇ ਵਿੱਚ ਤੁਸੀਂ ਆਪਣੀ ਪਰਸਨਲ ਇਸ਼ੂਜ਼ ਲਿਖੀਆਂ ਹੋਈਆਂ ਹੈਗੀਆਂ, ਇਜ਼ ਬੈਸਟ ਟੂ ਹੈਵ ਅ ਰੀਡਿੰਗ ਡਨ, ਕਿਉਂਕਿ ਰੀਡਿੰਗ ਕਰਕੇ ਹੀ ਫਿਰ ਮੈਂ ਤੁਹਾਡੀ ਹੈਲਪ ਕਰ ਸਕੂੰਗੀ। ਦੈਟਸ ਵੇ ਯੂ ਨੋ ਸਮਟਾਈਮਸ ਇਟ ਬਿਕਮਸ ਅ ਲਿਟਲ ਬਿਟ ਆਫ ਅ ਸਟਕ ਸਿਚੁਏਸ਼ਨ, ਬਿਕੋਜ਼ ਆਈ ਕੈਨ ਓਨਲੀ ਹੈਲਪ ਯੂ ਬਾਏ ਅ ਰੀਡਿੰਗ। ਮੇਰੇ ਲਈ ਜ਼ਰੂਰੀ ਹੈਗਾ ਕਿ ਮੈਂ ਤੁਹਾਡੀ ਐਨਰਜੀ ਚੈੱਕ ਕਰਾਂ, ਤੁਹਾਡੀ ਐਨਰਜੀ ਚੈੱਕ ਕਰਕੇ ਫਿਰ ਮੈਂ ਤੁਹਾਨੂੰ ਦੱਸ ਸਕਾਂ ਕਿ ਤੁਹਾਡੇ ਲਈ ਸਭ ਤੋਂ ਬੈਸਟ ਸਟੈਪ ਕਿਹੜਾ ਰਹੇਗਾ ਜਾਂ ਸਭ ਤੋਂ ਪ੍ਰੋਗਰੈਸਿਵ ਪੋਜ਼ਿਟਿਵ ਸਟੈਪ ਤੁਹਾਡੇ ਲਈ ਕਿਹੜਾ ਰਹੇਗਾ ਕਿ ਜਿਹਦੇ ਨਾਲ ਤੁਹਾਡੀ ਬੈਸਟ ਹੈਲਪ ਜਾਂ ਬੈਸਟ ਮਦਦ ਹੋ ਸਕਦੀ ਹੈਗੀ ਆ। ਯਾਦ ਰੱਖਣਾ, ਇਫ ਯੂ ਆਰ ਅਨਸ਼ੋਰ ਅਬਾਊਟ ਐਬਸੋਲੂਟਲੀ ਐਨੀਥਿੰਗ, ਤੁਸੀਂ ਕਿਸੇ ਵੀ ਚੀਜ਼ ਦੇ ਬਾਰੇ 'ਚ ਅਨਸਰਟਨ ਜਾਂ ਅਨਸ਼ੋਰ ਹੈਗੇ ਆ, ਸਿੰਪਲੀ ਆਸਕ ਮੀ, ਗੈਟ ਇਨ ਟੱਚ ਵਿਦ ਮੀ ਐਂਡ ਆਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀਵੇਅਰ ਆਈ ਕੈਨ, ਬਟ ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ। ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਹੈ ਕਿ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਇਸ ਵੇਲੇ ਸਟੱਕ ਹੈਗੇ ਆ, ਰਿਮੈਂਬਰ ਵਿਦ ਇਜ਼ ਅ ਵਿਲ ਦੇ ਇਜ਼ ਅ ਵੇ, ਯੂ ਕੈਨ ਮੂਵ ਫੋਰਵਰਡ ਸ਼ੁੱਡ ਯੂ ਵਿਸ਼ ਟੂ ਡੂ ਸੋ। ਸੋ ਯੋਰ ਵਿਲ ਪਾਵਰ ਇਜ਼ ਵੈਰੀ ਇੰਪੋਰਟੈਂਟ। ਤੁਸੀਂ ਕੀ ਚਾਹੁੰਦੇ ਹੈਗੇ ਆ, ਤੁਸੀਂ ਆਪਣੀ ਲਾਈਫ ਵਿੱਚ ਕਿਸ ਤਰ੍ਹਾਂ ਦਾ ਬਦਲਾਵ ਲੈ ਕੇ ਆਉਣਾ ਚਾਹੁੰਦੇ ਆ, ਕਿੱਦਾਂ ਦਾ ਬਦਲਾਵ ਲੈ ਕੇ ਆਉਣਾ ਚਾਹੁੰਦੇ ਆ, ਉੱਦਾਂ ਦਾ ਬਦਲਾਵ ਲੈ ਕੇ ਆ ਸਕਦੇ ਹੈਗੇ ਆ। ਪਰ ਉਹਦੇ ਲਈ ਤੁਹਾਨੂੰ ਮਿਹਨਤ ਕਰਨੀ ਪਊਗੀ, ਕੋਸ਼ਿਸ਼ ਕਰਨੀ ਪਊਗੀ, ਫਿਰ ਹੀ ਕਿਤੇ ਕੀ ਗੱਲ ਬਣਨੀ ਹੈਗੀ ਆ। ਯਾਦ ਰੱਖਣਾ, ਜੇ ਕਿਸੇ ਵੀ ਰੀਜ਼ਨ ਦੇ ਲਈ ਲਾਈਫ ਸ਼ੋਅ 'ਚ ਹਿੱਸਾ ਨਹੀਂ ਲੈ ਪਾ ਰਹੇ ਹੈਗੇ, ਤੁਸੀਂ ਔਫਰ ਗੱਲ ਕਰਨਾ ਚਾਹੁੰਦੇ ਆ, ਸਿੰਪਲੀ ਗਿਵ ਅਸ ਅ ਮਿਸਡ ਕਾਲ ਔਨ ਦ 0308 ਨੰਬਰ, ਅਤੇ ਕੱਲ੍ਹ ਸਵੇਰ ਨੂੰ ਮੇਰੀ ਟੀਮ 'ਚੋਂ ਕੋਈ ਨਾ ਕੋਈ ਤੁਹਾਨੂੰ ਵਾਪਸ ਫੋਨ ਕਰ ਲਏਗਾ ਐਂਡ ਵੀ ਵਿਲ ਡੂ ਆਰ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਵੀ ਕੈਨ। ਪਰ ਯਾਦ ਰੱਖਣਾ, ਮੈਂ ਤੁਹਾਡੀ ਮਦਦ, ਤੁਹਾਡੀ ਹੈਲਪ ਮੈਂ ਤਾਂ ਹੀ ਕਰ ਸਕਦੀ ਹੈਗੀ ਹਾਂ ਇਫ ਯੂ ਕਮਿਊਨੀਕੇਟ ਵਿਦ ਮੀ। ਜਦ ਤੱਕ ਤੁਸੀਂ ਮੈਨੂੰ ਕਹਿੰਦੇ ਨਹੀਂ ਹੈਗੇ, ਮੈਨੂੰ ਦੱਸਦੇ ਨਹੀਂ ਹੈਗੇ ਕਿ ਆਰਤੀ ਜੀ ਇੱਥੇ ਆਹ ਪ੍ਰੋਬਲਮ ਆਈ ਹੈ, ਇੱਥੇ ਆਹ ਉਲਝਣ ਆ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਇਸ ਯੋਰ ਲਾਈਫ, ਯੋਰ ਐਨਰਜੀ ਐਂਡ ਇਸ ਅਪ ਟੂ ਯੂ ਟੂ ਮੇਕ ਇਟ ਸਟਰੋਂਗ। ਜੇ ਤੁਸੀਂ ਕਿਸੇ ਵੀ ਚੀਜ਼ ਬਾਰੇ ਅਨਸ਼ੋਰ ਜਾਂ ਅਨਸਰਟਨ ਹੈਗੇ ਆ, ਸਿੰਪਲੀ ਗਿਵ ਮੀ ਅ ਕਾਲ, ਗੈਟ ਇਨ ਟੱਚ ਵਿਦ ਮੀ ਐਂਡ ਆਈ ਵਿਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀਵੇਅਰ ਆਈ ਕੈਨ। ਪਰ ਮੈਂ ਤੁਹਾਡੀ ਮਦਦ, ਤੁਹਾਡੀ ਹੈਲਪ ਤਾਂ ਹੀ ਕਰ ਸਕਦੀ ਹੈਗੀ ਹਾਂ ਇਫ ਯੂ ਕਮਿਊਨੀਕੇਟ ਵਿਦ ਮੀ। ਜਦ ਤੱਕ ਤੁਸੀਂ ਮੈਨੂੰ ਦੱਸਾਂਗੇ ਨਹੀਂ, ਕਹੋਗੇ ਨਹੀਂ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਯਾਦ ਰੱਖਣਾ ਕਿ ਅੱਜ ਦਾ ਸ਼ੋਅ ਤੁਹਾਡੇ ਸਾਹਮਣੇ ਯੂਕੇ ਟਾਈਮ ਦੇ ਹਿਸਾਬ ਦੇ ਨਾਲ ਪੂਰੇ 2 ਵਜੇ ਤੱਕ ਰਹੇਗਾ। ਜਿਹੜੀ ਵੀ ਗੱਲ ਪੁੱਛਣਾ ਚਾਹੁੰਦੇ ਹੈਗੇ ਆ, ਕਰਨਾ ਚਾਹੁੰਦੇ ਆ, ਹੁਣ ਹੀ ਪੁੱਛ ਲਓ, ਹੁਣ ਹੀ ਕਰ ਲਓ, ਸੋ ਆਈ ਕੈਨ ਡੂ ਮਾਈ ਬੈਸਟ ਟੂ ਹੈਲਪ ਯੂ। ਯਾਦ ਰੱਖਣਾ ਕਿ ਜਦੋਂ ਸਾਡੀ ਲਾਈਫ ਵਿੱਚ ਕਈ ਵਾਰੀ ਕੋਈ ਇਹੋ ਜਿਹੀ ਸਿਚੁਏਸ਼ਨ ਆਉਂਦੀ ਹੈਗੀ ਆ ਕਿ ਜਿਹਦੇ ਬਾਰੇ ਸਾਡੇ ਮਨ ਦੇ ਵਿੱਚ ਇਹ ਡਰ ਹੁੰਦਾ ਆ ਕਿ ਜੇ ਅਸੀਂ ਆਹ ਪ੍ਰੋਬਲਮ ਕਿਸੇ ਨੂੰ ਦੱਸ ਦਈਏ, ਕਿਸੇ ਨੂੰ ਕਹਿ ਦਈਏ, ਕਿਤੇ ਹੋਰ ਵਰਸ ਨਾ ਹੋ ਜਾਵੇ ਜਾਂ ਹੋਰ ਨੈਗੇਟਿਵ ਨਾ ਹੋ ਜਾਵੇ। ਸੋ ਇਫ ਯੂ ਆਰ ਇਨ ਡਾਊਟ ਹੈ ਆਲ, ਦੈਨ ਉਸ ਚੀਜ਼ ਦੇ ਲਈ ਬੈਟਰ ਇਹੀ ਰਹੂਗਾ ਕਿ ਮੇਰੇ ਨਾਲ ਔਫਰ ਗੱਲ ਕਰ ਲਓ ਐਂਡ ਆਲ ਡੂ ਮਾਈ ਬੈਸਟ ਟੂ ਹੈਲਪ ਯੂ, ਕਿਉਂਕਿ ਇਟਸ ਵੈਰੀ ਵੈਰੀ ਇੰਪੋਰਟੈਂਟ ਟੂ ਹੈਵ ਦ ਰਾਈਟ ਪ੍ਰੋਟੈਕਸ਼ਨ ਐਨਰਜੀ ਅਰਾਊਂਡ ਯੂ ਐਜ਼ ਵੈਲ ਐਟ ਆਲ ਟਾਈਮਸ। ਕਿਉਂਕਿ ਮੇਰੇ ਸਾਹਮਣੇ ਇੱਦਾਂ ਦੇ ਹਜ਼ਾਰੋਂ ਕੇਸ ਆ ਚੁੱਕੇ ਹੈਗੇ ਆ ਕਿ ਜਿੱਥੇ ਲੋਕਾਂ ਨੇ ਮੈਨੂੰ ਆ ਕੇ ਕਿਹਾ ਹੈਗਾ ਕਿ ਆਰਤੀ ਜੀ, ਜਦੋਂ ਸਾਡੀ ਲਾਈਫ ਵਿੱਚ ਪਹਿਲਾਂ ਪ੍ਰੋਬਲਮ ਆਉਂਦੀ ਸੀਗੀ, ਜਦੋਂ ਵੀ ਅਸੀਂ ਕਿਸੇ ਦੇ ਕੋਲ ਜਾਣਾ ਹੈਲਪ ਦੇ ਲਈ, ਮਦਦ ਲਈ, ਥੋੜ੍ਹੀ ਦੇਰ ਦੇ ਬਾਅਦ ਉਹ ਪ੍ਰੋਬਲਮ ਹੋਰ ਵਰਸ ਜਾਂ ਹੋਰ ਨੈਗੇਟਿਵ ਹੋ ਜਾਂਦੀ ਸੀਗੀ। ਐਂਡ ਦੈਟਸ ਦ ਰੀਜ਼ਨ ਬਿਹਾਈਂਡ ਦੈਟ ਇਜ਼ ਕਿਉਂਕਿ ਤੁਹਾਡੇ ਆਸ ਪਾਸ ਰਾਈਟ ਤਰ੍ਹਾਂ ਦੀ ਪ੍ਰੋਟੈਕਸ਼ਨ ਨਹੀਂ ਹੁੰਦੀ ਹੈਗੀ ਉਸ ਵੇਲੇ। ਬਿਕੋਜ਼ ਇਟਸ ਨੋਟ ਦ ਰਾਈਟ ਪ੍ਰੋਟੈਕਸ਼ਨ ਅਰਾਊਂਡ ਹੀ, ਉਹਦੇ ਨਾਲ ਓਬਵੀਅਸਲੀ ਉਹ ਪ੍ਰੋਬਲਮ ਹੋਰ ਵਰਸ ਜਾਂ ਹੋਰ ਨੈਗੇਟਿਵ ਹੋ ਸਕਦੀ ਹੈਗੀ ਆ। ਸੋ ਇਟਸ ਇੰਪੋਰਟੈਂਟ ਟੂ ਮੇਕ ਸ਼ੋਰ ਕਿ ਤੁਸੀਂ ਆਪਣੇ ਵੱਲੋਂ, ਤੁਸੀਂ ਕਿਸੇ ਨੂੰ ਧੋਖਾ ਨਹੀਂ ਦੇਣਾ ਹੈਗਾ, ਤੁਸੀਂ ਕਿਸੇ ਨਾਲ ਝੂਠ ਨਹੀਂ ਬੋਲਣਾ, ਤੁਸੀਂ ਆਪਣੇ ਵੱਲੋਂ ਰੋਂਗ ਸਟੈਪ ਨਹੀਂ ਲੈਣਾ ਹੈਗਾ। ਕੀਪ ਦ ਰਾਈਟ ਸਪਿਰਿਚੁਅਲ ਡਿਸਿਪਲਿਨ ਐਂਡ ਦੈਟ ਵਿਲ ਹੈਲਪ ਯੂ ਦ ਰਾਈਟ ਵੇ। ਅਤੇ ਜਦੋਂ ਤੁਹਾਡੇ ਘਰ ਪਰਿਵਾਰ ਦੇ ਵਿੱਚ, ਤੁਹਾਡੀ ਲਾਈਫ ਦੇ ਵਿੱਚ, ਜ਼ਿੰਦਗੀ 'ਚ ਕੋਈ ਪ੍ਰੋਬਲਮ ਆਉਂਦੀ ਆ, ਗੋ ਟੂ ਦ ਰਾਈਟ ਪ੍ਰੋਫੈਸ਼ਨਲ ਆਫ ਦ ਰਾਈਟ ਫੀਲਡ। ਦੇਰ ਆਰ ਥਾਊਜ਼ੈਂਡਸ ਐਂਡ ਮਿਲੀਅਨਸ ਆਫ ਪੀਪਲ ਹੂ ਕਲੇਮ ਟੂ ਨੋ ਸਰਟਨ ਥਿੰਗਸ ਬਟ ਦੇ ਡੋਂਟ ਨੋ ਐਨੀਥਿੰਗ ਐਟ ਆਲ। ਸੋ ਤੁਸੀਂ ਕਿਸੇ ਪ੍ਰੋਫੈਸ਼ਨਲ ਦੇ ਕੋਲ ਜਾਓ ਜੋ ਕਿ ਤੁਹਾਡੀ ਸਹੀ ਹੈਲਪ ਜਾਂ ਸਹੀ ਮਦਦ ਕਰ ਸਕਦਾ ਆ। ਜੇ ਤੁਸੀਂ ਆਪਣੇ ਆਪ ਤੁਸੀਂ ਕਿਸੇ ਰੋਂਗ ਪਰਸਨ ਦੇ ਕੋਲ ਜਾਂਦੇ ਹੈਗੇ ਆ, ਐਂਡ ਦੈਨ ਓਬਵੀਅਸਲੀ ਤੁਸੀਂ ਸਟੱਕ ਹੋਣਾ ਹੀ ਆ ਜਿਹਨੇ। ਪਰ ਇਸ ਅਪ ਟੂ ਯੂ ਟੂ ਡੂ ਯੋਰ ਰੀਸਰਚ ਬਿਫੋਰ ਹੈਂਡ, ਤੁਸੀਂ ਪਹਿਲਾਂ ਤੋਂ ਹੀ ਆਪਣੀ ਥੋੜ੍ਹੀ ਬਹੁਤ ਰੀਸਰਚ ਕਰੋ ਐਂਡ ਦੈਟਸ ਗੋਇੰਗ ਟੂ ਹੈਲਪ ਯੂ ਮੂਵ ਫੋਰਵਰਡ ਦ ਰਾਈਟ ਵੇ। ਪਰ ਜਦ ਤੱਕ ਤੁਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਦੇ ਹੈਗੇ, ਟਰਾਈ ਨਹੀਂ ਕਰਦੇ ਹੈਗੇ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਇਸ ਯੋਰ ਲਾਈਫ, ਯੋਰ ਐਨਰਜੀ ਇਨ ਇਸ ਅਪ ਟੂ ਯੂ ਟੂ ਮੇਕ ਇਟ ਪਾਵਰਫੁਲ। ਜੇ ਤੁਸੀਂ ਕਿਸੇ ਵੀ ਚੀਜ਼ ਦੇ ਬਾਰੇ 'ਚ ਅਨਸ਼ੋਰ ਜਾਂ ਅਨਸਰਟਨ ਹੈਗੇ ਆ, ਸਿੰਪਲੀ ਗਿਵ ਮੀ ਅ ਕਾਲ, ਗੈਟ ਇਨ ਟੱਚ ਵਿਦ ਮੀ, ਆਸਕ ਮੀ ਐਂਡ ਆਈ ਵਿਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀਵੇਅਰ ਆਈ ਕੈਨ। ਪਰ ਯਾਦ ਰੱਖਣਾ, ਮੈਂ ਤੁਹਾਡੀ ਮਦਦ
ਬਾਕੀ ਬਹੁਤ ਇੰਪੋਰਟੈਂਟ ਹੈਗਾ ਕਿਉਂਕਿ ਰੀਸੈਂਟਲੀ ਤੁਹਾਡੀ ਕਾਫੀ ਜ਼ਿਆਦਾ ਫੀਡਬੈਕ ਆਈ ਹੈਗੀ ਆ ਐਮ ਬਹੁਤ ਇੰਪੋਰਟੈਂਟ ਇਹ ਹੈਗਾ ਕਿ ਟ੍ਰਾਈ ਟੂ ਨੋ ਗੂਗਲ ਸਰਟਨ ਰੈਮਡੀਜ਼ ਇਜ਼ ਨੋਟ ਗੋਇੰਗ ਟੂ ਹੈਲਪ ਯੂ ਕਾਫੀ ਲੋਕ ਸੋਚਦੇ ਹੈਗੇ ਕਿ ਜੇ ਸਾਡੀ ਲਾਈਫ 'ਚ ਕੋਈ ਪ੍ਰੋਬਲਮ ਹੈਗੀ ਆ ਕਿ ਅਸੀਂ ਇੰਟਰਨੈਟ 'ਤੇ ਸਰਚ ਕਰਕੇ ਅਸੀਂ ਕੋਈ ਨਾ ਕੋਈ ਉਹਦਾ ਸਲਿਊਸ਼ਨ ਲੱਭਦੇ ਹੈਗੇ ਹਾਂ ਕਈ ਵਾਰੀ ਇਨਸਟੈਡ ਆਫ ਹੈਲਪਿੰਗ ਯੂਰਸੈਲਫ ਮੈਜੋਰਿਟੀ ਆਫ ਦ ਟਾਈਮ ਪੀਪਲ ਮੇਕ ਥਿੰਗਸ ਈਵਨ ਵਰਸ ਸੋ ਡੋਂਟ ਡੂ ਦੈਟ ਟੂ ਯੂਰਸੈਲਫ ਇੱਦਾਂ ਦੀ ਰਿਸਕ ਆਪਣੇ ਆਪਣੇ ਦੇ ਨਾਲ ਨਾ ਲਓ ਵੇ ਯੂ ਆਰ ਮੈਨੀਪੂਲੇਟਿੰਗ ਯੂਰ ਓਨ ਐਨਰਜੀ ਫੀਲਡ ਜਸਟ ਡੋਂਟ ਡੂ ਦੈਟ ਇਟਸ ਨੋਟ ਵਰਥ ਇਟ ਜੇ ਤੁਸੀਂ ਨੋਟਿਸ ਕਰਦੇ ਕਿ ਤੁਹਾਡੇ ਆਸ ਪਾਸ ਕਾਫੀ ਬੰਦਿਸ਼ ਆਈਆਂ ਕਾਫੀ ਰੁਕਾਵਟਾਂ ਆਈਆਂ ਕੋਈ ਕੰਮ ਨਹੀਂ ਬਣ ਰਿਹਾ ਕੋਈ ਕੰਮ ਨਹੀਂ ਹੋ ਰਿਹਾ ਹੈਗਾ ਦੈਨ ਗੈਟ ਦ ਰਾਈਟ ਹੈਲਪ ਦ ਰਾਈਟ ਵੇ ਓਲਵੇਜ਼ ਸੀਕ ਹੈਲਪ ਫਰੋਮ ਦ ਰਾਈਟ ਪ੍ਰੋਫੈਸ਼ਨਲ ਆਫ ਦ ਰਾਈਟ ਫੀਲਡ ਕਿ ਜਿਹਦੇ ਨਾਲ ਤੁਹਾਡੀ ਬੈਸਟ ਹੈਲਪ ਜਾਂ ਬੈਸਟ ਮਦਦ ਹੋ ਸਕੇ ਓਬਵੀਅਸਲੀ ਜੇ ਤੁਸੀਂ ਰਾਈਟ ਪ੍ਰੋਫੈਸ਼ਨਲ ਦੇ ਕੋਲ ਨਹੀਂ ਜਾਂਦੇ ਹੈਗੇ ਦੈਨ ਉਹ ਤੁਹਾਨੂੰ ਲੈਣੇ ਦੇ ਦੇਣੇ ਵੀ ਪੈ ਸਕਦੇ ਹੈਗੇ ਆ ਉਹ ਪ੍ਰੋਬਲਮ ਹੋਰ ਵਰਸ ਵੀ ਹੋ ਸਕਦੀ ਆ ਹੋਰ ਨੈਗੇਟਿਵ ਵੀ ਹੋ ਸਕਦੀ ਹੈਗੀ ਆ ਨਹੀਂ ਤਾਂ ਇੱਦਾਂ ਹੋਊਗਾ ਕਿ ਉਹਦੇ ਵਿੱਚ ਕੋਈ ਚੇਂਜ ਜਾਂ ਕੋਈ ਫਰਕ ਨਹੀਂ ਪਊਗਾ ਸੋ ਇਫ ਯੂ ਡੋਂਟ ਵਾਂਟ ਟੂ ਬੀ ਸਟਕ ਐਟ ਦ ਸੇਮ ਪਲੇਸ ਔਰ ਥਿੰਗਸ ਟੂ ਗੈਟ ਵਰਸ ਦੈਨ ਓਲਵੇਜ਼ ਗੋ ਟੂ ਪ੍ਰੋਫੈਸ਼ਨਲ ਕਿ ਜਿਹਦੇ ਨਾਲ ਤੁਹਾਡੀ ਬੈਸਟ ਹੈਲਪ ਬੈਸਟ ਮਦਦ ਹੋ ਸਕੇ ਜੇ ਕੋਈ ਵੀ ਦੁਨੀਆ 'ਚ ਤੁਹਾਨੂੰ ਪ੍ਰੋਮਿਸ ਕਰਦਾ ਹੈਗਾ ਆ ਕਿ ਤੁਹਾਡੀ ਪ੍ਰੋਬਲਮ ਇੱਕਦਮ ਗਾਇਬ ਹੋ ਜੂਗੀ ਚਲੇ ਜਾਊਗੀ ਤੁਹਾਨੂੰ ਕੁਛ ਵੀ ਨਹੀਂ ਕਰਨਾ ਪੈਣਾ ਯੂ ਡੋਂਟ ਹੈਵ ਟੂ ਲਿਫਟ ਅ ਫਿੰਗਰ ਆਪਣੇ ਆਪ ਹੀ ਸਾਰਾ ਕੁਛ ਸਹੀ ਹੋ ਜੂਗਾ then that's a lie. I'm being honest with you right now. That's a lie. Kyunki tuhanu apne valon thodi bahut mehnat ta karni paugi. You need to take responsibility for your actions. Jere tusi karam karange, ode naal thodi kismat badlugi. It's simple as that. Phir tuhanu ditte jaanke ki tusi kehde karam kar sakde ha, kehde step la sakde ha, ki jide naal ਤੁਹਾਡੀ ਕਿਸਮਤ ਦੇ ਵਿੱਚ ਉਹ ਬਦਲਾਵ ਆਵੇ ਜਿਹੜਾ ਆਉਣਾ ਚਾਹੀਦਾ ਹੈਗਾ ਆ ਜੇ ਤਾਂ ਤੁਸੀਂ ਆਪਣੇ ਵੱਲੋਂ ਕੁਛ ਬੋਦਰ ਕਰਦੇ ਆ ਟਰਾਈ ਕਰਦੇ ਆ ਹੋ ਸਕਦਾ ਆ ਜੇ ਬੋਦਰ ਨਹੀਂ ਕਰਦੇ ਟਰਾਈ ਨਹੀਂ ਕਰਦੇ ਫਿਰ ਕੁਛ ਵੀ ਨਹੀਂ ਹੋ ਸਕਦਾ ਹੈਗਾ ਨਾ ਯੂ ਡਿਸਾਈਡ ਐਗਜੈਕਟਲੀ ਵਾਟ ਇਜ਼ ਦੈਟ ਯੂ ਵਾਂਟ ਟੂ ਡੂ ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਆ ਜਾਂ ਨੈਗੇਟਿਵ ਬਣਾਉਣਾ ਆ ਇਟਸ ਯੋਰ ਚੋਇਸ ਪਰ ਮੈਂ ਇੰਨੀ ਚੀਜ਼ਾਂ ਨੂੰ ਜ਼ਰੂਰ ਕਹਿਣਾ ਚਾਹੂੰਗੀ ਵਿਚ ਐਵਰ ਯੂ ਨੋ ਵਿਚ ਐਵਰ ਸਟੈਪ ਯੂ ਡਿਸਾਈਡ ਟੂ ਟੇਕ ਰਿਮੈਂਬਰ ਦੈਟਸ ਗੋਇੰਗ ਟੂ ਬੀ ਯੋਰ ਚੋਇਸ ਐਂਡ ਯੂ ਆਰ 100% ਰਿਸਪੋਂਸਿਬਲ for every step that you take jera bhi tusi apni life de vich koi decision banande ya koi bhi tusi step lende hage ya odi 100% responsibility thode te aandi hegi ya so jitho bhi tusi apne vallo koi decision banande koi choice lende hage ya make sure you've thought about it then you take that step because you will be the one who will have to deal with the consequences of that step as well jere karam tusi karange ohna da phal bhi tuhanu miluga so je tusi chahe kise de kahe te bhi tusi koi negative step lende hage ya os negative karam da phal tuhanu milna hega ya ਸੋ ਤੁਸੀਂ ਆਪਣੇ ਵੱਲੋਂ ਸਭ ਤੋਂ ਪਹਿਲਾਂ ਇਹ ਸੋਚਣਾ ਹੈਗਾ ਕਿ ਇਹ ਸਟੈਪ ਲੈਣ ਤੋਂ ਪਹਿਲਾਂ ਮੈਂ ਇਹਦੇ ਕੋਨਸੀਕੁਐਂਸਿਸ ਦੇ ਨਾਲ ਡੀਲ ਕਰਨ ਨੂੰ ਮੈਂ ਰੈਡੀ ਹੈ ਕਿ ਨਹੀਂ ਹੈ ਆਸਕ ਯੂਰਸੈਲਫ ਦਿਸ ਇਫ ਯੂ ਆਰ ਨੋਟ ਰੈਡੀ ਪ੍ਰਿਪੇਅਰਡ ਔਰ ਨੋਟ ਰੈਡੀ ਟੂ ਡੀਲ ਵਿਦ ਦ ਕੋਨਸੀਕੁਐਂਸਿਸ ਆਫ ਦੋਜ਼ ਐਕਸ਼ਨਸ ਦੈਨ ਇਟਸ ਬੈਸਟ ਟੂ ਨੋਟ ਟੇਕ ਦੈਟ ਸਟੈਪ ਪਰ ਜਦੋਂ ਵੀ ਤੁਸੀਂ ਕੋਈ ਸਟੈਪ ਲੈਂਦੇ ਹੈਗੇ ਆ ਤੁਸੀਂ ਆਪਣੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਸੋਚਣੀ ਹੈਗੀ ਆ ਕਿ ਇਹਦਾ ਕੁਛ ਨਾ ਕੁਛ ਤਾਂ ਨਤੀਜਾ ਹੋਊਗਾ ਕੁਛ ਨਾ ਕੁਛ ਤਾਂ ਰਿਜ਼ਲਟ ਹੋਊਗਾ ਐਮ ਆਈ ਰੈਡੀ ਟੂ ਡੀਲ ਵਿਦ ਦ ਕੋਨਸੀਕੁਐਂਸਿਸ ਜੇ ਤੁਹਾਨੂੰ ਇੱਦਾਂ ਫੀਲ ਹੁੰਦਾ ਕਿ ਤੁਸੀਂ ਕੋਈ ਨੈਗੇਟਿਵ ਸਟੈਪ ਲੈ ਰਹੇ ਹਾਂ ਫਿਰ ਕਦੇ ਵੀ ਨਾ ਲਓ ਕਿਉਂਕਿ ਉਹ ਨੈਗੇਟਿਵਿਟੀ ਤੁਹਾਡੀ ਲਾਈਫ 'ਚ ਆਊਗੀ ਪਰ ਜੇ ਤੁਸੀਂ ਕੋਈ ਪੋਜ਼ਿਟਿਵ ਸਟੈਪ ਲੈ ਰਹੇ ਹੈਗੇ ਆ ਦੈਨ ਉਹਦੇ ਬਦਲੇ ਜੇ ਤੁਹਾਨੂੰ ਪੋਜ਼ਿਟਿਵਿਟੀ ਮਿਲਦੀ ਹੈਗੀ ਆ ਦੈਨ ਯੂ ਡੋਂਟ ਈਵਨ ਨੀਡ ਟੂ ਥਿੰਕ ਟਵਾਈਸ ਪੋਜ਼ਿਟਿਵ ਸਟੈਪ ਜ਼ਰੂਰ ਲਓ ਉਹਦੇ ਨਾਲ ਤੁਹਾਡੀ ਜ਼ਰੂਰ ਹੈਲਪ ਹੋਊਗੀ ਸੋਚੋ ਇਹਦੇ ਬਾਅਦ ਥੋੜ੍ਹਾ ਜਿਹਾ ਹੁਣ ਮੈਂ ਜਾ ਰਹੀ ਥੋੜ੍ਹੇ ਜਿਹੇ ਬ੍ਰੇਕ ਦੇ ਵਾਰ ਆਲ ਸੀ ਯੂ ਗਾਇਜ਼ ਆਫਟਰ ਅ ਵੈਰੀ ਸ਼ੋਰਟ ਬ੍ਰੇਕ ਥੈਂਕ ਯੂ Of always running out of data? Don't worry, we've got you covered. With Leica Mobile's UK Plan Ultra, you get a phone-busting 15 gigabytes of data, unlimited UK minutes and texts, and 100 international minutes for just £12 for 30 days. That's a limited-time offer of over 50% off when bought online with a new SIM order. That's big data and big value. Visit leicamobile.co.uk today to see the full offer. Terms and conditions apply. हजारों लोग हर रोज सुबह से रात तक कभी न कभी एमए टीवी जरूर देखते हैं दे माइट बी योर फ्यूचर कस्टमर्स बट यू हैव टू टेल देम अबाउट योर प्रोडक्ट्स एंड सर्विसेज लेट्स ग्रो योर बिजनेस विद एमए टीवी एडवर्टाइज प्रमोट एंड मार्केट योर प्रोडक्ट एंड सर्विसेज ऑन एमए टीवी कॉल एमए टीवी सेल्स ऑन 07970337036 और 02087950026
हेस्टन हाइड वेस्ट लंदन के सबसे शानदार होटल्स में से एक विद 303 एयर कंडीशन रूम्स एंड स्वीट्स वन ऑफ द लार्जेस्ट बैंक्वेट स्पेसेस इन लंदन मीटिंग रूम फॉर अप टू 1200 पीपल कॉन्फ्रेंसेस म्यूजिकल फंक्शन वेडिंग्स या कोई भी गैदरिंग मनपसंद भोजन शानदार आयोजन और बेहतरीन वेन्यू 400 गाड़ियों की पार्किंग के साथ हेस्टन हाइट फॉर बुकिंग्स कॉल 0208-572-1818 Hi, this is Chef Dipna from the Brilliant in Southall. Our newly refurbished banqueting suite is now open. With a private car park and a tailor-made menu devised by me, we cater to your every requirement. The suite accommodates up to 180 guests. So whether it's a shogun, chunni, pre-wedding get-together, celebration or corporate event, we have packages to suit all. Voted as Ramsay's best restaurant, we endeavor to bring you a dining experience nothing less than brilliant. So come, be part of my brilliant family. हेस्टन हाइड वेस्ट लंदन के सबसे शानदार होटल्स में से एक विद 303 एयर कंडीशन रूम्स एंड स्वीट्स वन ऑफ द लार्जेस्ट बैंक्वेट स्पेसेस इन लंदन मीटिंग रूम फॉर अप टू 1200 पीपल कॉन्फ्रेंसेस म्यूजिकल फंक्शन वेडिंग्स या कोई भी गैदरिंग मनपसंद भोजन शानदार आयोजन और बेहतरीन वेन्यू 400 गाड़ियों की पार्किंग के साथ हेस्टन हाइट फॉर बुकिंग्स कॉल 0208-572-1818 स्काईलिंक ट्रैवल एंड टूर्स यात्रा स्पेशलिस्ट कैलाश मानसरोवर चार धाम अमरनाथ अने ज्योतिर्लिंग नी यात्रा माटे कॉन्टेक्ट करो 0208-902-3007 अथवा विजिट करो hindupilgrimage.co.uk Skylink Travel and Tours Yatra Specialist नमस्कार जी ਸਤਿ ਸ਼੍ਰੀ ਅਕਾਲ ਜੀ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਇਆ ਹੋਗਾ ਤੁਹਾਨੂੰ ਸਾਰਿਆਂ ਨੂੰ ਯਾਦ ਦਿਲਾ ਤੋ ਕਿ ਤੁਸੀਂ ਹਜੇ ਵੀ ਲਾਈਵ ਇੰਟਰੈਕਟਿਵ ਸ਼ੋਅ ਸੀ ਸਰਨਾ ਚਾਹੁੰਦੇ ਹੈਗੇ ਸਿੰਪਲੀ ਗਿਵ ਮੀ ਅ ਕਾਲ ਗੇ ਇਨ ਟੱਚ ਵਿਦ ਮੀ ਆਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਦੈਟ ਆਈ ਕੈਨ ਪਰ ਯਾਦ ਰੱਖਣਾ ਮੈਂ ਤੁਹਾਡੀ ਮਦਦ ਤੁਹਾਡੀ ਹੈਲਪ ਤਾਂ ਹੀ ਕਰ ਸਕਦੀ ਹੈਗੀ ਆ ਇਫ ਆਈ ਡੂ ਅ ਰੀਡਿੰਗ ਫੋਰ ਯੂ ਰੀਡਿੰਗ ਕਰਕੇ ਹੀ ਮੈਂ ਤੁਹਾਡੀ ਮਦਦ ਕਰ ਸਕੂੰਗੀ ਹੈਲਪ ਕਰ ਸਕੂੰਗੀ ਵਿਦਆਊਟ ਅ ਰੀਡਿੰਗ ਆਈ ਵੁਡਨਟ ਰੀਲੀ ਬੀ ਏਬਲ ਟੂ ਹੈਲਪ ਯੂ ਨਾ ਦ ਓਨਲੀ ਰੀਜ਼ਨ ਇਜ਼ ਬਿਕਾਜ਼ ਦ ਟਾਈਪ ਆਫ ਰੀਡਿੰਗ ਦੈਟ ਆਈ ਡੂ ਫੋਰ ਯੂ ਇਜ਼ ਵੈਰੀ ਵੈਰੀ ਯੂਨੀਕ ਜਿਹੜੀ ਰੀਡਿੰਗ ਮੈਂ ਤੁਹਾਡੇ ਲਈ ਕਰਦੀ ਹੈਗੀ ਹਾਂ ਇੱਦਾਂ ਦੀ ਰੀਡਿੰਗ ਤੁਹਾਨੂੰ ਦੁਨੀਆਂ ਦੇ ਵਿੱਚ ਕਿਤੇ ਹੋਰ ਨਹੀਂ ਮਿਲ ਸਕਦੀ ਹੈਗੀ ਬਿਕੋਜ਼ ਦਿਸ ਇਜ਼ ਸਮਥਿੰਗ ਵਿਚ ਇਜ਼ ਅ ਰਜਿਸਟਰਡ ਰੀਡਿੰਗ ਇਟਸ ਅ ਯੂਨੀਕ ਰੀਡਿੰਗ ਇਟਸ ਕੋਲਡ ਅ ਸਪਿਰਿਚੁਅਲ ਐਨਰਜੀ ਰੀਡਿੰਗ ਨਾ ਕਿੰਨੀ ਵਾਰੀ ਮੈਨੂੰ ਲੋਕ ਪੁੱਛਦੇ ਕਿ ਆਰਤੀ ਜੀ ਵਟ ਇਜ਼ ਅ ਸਪਿਰਿਚੁਅਲ ਐਨਰਜੀ ਰੀਡਿੰਗ ਬੇਸਿਕਲੀ ਅ ਸਪਿਰਿਚੁਅਲ ਐਨਰਜੀ ਰੀਡਿੰਗ ਇਜ਼ ਅ ਮੈਥਡ ਆਫ ਅ ਰੀਡਿੰਗ ਵਿਚ ਆਈ ਹੈਵ ਡਿਵਾਈਜ਼ਡ ਮਾਈਸੈਲਫ ਐਂਡ ਇਟਸ ਅ ਵੈਰੀ ਯੂਨੀਕ ਵੈਰੀ ਸਟਰੋਂਗ ਮੈਥਡ ਜਿੱਦਾਂ ਕਿ ਤੁਸੀਂ ਨੋਟਿਸ ਕਰਦੇ ਹੋਗੇ ਜਦੋਂ ਵੀ ਮੈਂ ਤੁਹਾਡੇ ਸਾਹਮਣੇ ਸ਼ੋਅ ਵੀ ਕਰਦੀ ਹੈਗੀ ਹਾਂ ਮੇਰੇ ਸਾਹਮਣੇ ਕੋਈ ਸੋਫਟਵੇਅਰ ਕੋਈ ਐਪ ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ ਅਵਰ ਨਹੀਂ ਗੋ ਇਟਸ ਜਸਟ ਮੀ ਐਂਡ ਮਾਈ ਕਾਰਡਸ ਇਨ ਦਾ ਸੇ ਐਂਡ ਦੈਨ ਵਨ ਯੂ ਕਮ ਦੈਨ ਯੂ ਜੁਆਇਨ ਇਨ ਬਟ ਦੈਟਸ ਵੈਨ ਆਈ ਸਟਾਰਟ ਦ ਰੀਡਿੰਗ ਦ ਰੀਜ਼ਨ ਇਜ਼ ਬਿਕਾਜ਼ ਵਿਦ ਅ ਸਪਿਰਿਚੁਅਲ ਐਨਰਜੀ ਰੀਡਿੰਗ ਵਾਟ ਆਈ ਡੂ ਇਜ਼ ਆਈ ਕਨੈਕਟ ਵਿਦ ਯੋਰ ਐਨਰਜੀ ਹਰ ਇੱਕ ਇਨਸਾਨ ਦੀ ਜੋ ਐਨਰਜੀ ਹੁੰਦੀ ਹੈਗੀ ਹੈ ਜੋ ਤੁਹਾਡੀ ਪਰਮਾਤਮਾ ਦੇ ਨਾਲ ਸ਼ਕਤੀ ਤੁਹਾਡੀ ਕਨੈਕਟਡ ਹੁੰਦੀ ਹੈਗੀ ਆ ਉਹ ਤੁਹਾਡੀ ਅੰਤਰਾਤਮਾ ਹੁੰਦੀ ਹੈਗੀ ਆ ਤੁਹਾਡੀ ਅੰਤਰਾਤਮਾ ਪਰਮਾਤਮਾ ਦੀ ਸ਼ਕਤੀ ਦਾ ਹੀ ਹਿੱਸਾ ਹੈਗੀ ਆ ਕਿ ਉਹਦੇ ਨਾਲ ਜਿਹੜਾ ਤੁਹਾਡਾ ਕਨੈਕਸ਼ਨ ਹੈਗਾ ਆ ਯੋਰ ਕਨੈਕਸ਼ਨ ਵਿਦ ਦ ਡਿਵਾਈਨ ਯੋਰ ਕਨੈਕਸ਼ਨ ਵਿਦ ਦ ਯੂਨੀਵਰਸ ਯੋਰ ਕਨੈਕਸ਼ਨ ਵਿਦ ਦ ਕੋਸਮੋਸ ਇਸ ਐਟ ਦੈਟ ਪਾਵਰ ਪੁਆਇੰਟ ਸੋ ਦੈਟਸ ਦ ਐਨਰਜੀ ਪਾਵਰ ਪੁਆਇੰਟ ਦੈਟ ਵੀ ਟੈਪ ਇਨ ਟੂ ਇਸ ਟਾਈਪ ਆਫ ਰੀਡਿੰਗ ਦੇ ਵਿੱਚ ਅਸੀਂ ਥੋੜ੍ਹੀ ਜਿਹੀ ਵੀ ਨੈਗੇਟਿਵ ਐਨਰਜੀ ਨਹੀਂ ਯੂਜ਼ ਕਰਦੇ ਹੈਗੇ ਇਟਸ ਅ ਵੈਰੀ ਪਾਵਰਫੁਲ ਵੇ ਆਫ ਡੂਇੰਗ ਅ ਰੀਡਿੰਗ ਬਿਕੋਜ਼ ਇਹਦੇ ਵਿੱਚ 0% ਨੈਗੇਟਿਵਿਟੀ ਤੁਸੀਂ ਯੂਜ਼ ਕਰਦੇ ਹਾਂ ਸੋ ਇਟ ਹੈਲਪਸ ਯੂ ਇਨ ਅ ਵੈਰੀ ਪਾਵਰਫੁਲ ਵੇ ਕਿੰਨੀ ਵਾਰੀ ਮੇਰੇ ਸਾਹਮਣੇ ਇਹੋ ਜਿਹੇ ਪਾਸ ਦੇ ਵਿੱਚ ਫੀਡਬੈਕ ਆ ਚੁੱਕੀ ਹੈਗੀ ਆ ਜਦੋਂ ਤੁਸੀਂ ਮੈਨੂੰ ਫੀਡਬੈਕ ਦੇ ਵਿੱਚ ਆਪਣੇ ਕੁਐਸਚਨਸ ਪੁੱਛਦੇ ਆ ਕਿ ਆਰਤੀ ਜੀ ਜਿਹੜਾ ਜਿਹੜੀ ਆ ਰੀਡਿੰਗ ਹੈਗੀ ਆ ਅਸੀਂ ਕੁਛ ਰੋਂਗ ਤਾਂ ਨਹੀਂ ਕਰ ਰਹੇ ਹੈਗੇ ਕੋਈ ਨੈਗੇਟਿਵਿਟੀ ਤਾਂ ਨਾ ਇਹਦੇ ਵਿੱਚ ਹੈਗੀ ਐਂਡ ਆਈ ਕੈਨ ਅੰਡਰਸਟੈਂਡ ਯੋਰ ਫੇਸ ਐਂਡ ਯੋਰ ਕੰਸਰਨਸ ਬਿਕੋਜ਼ ਕਾਫੀ ਰਿਲੀਜਨਸ ਦੇ ਵਿੱਚ ਵੀ ਇਹ ਪਤਾ ਇਸ ਚੀਜ਼ ਨੂੰ ਹਰਾਮ ਕਿਹਾ ਗਿਆ ਹੈਗਾ ਆ ਗੁਨਾਹ ਕਿਹਾ ਗਿਆ ਹੈਗਾ ਆ ਇਟਸ ਬੀਨ ਕੋਲਡ ਰੋਂਗ ਇਨ ਕੁਆਇਟ ਅ ਫਿਊ ਰਿਲੀਜਨਸ ਕਿ ਜੇ ਤੁਸੀਂ ਆਪਣੇ ਫਿਊਚਰ ਦੇ ਬਾਰੇ 'ਚ ਕੁਛ ਜਾਣਨਾ ਚਾਹੁੰਦੇ ਜਾਂ ਪਤਾ ਕਰਨਾ ਚਾਹੁੰਦੇ ਹੈਗੇ ਆ ਐਂਡ ਆਈ ਕੰਪਲੀਟਲੀ ਅੰਡਰਸਟੈਂਡ ਵਾਈ ਕਿਉਂਕਿ ਦ ਵੇ ਦੈਟ ਪੀਪਲ ਲੁੱਕ ਇਨ ਇਜ਼ ਵਾਇਆ ਨੈਗੇਟਿਵ ਐਨਰਜੀ ਦੇ ਸੀਕ ਹੈਲਪ ਫਰੋਮ ਅ ਨੈਗੇਟਿਵ ਸੋਰਸ ਤਾਂ ਉੱਥੋਂ ਪਤਾ ਕਰਨ ਦੀ ਕੋਸ਼ਿਸ਼ ਕਰਦੇ ਆ ਬਟ ਹਾਊ ਡੂ ਦੇ ਕਨੈਕਟ ਵਿਦ ਦੈਟ ਨੈਗੇਟਿਵ ਐਨਰਜੀ
ਉਹਦੇ ਲਈ ਉਹ ਲੋਕਾਂ ਨੂੰ ਤੁਹਾਡਾ ਪਰਸਨਲ ਐਨਰਜੀ ਬਲੂ ਪ੍ਰਿੰਟ ਚਾਹੀਦਾ ਹੋਊਗਾ ਸੋ ਦੇ ਨੀਡ ਯੂਰ ਪਰਸਨਲ ਐਨਰਜੀ ਬਲੂ ਪ੍ਰਿੰਟ ਟੂ ਕਨੈਕਟ ਵਿਦ ਦਿਸ ਐਨਰਜੀ ਪਰ ਜਿੱਦ ਤੱਕ ਤੁਸੀਂ ਜਾਣਦੇ ਹੈਗੇ ਆਈ ਨੈਵਰ ਆਸਕ ਯੂ ਫੋਰ ਯੂਰ ਪਰਸਨਲ ਐਨਰਜੀ ਬਲੂ ਪ੍ਰਿੰਟ ਮੈਂ ਕਦੇ ਨਹੀਂ ਤੁਹਾਨੂੰ ਪੁੱਛਦੀ ਹੈਗੀ ਕਿ ਤੁਹਾਡਾ ਪੂਰਾ ਨਾਮ ਕੀ ਆ ਤੁਹਾਡਾ ਕਦ ਜਨਮ ਹੋਇਆ ਸੀ ਕਿੱਥੇ ਹੋਇਆ ਸੀ ਤੁਸੀਂ ਕਿਹੜੀ ਜਗ੍ਹਾ ਤੁਹਾਡਾ ਤੁਸੀਂ ਬੋਰਨ ਹੋਈ ਸੀ ਕਿਹੜੇ ਟਾਈਮ 'ਤੇ ਬੋਰਨ ਹੋਈ ਸੀ ਆਈ ਡੋਂਟ ਨੀਡ ਐਨੀ ਆਫ ਦ ਇਨਫੋਰਮੇਸ਼ਨ ਬਿਕੋਜ਼ ਵੀ ਡੋਂਟ ਯੂਜ਼ ਨੈਗੇਟਿਵ ਐਨਰਜੀ ਐਟ ਹੋਲ ਜ਼ੀਰੋ ਨੈਗੇਟਿਵ ਐਨਰਜੀ ਇਜ਼ ਯੂਜ਼ ਸੋ ਨੈਗੇਟਿਵ ਐਨਰਜੀ ਅਸੀਂ ਯੂਜ਼ ਕਰਦੇ ਹੀ ਨਹੀਂ ਹੈਗੇ ਦੈਟਸ ਵਾਈ ਇਸ ਸਪਿਰਿਚੁਅਲ ਐਨਰਜੀ ਰੀਡਿੰਗ ਇਸ ਯੂਨੀਕ ਰੀਡਿੰਗ ਇਨਫੈਕਟ ਪੂਰੀ ਦੁਨੀਆ ਦੇ ਵਿੱਚ ਇਹ ਰੀਡਿੰਗ ਤੁਹਾਨੂੰ ਕਿਤੇ ਹੋਰ ਨਹੀਂ ਮਿਲੂਗੀ ਸੋ ਇਟਸ ਅ ਵੈਰੀ ਵੈਰੀ ਯੂਨੀਕ ਮੈਥਡ ਆਫ ਰੀਡਿੰਗ ਜਦੋਂ ਅਸੀਂ ਸਪਿਰਿਚੁਅਲ ਐਨਰਜੀ ਰੀਡਿੰਗ ਕਰਦੇ ਹੈਗੇ ਹਾਂ ਸਪਿਰਿਚੁਅਲ ਐਨਰਜੀ ਰੀਡਿੰਗ ਦੇ ਨਾਲ ਇੱਕ ਚੀਜ਼ ਸਾਨੂੰ ਬਾਰ ਬਾਰ ਸਾਨੂੰ ਯਾਦ ਆਉਂਦੀ ਹੈਗੀ ਆ ਕਿ ਵਿਦ ਦ ਸਪਿਰਿਚੁਅਲ ਐਨਰਜੀ ਰੀਡਿੰਗ ਵੀ ਹੈਵ ਦ ਪਾਵਰ ਟੂ ਚੇਂਜ ਆ ਫਿਊਚਰ ਸਾਡੇ ਕੋਲ ਇਹ ਸ਼ਕਤੀ ਹੈਗੀ ਆ ਕਿ ਜਿਹਦੇ ਨਾਲ ਅਸੀਂ ਆਪਣੇ ਫਿਊਚਰ ਨੂੰ ਆਪਣੀ ਲਾਈਫ ਨੂੰ ਅਸੀਂ ਬਦਲ ਸਕਦੇ ਹਾਂ ਅਸੀਂ ਚੇਂਜ ਕਰ ਸਕਦੇ ਹੈਗੇ ਹਾਂ ਜੇ ਤਾਂ ਤੁਸੀਂ ਚਾਹੁੰਦੇ ਹੈਗੇ ਕਿ ਤੁਹਾਡੇ ਫਿਊਚਰ ਦੇ ਵਿੱਚ ਕੋਈ ਬਦਲਾਵ ਆਵੇ ਕੋਈ ਚੇਂਜ ਆਵੇ ਕੋਈ ਪੋਜ਼ਿਟਿਵ ਐਨਰਜੀ ਆਵੇ ਉਹਦੇ ਲਈ ਤੁਸੀਂ ਆਪਣੇ ਵੱਲੋਂ ਸਹੀ ਟਾਈਮ 'ਤੇ ਸਹੀ ਸਟੈਪ ਲਓ ਐਂਡ ਦੇਖੋ ਕਿ ਕੀ ਕੁਛ ਨਹੀਂ ਹੋ ਸਕਦਾ ਹੈਗਾ With a spiritual energy reading, you can be assured that you have the power to change your life. Mainu pata kafi different methods hunde hege aa readings de ki jide vich loki kende hege ki nahi nahi this is set in stone thode na edda hi hona ya aa time tera bura hega ya aa time tera changa hega ya par mera eh manna hega ki tusi khud decide karo ki thoda acha time kad shuru hoga tusi khud decide karo ki thoda bura time kad khatam hona hega ya The moment you decide ਕਿ ਮੈਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਆ ਤਾਂ ਉਸ ਪੋਜ਼ਿਟਿਵ ਐਨਰਜੀ ਨੂੰ ਤੁਹਾਡੀ ਲਾਈਫ ਦੇ ਵਿੱਚ ਆਉਣ ਤੋਂ ਕੋਈ ਨਹੀਂ ਰੋਕ ਸਕਦਾ ਹੈਗਾ ਪਰ ਜੇ ਤੁਸੀਂ ਉਸ ਨੈਗੇਟਿਵਿਟੀ ਨੂੰ ਘੁੱਟ ਕੇ ਫੜ ਕੇ ਬੈਠੇ ਹੋਏ ਹੈਗੇ ਆ ਦੈਨ ਓਬਵੀਅਸਲੀ ਦੈਟ ਨੈਗੇਟਿਵਿਟੀ ਇਜ਼ ਨੋਟ ਗੋਇੰਗ ਟੂ ਗੋ ਅਵੇ ਯੂ ਹੈਵ ਦ ਪਾਵਰ ਟੂ ਚੇਂਜ ਯੋਰ ਲਾਈਫ ਜੇ ਤੁਸੀਂ ਆਪਣੇ ਵੱਲੋਂ ਸਹੀ ਕਰਮ ਕਰਦੇ ਆ ਤਾਂ ਤੁਹਾਡੀ ਕਿਸਮਤ ਦੇ ਵਿੱਚ ਉਹ ਬਦਲਾਵ ਆ ਜਾਂਦਾ ਆ ਪੈ ਜਾਂਦਾ ਜਿਹੜਾ ਪੈਣਾ ਚਾਹੀਦਾ ਹੈਗਾ ਆ ਪਰ ਜਦ ਤੱਕ ਤੁਸੀਂ ਆਪਣੇ ਵੱਲੋਂ ਬੋਧਨ ਨਹੀਂ ਕਰਦੇ ਹੈਗੇ ਟਰਾਈ ਨਹੀਂ ਕਰਦੇ ਹੈਗੇ ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ ਨਾ ਯੂ ਡਿਸਾਈਡ ਐਗਜੈਕਟਲੀ ਵਟ ਇਜ਼ ਦੈਟ ਯੂ ਵਾਂਟ ਟੂ ਡੂ ਜਿੰਨੀ ਵੀ ਮੇਰੇ ਕੋਲ ਹੋ ਸਕੇ ਕਾਰਡਸ ਦੇ ਹਿਸਾਬ ਦੇ ਨਾਲ ਪੱਤਿਆਂ ਦੇ ਹਿਸਾਬ ਦੇ ਨਾਲ ਤੁਹਾਡੀ ਮਦਦ ਤੁਹਾਡੀ ਹੈਲਪ ਮੈਂ ਜ਼ਰੂਰ ਕਰੂੰਗੀ ਪਰ ਰਿਮੈਂਬਰ ਵਨ ਥਿੰਗ ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ ਜਦ ਤੱਕ ਤੁਸੀਂ ਮੈਨੂੰ ਕਹਿੰਦੇ ਨਹੀਂ ਹੈਗੇ ਮੈਨੂੰ ਦੱਸਦੇ ਨਹੀਂ ਹੈਗੇ ਕਿ ਆਰਤੀ ਜੀ ਇੱਥੇ ਆਹ ਪ੍ਰੋਬਲਮ ਆ ਇੱਥੇ ਆਹ ਉਲਝਣ ਆ ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ ਇਸ ਯੋਰ ਲਾਈਫ ਯੋਰ ਐਨਰਜੀ ਐਂਡ ਇਜ਼ ਅਪ ਟੂ ਯੂ ਟੂ ਮੇਕ ਇਟ ਹੈਪਨ ਜੇ ਤੁਸੀਂ ਆਪਣੀ ਲਾਈਫ ਦੇ ਵਿੱਚੋਂ ਰਾਈਟ ਐਨਰਜੀ ਲੈ ਕੇ ਆਉਣਾ ਚਾਹੁੰਦੇ ਹੈਗੇ ਆਪਣੇ ਵੱਲੋਂ ਸਹੀ ਮਿਹਨਤ ਕਰੋ ਸਹੀ ਕੋਸ਼ਿਸ਼ ਕਰੋ ਅਤੇ ਦੇਖੋ ਕਿ ਕੀ ਕੁਛ ਨਹੀਂ ਹੋ ਸਕਦਾ ਹੈਗਾ ਜਦੋਂ ਤੁਸੀਂ ਆਪਣੇ ਵੱਲੋਂ ਰਾਈਟ ਟਾਈਮ 'ਤੇ ਰਾਈਟ ਸਟੈਪ ਲਓਗੇ ਉਹ ਰਾਈਟ ਐਨਰਜੀ ਤੁਹਾਡੀ ਲਾਈਫ ਦੇ ਵਿੱਚ ਜ਼ਰੂਰ ਆਊਗੀ ਜਿਹੜੀ ਆਉਣੀ ਚਾਹੀਦੀ ਹੈਗੀ ਆ ਰਿਮੈਂਬਰ ਇਸ ਅਪ ਟੂ ਯੂ ਟੂ ਟਰਨ ਯੋਰ ਲਾਈਫ ਅਰਾਊਂਡ ਇਸ ਅਪ ਟੂ ਯੂ ਟੂ ਮੇਕ ਥਿੰਗਸ ਪੋਜ਼ਿਟਿਵ ਜੇ ਤੁਸੀਂ ਕਿਸੇ ਵਿੱਚ ਦੇ ਬਾਅਦ 'ਚ ਅਨਸ਼ੋਰੀ ਅਨਸਰਟਨ ਹੈਗੇ ਆ ਸਿੰਪਲੀ ਗਿਵ ਮੀ ਅ ਕੋਲ ਗੈਟ ਇਨ ਟੱਚ ਵਿਦ ਮੀ ਐਂਡ ਆਈਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਆਈ ਕੈਨ ਲਾਈਵ ਸ਼ੋਅ 'ਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ ਹਜੇ ਵੀ ਤੁਹਾਡੇ ਕੋਲ ਟਾਈਮ ਹੈਗਾ ਆ ਕਿਉਂਕਿ ਅੱਜ ਦਾ ਸ਼ੋਅ ਤੁਹਾਡੇ ਸਾਹਮਣੇ ਯੂਕੇ ਟਾਈਮ ਦੇ ਹਿਸਾਬ ਦੇ ਨਾਲ ਪੂਰੇ 2 ਵਜੇ ਤੱਕ ਰਹੂਗਾ ਜਿਹੜੀ ਵੀ ਗੱਲ ਪੁੱਛਣੀ ਹੈਗੀ ਆ ਕਰਨੀ ਹੈਗੀ ਆ ਹੁਣੀ ਪੁੱਛ ਲਓ ਹੁਣੀ ਕੱਢੋ ਫਿਰ ਨਾ ਕਹੀਓ ਕਿ ਮੌਕਾ ਨਹੀਂ ਮਿਲਿਆ ਜਾਂ ਚਾਂਸ ਨਹੀਂ ਮਿਲਿਆ ਹੈਗਾ ਨੋ ਐਕਸਕਿਊਜ਼ਸ ਵਾਟਸਐਵਰ ਸੋ ਰਿਮੈਂਬਰ ਵਨ ਥਿੰਗ ਕਿ ਜੇ ਤੁਸੀਂ ਅੱਜ ਦੇ ਲਾਈਵ ਸ਼ੋਅ 'ਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ ਸਿੰਪਲੀ ਗਿਵ ਮੀ ਅ ਕੋਲ ਔਨ ਦ 090 ਨੰਬਰ ਐਂਡ ਆਈਲ ਡੂ ਮਾਈ ਬੈਸਟ ਟੂ ਹੈਲਪ ਯੂ ਪਰ ਜੇ ਤੁਸੀਂ ਔਫਰ ਗੱਲ ਕਰਨੀ ਹੈਗੀ ਆ ਉਹਦੇ ਲਈ ਸਿੰਪਲੀ ਤੁਸੀਂ ਆਹ ਜਿਹੜਾ ਸਾਡਾ 02 08 ਨੰਬਰ ਆ ਐਜ਼ ਸਿੰਪਲ ਸਾਨੂੰ ਮਿਸਡ ਕੋਲ ਦੇ ਦਿਉ ਐਂਡ ਆਈਲ ਡੂ ਮਾਈ ਬੈਸਟ ਟੂ ਹੈਲਪ ਯੂ ਜਿੱਦ ਤੱਕ ਤੁਸੀਂ ਜਾਣਦੇ ਹੈਗੇ ਆ ਮਜੋਰਿਟੀ ਆਫ ਦ ਇਨਫੋਰਮੇਸ਼ਨ ਦ ਪੀਪਲ ਆਰ ਲੁਕਿੰਗ ਫੋਰ ਇਜ਼ ਆਲਵੇਜ਼ ਔਨ ਦ ਵੈਬਸਾਈਟ ਇਜ਼ ਵੈਲ ਸੋ ਉੱਥੋਂ ਵੀ ਤੁਹਾਨੂੰ ਕਾਫੀ ਇਨਫੋਰਮੇਸ਼ਨ ਮਿਲ ਸਕਦੀ ਹੈਗੀ ਆ ਕੱਲ੍ਹ ਦੇ ਦਿਨ 'ਤੇ ਤੁਸੀਂ ਸਾਰੀ ਵੈਬਸਾਈਟ 'ਤੇ ਜਾ ਕੇ ਚੈਟ ਆਪਸ਼ਨ ਵੀ ਯੂਜ਼ ਕਰ ਸਕਦੇ ਹੈਗੇ ਆ ਸੋ ਦੇਰ ਆਰ ਸੋ ਮੈਨੀ ਡਿਫਰੈਂਟ ਵੇਜ਼ ਆਫ ਯੂ ਟੂ ਫੋਰ ਯੂ ਟੂ ਗੈਟ ਇਨ ਟੱਚ ਪਰ ਇਟਸ ਅਪ ਟੂ ਯੂ ਟੂ ਮੇਕ ਦ ਮੋਸਟ ਆਫ ਦਿਸ ਹੁਣ ਤੁਸੀਂ ਡਿਸਾਈਡ ਕਰੋ ਕਿ ਵੈਨ ਯੂ ਵਾਂਟ ਟੂ ਚੇਂਜ ਯੋਰ ਲਾਈਫ ਵੈਨ ਯੂ ਵਾਂਟ ਟੂ ਚਰਨ ਥਿੰਗਸ ਅਰਾਊਂਡ ਜੇ ਤਾਂ ਤੁਸੀਂ ਆਪਣੀ ਲਾਈਫ ਨੂੰ ਪਾਵਰਫੁਲ ਕਰਨਾ ਚਾਹੁੰਦੇ ਹੈਗੇ ਆ ਸਟਰੋਂਗ ਬਣਾਉਣਾ ਚਾਹੁੰਦੇ ਆ ਪੋਜ਼ਿਟਿਵ ਬਣਾਉਣਾ ਚਾਹੁੰਦੇ ਆ ਉਹਦੇ ਤੁਸੀਂ ਆਪਣੇ ਵੱਲੋਂ ਸਹੀ ਟਾਈਮ 'ਤੇ ਸਹੀ ਸਟੈਪ ਲਓ ਐਂਡ ਦੈਟਸ ਗੋਇੰਗ ਟੂ ਹੈਲਪ ਯੂ ਇਨ ਦ ਰਾਈਟ ਵੇ ਪਰ ਜੇ ਤੁਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਦੇ ਹੈਗੇ ਟਰਾਈ ਨਹੀਂ ਕਰਦੇ ਹੈਗੇ ਇਟਸ ਸਿੰਪਲੀ ਨੋਟ ਗੋਇੰਗ ਟੂ ਹੈਪਨ ਵੇਟ ਨਾ ਕਰੋ ਕਿ ਜਦ ਤੱਕ ਕੋਈ ਆ ਕੇ ਮੇਰੀ ਮਦਦ ਨਹੀਂ ਕਰਦਾ ਮੇਰੀ ਹੈਲਪ ਨਹੀਂ ਕਰਦਾ ਜਿਸ ਵੇਲੇ ਤੁਸੀਂ ਆਪਣੀ ਮਦਦ ਕਰਾਂਗੇ ਆਪਣੀ ਹੈਲਪ ਕਰਾਂਗੇ ਤੁਸੀਂ ਖੁਦ ਕਰਾਂਗੇ ਐਂਡ ਦੈਟਸ ਗੋਇੰਗ ਟੂ ਹੈਲਪ ਯੂ ਗਰੋ ਐਂਡ ਮੂਵ ਫੋਰਵਰਡ ਦ ਰਾਈਟ ਵੇ ਸੋਚੋ ਇਹਦੇ ਬਾਰੇ ਥੋੜ੍ਹਾ ਜਿਹਾ ਅਸੀਂ ਸਿੱਧਾ ਚੱਲਦੇ ਹਾਂ ਆਪਣੇ ਅਗਲੇ ਕਾਲਰ ਦੇ ਕੋਲ ਹੈਲੋ ਜੀ ਹੈਲੋ ਅਸਲਾਮ ਅਲੈਕੁਮ ਹਾਂਜੀ ਵਾਲੇਕੁਮ ਸਲਾਮ ਕੈਸੇ ਹੋ ਆਪ ਬਸ ਠੀਕ ਹੈ ਆਪ ਕੈਸੇ ਹੋ ਠੀਕ ਹੋ ਠੀਕ ਹੋ ਜੀ ਹਾਂਜੀ ਪਤਾ ਨਹੀਂ ਪੁੱਛ ਕਰ ਰਹੇ ਥੇ ਫੋਨ ਕਰਨੇ ਕੇ ਲਿਏ ਆਈ ਡੋਨਟ ਨੋ ਕਿਉਂ ਕਰ ਰਹੇ ਥੇ ਹਮੇ ਨਹੀਂ ਪਤਾ ਕੁਛ ਕਰਨੇ ਕੇ ਲਿਏ ਯਾ ਐਸੇ ਚ ਅੱਛਾ ਤਾਂ ਮੈਨੂੰ ਬਤਾਇਆ ਕਿ ਇਹਨਾਂ ਨੇ ਆਪਕੋ ਜਿਸੇ ਕਿਸੇ ਖਾਬ ਮੇ ਆ ਕੇ ਕਹਾ ਯਾ ਆਪਕੋ ਐਸੇ ਲਗਾ ਨਹੀਂ ਅਭੀ ਕਹਾ ਓਕੇ ਆਪਕੋ ਅਭੀ ਫੀਲ ਹੁਆ ਓਕੇ ਤਾਂ ਆਪ ਐਸਾ ਕਰ ਰਹੇ ਆਪ ਯਹੀ ਬਾਤ ਆਪ ਆਪਣੇ ਜ਼ਿਹਨ ਮੇ ਰੱਖੇ ਯਹੀ ਮਨ ਮੇ ਰੱਖੇ ਮੁਝੇ ਸਟੋਪ ਬੋਲ ਦੇਣਾ ਤਾਂ ਮੁਸੀ ਕਾਰਡ ਪਰ ਰੁਕ ਜਾਏਂਗੇ ਆਲਟੀ ਵਾਪਸ ਸਟੇ ਹੈਲਪ ਯੂ ਮੈਂ ਸ਼ੁਰੂ ਕਰਤੀ ਹੂੰ ਆਪ ਮੁਝੇ ਸਟੋਪ ਬੋਲ ਦੇਣਾ ਸ਼ੁਰੂ ਕਰਤੀ ਹੂੰ ਜੀ ਠੀਕ ਹੈ
हाँ जी अच्छा तो तीसरी दफा फिर कह देना प्लीज हाँ जी अच्छा ये हो गया तीन कार्ड मैं ऐसे करती हूँ कुछ एक्स्ट्रा कार्ड्स भी निकालती हूँ कि थोड़ा सा डिटेल में बता सकूँ ओके देखिए जिस हिसाब से कार्ड्स आए आप लाउडली बोलो या कहो कि हाँ कि इस लाइक इसकी मुझे हेल्प मिली या उसने हेल्प की या कुछ भी लाइक आप अपनी तरफ से कोई ऐसा कुछ कहो कि जिससे उनको पता चल जाए यू नो सो बी वेरी वेरी केयरफुल क्योंकि वो अभी अपनी तरफ से बहुत ट्राई करेंगे जैसे कि मैंने आपको पहले भी कहा था कि फोर्थ को अभी न्यू मून है तो उस टाइम के आसपास तो बहुत ज़्यादा स्ट्रॉन्ग ये एनर्जी होती है यू नो सर यह जो उसका असर होना शुरू हो जाता है वो अब से जैसे पहले से शुरू हो चुका है जी ना सर आपके ऊपर तो उसका असर काफ़ी ज़्यादा टाइम के लिए नॉर्मली रहेगा तो आई वुड से नॉर्मली 3 days बट फॉर यू कैन इट कैन इवन लास्ट अप टू एटलीस्ट 10 days यू नो सर बी वेरी वेरी केयरफुल तो अगले कुछ दिनों के लिए भी आपको आपके लिए बहुत इंपॉर्टेंट है कि आप थोड़ा सा केयरफुल रहें क्योंकि ये आपको डेफिनेटली बहुत ज़्यादा कंफ्यूज करने की कोशिश करेंगे आपके मन में कुछ ऐसी चीज़ें डालने ऐसी चीज़ें पाने की कोशिश करेंगे जिससे आपको लगे कि जैसे ये कोई पॉजिटिव है मगर वो नेगेटिव चीज़ अभी तक पूरी तरह पीछा नहीं छोड़ रही है आपका जो पॉजिटिव एलिमेंट हैं इस वक्त उनसे मुझे कुछ ऐसा कोई बड़ा मैसेज नहीं नज़र आ रहा हाँ उन्होंने आपको शायद थर्सडे को मैसेज दिया था और वो यू नो वो ही सेम ही मैसेज है उनका कि आप किसी भी चीज़ में डिले ना करें वो आपकी हेल्प करने की अपनी तरफ से पूरी कोशिश कर रहे हैं मगर वो जो दरवाज़ा है वो सिर्फ कुछ समय के लिए वो उसको खुला रख सकते हैं है ना तो क्योंकि वो स्पेस परमानेंटली ओपन नहीं रहेगा या वो उसको ज़्यादा टाइम के लिए उसको ओपन करके नहीं रख सकते बस ये आप यू नो आपको यही कह रहे हैं कि आप थोड़ा सा अपनी तरफ से कोशिश करो कि जितना जल्दी हो सके उतना जल्दी आप उसका फ़ायदा उठाओ कि वो दरवाज़ा खुला हुआ है और उस पॉजिटिव एनर्जी को आप अपना लो क्योंकि वो भी चाहते हैं कि आपकी लाइफ में ये पॉजिटिव एनर्जी स्ट्रॉन्गली आए परमानेंटली आए ठीक है तो वो आपके वो अपनी तरफ से तो वो बहुत मेहनत कर रहे हैं पर जैसे कि आपको पता है जो ये नेगेटिव एलिमेंट है इज़ वेरी वेरी स्ट्रॉन्ग तो वो इस चीज़ को तोड़ने की अभी पूरी पूरी कोशिश कर रहे हैं तो आपको ऐसा फील भी होगा मगर मैं आपको इतनी चीज़ ज़रूर कहूँगी कि डेफिनेटली जब हम ऑफर बात करेंगे तो मैं आपको बता दूँगी कि कुछ चीज़ें जो आपने पहले से कुछ स्टॉप की थी शायद आप उनको दोबारा शुरू कर सकती हैं मगर जब हम ऑफर बात करेंगे मैं आपको बता दूँगी एग्जैक्टली कैसे शुरू करनी है कि जिससे आपकी हेल्प हो जाए और आपने उसके बारे में किसी से जिक्र नहीं करना किसी को बताना नहीं है ना तो क्योंकि जैसे आप किसी को बताएंगे किसी को पता चलेगा तो वो चीज़ आपके लिए इतनी फिर फ़ायदेमंद नहीं होगी तो ऐसा रिस्क तो हमने बिल्कुल भी नहीं लेना यू नो ये आपके लिए बहुत इंपॉर्टेंट है बाकी आप अपना ख्याल रखें अपना ध्यान रखें खास करके अपनी वेल बीइंग का आपने ख्याल रखना है इट्स वेरी वेरी इंपॉर्टेंट फॉर यू कोई भी रिस्क वाली आपने कोई जैसे स्टेप नहीं लेना कि कोई ऐसी रिस्क नहीं लेनी कि जिससे आपकी लोअर बैक को या लेग्स को कोई इंजरी हो ना तो इस ऐसे कोई रिस्क ना आप लें जस्ट बी वेरी कॉशियस वेरी केयरफुल उससे आपकी ज़्यादा मदद होगी बाकी किसी से भी कुछ बहुत ज़्यादा बात नहीं करनी कि आप अगर कोई प्रेयर भी करती हैं या कुछ भी उसके बारे में बहुत ज़्यादा किसी को नहीं बताना अगर कोई आपसे पूछे भी कि आप इस वक्त कौन सी प्रेयर कर रही हैं या आप मेरे लिए कुछ प्रे कर सकते हो कि नहीं तो सिंपल से आप उनके सामने अगर कुछ प्रेयर करनी हो तो सिंपल सी प्रेयर कर लो मगर आप उनको कहो कि आप अपने लिए खुद प्रे करो है ना ये आपके लिए ज़्यादा बेटर रहेगा उससे आपकी हेल्प होगी मगर इस वक्त आपको अपनी एनर्जी की बहुत सख्त ज़रूरत है कोशिश ये करनी है कि यू यूज़ योर एनर्जी फॉर योरसेल्फ राइट नाउ है ना इट्स वेरी वेरी इंपॉर्टेंट उससे आपकी सही मदद होगी नहीं तो अगर आप अपनी एनर्जी दूसरों के ऊपर अभी यूज़ करनी शुरू कर दी देन यू बिकम वेरी वीक अगेन एंड दैट्स नो अ गुड थिंग क्योंकि हमको उस एनर्जी को भी प्रिजर्व करके रखना पड़ेगा जब तक के स्ट्रॉन्गली उनका हमें सही साथ नहीं मिल जाता
जो ये हायर एनर्जी है, स्ट्रॉन्ग एनर्जी है, जब तक वो स्ट्रॉन्गली हमारे साथ कनेक्ट नहीं हो जाती, तब तक के लिए आपको यू हैव टू बी वेरी वेरी केयरफुल. सो कंजर्व योर एनर्जी, अपनी एनर्जी को सेव करो, ये आपके लिए बहुत इंपॉर्टेंट है. कि नहीं, बाकी डेफिनेटली जब हम ऑफिर बात करेंगे, जितनी भी मुझसे हो सके मैं आपकी हेल्प शुरू करूँगी. ओके जी, थैंक यू सो मच, खुदा हाफिज. तो सच्ची रब करे कि सारे की लाइफ पॉजिटिव एनर्जी आवे, स्ट्रॉन्ग एनर्जी आवे. इफ यू आर अनश्योर, अनसर्टेन अबाउट एनीथिंग, सिंपली गिव मी अ कॉल, आस्क मी एंड आई विल डू माय बेस्ट टू हेल्प यू. पर याद रखना, मैं थोड़ी मदद, थोड़ी हेल्प ताही कर सकती हूँ इफ़ यू कम्यूनिकेट विद मी. जब तक तुम मैं दसते नहीं है, मैं कहें नहीं है कि आरती जी इतने आ प्रॉब्लम आई, इतने आ उलझना, उदों तक कुछ नहीं हो सकता है. इट्स योर लाइफ, योर एनर्जी एंड इज़ अप टू यू टू मेक इट पावरफुल. जदों भी तुम अपने वालों कोई सही पॉजिटिव स्टैप लैन की कोशिश करते हैं तो वो रुकावटा जो आदियाँ आ, तुम समझ लो कि हाँ असं सही रस्ते चल रहे हैं. क्योंकि जो तुम सही रस्ते चल रहे होंगे तो उस वे जी नैगेटिव एनर्जी होंगी हैगी, कोई नैगेटिव एलीमेंट आ, एस ट्राइज टू ब्लॉक ही, एस ट्राइज टू स्टॉप ही, वो बार बार थोड़ा ब्लॉक करने की, थोड़ी स्टॉप करने की वो कोशिश करता है. कदें कोई बहाना बन जाता, कभी कोई बहाना बन जाता है, पर दैन यू नो दैट यू आर ऑन द राइट पाथ. जे थोड़े सामने यह ऑब्सटिकल्स नहीं आते, इतनी रुकावटा नहीं आदि, दैट मीनस दैट मे बी यू आर नॉट फॉलोइंग योर पाथ करैक्टली और स्ट्रोंगली इनफ. खास करके जो तुम कोई नैगेटिव एनर्जी का तुम सामना कर रहे हैं, बिकॉज द थिंग विद नैगेटिव एनर्जी इज ओवेज फस्ट फाइट बैक, इट डजेंट ट्राई टू गो विदाउट अ फाइट. जे उन्होंने पता है कि उन्होंने जाना पैना ही आ, दूर होना पैना ही आ, हमेशा पहला कुछ ना कुछ कोशिश अपने वालों ये करूँगी कि कुछ ना कुछ नुकसान करके ही जावा, कि मैं इदा ही क्वाइटली ना जावा. जिन्हें मैंने हज तक याद है, मैं किसी के घर गई थी, उन्होंने घर काफ़ी ज़्यादा नैगेटिव एनर्जी थी, उन्होंने कोई होर चीज़ नहीं मिली, कोई फाइन एनीथिंग उस लैच ऑन टू, तो उन्होंने किया कि जो भी उन्होंने किचन जो भी ग्लास के भांडे से, सारे ग्लास से ऑल द ग्लास डिशिज वर गॉन, एवरीथिंग दैट वॉज मेड ऑफ ग्लास. दूसरिया चीज़ा बच गई, पर एनीथिंग दैट वॉज मेड ऑफ ग्लास दैट वॉज गॉन. द पोर्सलीन वॉज देयर दैट वॉज ओके, पर जो ग्लास से द क्रिस्टल द ग्लास दैट वॉज ऑल गॉन. So that's what happens. Kai vari jehdi negative energy hundi hegi aa, it tries to not leave just like that quietly. It tries ke upna apne vallo koshish kardi hai ke koi na koi damage kare. Te ena di vi ghar de vich edda situation ta aayi, kyunki mera nu sab to pehla main unnu keha siga ke tusi apne ghar de vich jis vele main aaungi us vele tusi make sure karna ke tade ghar de vich us vele koi non veg na hove, and they had some meat in the freezer. ਕਿਨੇ ਪਰ ਨਹੀਂ ਤਾਂ ਉਹਨਾਂ ਦੇ ਉਹ ਕ੍ਰਿਸਟਲਸ ਦੇ ਉਹਨਾਂ ਦੇ ਗਲਾਸਿਸ ਜਿੱਦਾਂ ਬ੍ਰੇਕ ਨਹੀਂ ਹੋਣੇ ਸੀਗੇ, ਟੁੱਟਣੇ ਨਹੀਂ ਸੀਗੇ, ਪਰ ਦੇ ਹੈਡ ਸਮ ਨੋਨ ਵੈਜ ਇਨ ਦ ਫਰੀਜ਼ਰ. ਸੋ ਦੈਟਸ ਅ ਥਿੰਗ, ਕਿ ਤੁਸੀਂ ਆਪਣੇ ਵੱਲੋਂ ਰਿਸਕ ਨਹੀਂ ਲੈਣੀ ਹੈਗੀ. ਜੇ ਤੁਹਾਨੂੰ ਕੋਈ ਸਪਿਰਿਚੁਅਲ ਨਿਯਮ ਜਾਂ ਕੋਈ ਸਪਿਰਿਚੁਅਲ ਡਿਸਪਲਿਨ ਦਿੱਤਾ ਜਾਂਦਾ ਹੈਗਾ ਆ, ਆਮ ਨੋਟ ਜਸਟ ਸੇਇੰਗ ਇਟ ਫੋਰ ਫਨ, ਆਮ ਸੇਇੰਗ ਇਟ ਫੋਰ ਅ ਰੀਜ਼ਨ, ਤੁਸੀਂ ਮੇਕ ਸ਼ੋਰ ਕਰੋ ਕਿ ਤੁਸੀਂ ਉਹਨੂੰ ਪ੍ਰੋਪਰਲੀ ਫੋਲੋ ਕਰਨਾ ਆ. ਖਾਸ ਕਰਕੇ ਵੈਨ ਯੂ ਡੀਲਿੰਗ ਵਿਦ ਡਾਰਕ ਐਨਰਜੀ ਔਰ ਨੈਗੇਟਿਵ ਐਨਰਜੀ, ਉਹਦੇ ਵਿੱਚ ਤਾਂ ਬਿਲਕੁਲ ਵੀ ਰਿਸਕ ਨਹੀਂ ਲੈਣੀ ਚਾਹੀਦੀ ਹੈਗੀ. ਕਿਉਂਕਿ ਜੇ ਤੁਸੀਂ ਰਿਸਕ ਲੈਂਦੇ ਹੈਗੇ ਆ, ਦੇ ਖੁਡ ਬੀ ਕੋਨਸੀਕੁਐਂਸਿਸ. ਸੋ ਆਪਣੇ ਵੱਲੋਂ ਤੁਸੀਂ ਮੇਕ ਸ਼ੋਰ ਕਰਨਾ ਹੈਗਾ ਕਿ ਤੁਸੀਂ ਆਪਣੇ ਵੱਲੋਂ ਸਹੀ ਟਾਈਮ 'ਤੇ ਸਹੀ ਸਟੈਪ ਲਓ, ਦੈਟਸ ਗੋਇੰਗ ਟੂ ਹੈਲਪ ਯੂ ਮੂਵ ਫੋਰਵਰਡ ਦ ਰਾਈਟ ਵੇ. ਪਰ ਜੇ ਤੁਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਾਂਗੇ, ਟਰਾਈ ਨਹੀਂ ਕਰਾਂਗੇ, ਫਿਰ ਤੁਹਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਕਦੇ ਵੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਆ. ਰਿਮੈਂਬਰ, ਇਟਸ ਯੋਰ ਲਾਈਫ, ਯੋਰ ਐਨਰਜੀ ਐਂਡ ਇਟਸ ਅਪ ਟੂ ਯੂ ਟੂ ਮੇਕ ਇਟ ਪਾਵਰਫੁਲ. ਜੇ ਤੁਸੀਂ ਆਪਣੇ ਵੱਲੋਂ ਰਾਈਟ ਟਾਈਮ 'ਤੇ ਰਾਈਟ ਸਟੈਪ ਲੈਣ ਦੇ ਲਈ ਰੈਡੀ ਹੈਗੇ ਆ, ਤਿਆਰ ਹੈਗੇ ਆ, ਦੈਨ ਥਿੰਗਸ ਸ਼ੁੱਡ ਮੂਵ ਫੋਰਵਰਡ ਇਨ ਅ ਸਟਰੋਂਗ ਵੇ. ਪਰ ਜਦ ਤੱਕ ਤੁਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਦੇ ਹੈਗੇ, ਟਰਾਈ ਨਹੀਂ ਕਰਦੇ ਹੈਗੇ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ. ਇਟਸ ਯੋਰ ਲਾਈਫ, ਯੋਰ ਐਨਰਜੀ ਐਂਡ ਇਟਸ ਅਪ ਟੂ ਯੂ ਟੂ ਮੇਕ ਇਟ ਪਾਵਰਫੁਲ. ਯਾਦ ਰੱਖਣਾ ਕਿ ਜੇ ਤੁਸੀਂ ਆਪਣੇ ਬਾਰੇ 'ਚ ਕੋਈ ਵੀ ਗੱਲ ਪੁੱਛਣਾ ਚਾਹੁੰਦੇ ਹੈਗੇ ਆ, ਸਿੰਪਲੀ ਗਿਵ ਮੀ ਅ ਕੋਲ, ਗੈਟ ਇਨ ਟੱਚ ਵਿਦ ਮੀ, ਜਿੰਨੀ ਵੀ ਮੇਰੇ ਕੋਲ ਹੋ ਸਕੇ, ਕਾਰਡਸ ਦੇ ਹਿਸਾਬ ਦੇ ਨਾਲ, ਪੱਤਿਆਂ ਦੇ ਹਿਸਾਬ ਦੇ ਨਾਲ ਤੁਹਾਡੀ ਮਦਦ, ਤੁਹਾਡੀ ਹੈਲਪ ਮੈਂ ਜ਼ਰੂਰ ਕਰੂੰਗੀ. ਬਟ ਰਿਮੈਂਬਰ ਵਨ ਥਿੰਗ, ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ. ਜਦ ਤੱਕ ਤੁਸੀਂ ਮੈਨੂੰ ਦੱਸਦੇ ਨਹੀਂ ਹੈਗੇ, ਮੈਨੂੰ ਕਹਿੰਦੇ ਨਹੀਂ ਹੈਗੇ ਕਿ ਆਰਤੀ ਜੀ ਇੱਥੇ ਆ ਪ੍ਰੋਬਲਮ ਆਈ, ਇੱਥੇ ਆ ਉਲਝਣਾ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ. ਇਟਸ ਯੋਰ ਲਾਈਫ, ਯੋਰ ਐਨਰਜੀ ਐਂਡ ਇਟਸ ਅਪ ਟੂ ਯੂ ਟੂ ਮੇਕ ਇਟ ਪਾਵਰਫੁਲ. ਜੇ ਤੁਸੀਂ ਕਿਸੇ ਵੀ ਚੀਜ਼ ਬਾਰੇ 'ਚ ਅਨਸ਼ੋਰ ਜਾਂ ਅਨਸਰਟਨ ਹੈਗੇ ਆ, ਸਿੰਪਲੀ ਗਿਵ ਮੀ ਅ ਕੋਲ, ਗੈਟ ਇਨ ਟੱਚ ਵਿਦ ਮੀ, ਆਸਕ ਮੀ ਐਂਡ ਆਈਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਆਈ ਕੈਨ. ਪਰ ਮੈਂ ਤੁਹਾਡੀ ਮਦਦ ਤਾਂ ਹੀ ਕਰ ਸਕਦੀ ਹੈਗੀ ਇਫ ਯੂ ਕਮਿਊਨੀਕੇਟ ਵਿਦ ਮੀ. ਜਦ ਤੱਕ ਤੁਸੀਂ ਮੈਨੂੰ ਕਹਿੰਦੇ ਨਹੀਂ, ਮੈਨੂੰ ਦੱਸਦੇ ਨਹੀਂ ਹੈਗੇ ਕਿ ਆਰਤੀ ਜੀ ਇੱਥੇ ਆ ਪ੍ਰੋਬਲਮ ਆਈ, ਇੱਥੇ ਆ ਉਲਝਣਾ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ. ਡੋਂਟ ਐਕਸਪੈਕਟ ਸਮਬਡੀ ਐਲਸ ਟੂ ਕਮ ਇਨ ਟੂ ਯੋਰ ਲਾਈਫ ਐਂਡ ਸੋ ਐਵਰੀਥਿੰਗ ਆਊਟ ਫੋਰ ਯੂ. ਦੇ ਕਾਂਟ. You need to have some input as well. ਤੁਹਾਨੂੰ ਆਪਣੇ ਵੱਲੋਂ ਵੀ ਮਿਹਨਤ ਕਰਨੀ ਪਊਗੀ, ਤੁਹਾਨੂੰ ਆਪਣੇ ਵੱਲੋਂ ਵੀ ਥੋੜ੍ਹੀ ਬਹੁਤ ਕੋਸ਼ਿਸ਼ ਕਰਨੀ ਪਊਗੀ, ਫਿਰ ਹੀ ਕਿਤੇ ਕੀ ਗੱਲ ਬਣ ਸਕਦੀ ਆ. ਬਟ ਇਫ ਯੂ ਡੋਂਟ ਪੁੱਟ ਇਨ ਐਨੀ ਐਫਰਟ ਫਰੋਮ ਯੋਰ ਸਾਈਡ, ਡੋਂਟ ਐਕਸਪੈਕਟ ਮਿਰੇਕਲਸ. ਇਟਸ ਸਿੰਪਲ ਐਜ਼ ਦੈਟ. ਕਿੰਨੀ ਵਾਰੀ ਮੇਰੇ ਸਾਹਮਣੇ ਹੋ ਜਾਏ ਕੇਸ ਹੁੰਦੇ ਜਿੱਥੇ ਲੋਕ ਮੈਨੂੰ ਕਹਿੰਦੇ ਕਿ ਆਰਤੀ ਜੀ ਫਲਾਣੇ ਨੇ ਤਾਂ ਸਾਨੂੰ ਇਹ ਪ੍ਰੋਮਿਸ ਕੀਤਾ ਸੀਗਾ ਕਿ 3 ਦਿਨਾਂ 'ਚ ਸਾਡਾ ਕੰਮ ਪੂਰਾ ਹੋ ਜਾਊਗਾ, ਜਾਂ ਉਸ ਪਰਸਨ ਨੇ ਮੈਨੂੰ ਇਹ ਕਿਹਾ ਸੀਗਾ ਕਿ 1 ਵੀਕ ਦੇ ਵਿੱਚ ਕੰਮ ਪੂਰਾ ਹੋ ਜਾਊਗਾ.
ਪਰ ਜਦੋਂ ਤੁਸੀਂ ਉਸ ਪਰਸਨ ਦੇ ਕੋਲ ਜਾਂਦੇ ਆ ਤੁਹਾਡਾ ਕੋਈ ਕੰਮ ਪੂਰਾ ਨਹੀਂ ਹੁੰਦਾ ਹੈਗਾ ਇਨਫੈਕਟ ਯੂ ਜਸਟ ਆਊਟ ਆਫ ਪੋਕੇ ਐਂਡ ਲੈਫਟ ਐਮਟੀ ਯੂਨੋ ਇਹ ਤਾਂ ਹੁੰਦਾ ਕਿਉਂਕਿ ਤੁਹਾਨੂੰ ਕਦਮ ਕਦਮ 'ਤੇ ਧੋਖੇ ਮਿਲਦੇ ਹੈਗੇ ਆ ਡੋਂਟ ਫੋਲ ਫੋਰ ਨੌਨਸੈਂਸ ਲਾਈਕ ਦੈਟ ਓਨੈਸਟਲੀ ਯੂ ਆਰ ਮੱਚ ਮੋਰ ਵਾਈਜ਼ਰ ਐਂਡ ਯੂ ਨੋ ਬੈਟਰ So don't fall for nonsense like that. If something sounds too good to be true, then it most probably is. With the negative energy, when you're dealing with dark energy or negative energy eddan di nahi hundi ki jehdi raato raat ikdam gayab ho jave chali jave. It doesn't go just like that. Khaas karke if it's been there for years and years and years. It doesn't go away overnight. Nor is it like the movies. Kinni log na as jis nu movies and films in our compare karde hai gaya ke oh us film de vich ta ikdam oh cheez jehri vi oh negativity sigi oh chale gayi sigi te sara kuch theek ho gaya siga and the next morning everything was fine. I wish life was like movies. It would be so different. But reality is not like that. Je koi negative energy nu thode ghar parivar de vich ya thodi life de vich aayi nu kinne saal ho gaye hage ya and say if it's been decades it's been there for so many years then it's not going to go away overnight unu time laguga you may notice some changes overnight ke raato raat kuch badlav ya kuch changes aa rahe hage ya par kuch thanu aidan nahi hoga ke oh cheez 100% chale gayi ya 100% problem dur hogi no these things take time ਉਹਦੇ ਲਈ ਤੁਹਾਨੂੰ ਆਪਣੇ ਵੱਲੋਂ ਵੀ ਤੁਹਾਨੂੰ ਮਿਹਨਤ ਕਰਨੀ ਪਊਗੀ ਤੁਹਾਨੂੰ ਉਹਦੇ ਲਈ ਆਪਣੇ ਵੱਲੋਂ ਵੀ ਕੋਸ਼ਿਸ਼ ਕਰਨੀ ਪਊਗੀ ਐਂਡ ਦੈਟਸ ਗੋਇੰਗ ਟੂ ਹੈਲਪ ਯੂ ਦ ਰਾਈਟ ਵੇ ਪਰ ਜੇ ਤੁਸੀਂ ਆਪਣੇ ਵੱਲੋਂ ਮਿਹਨਤ ਨਹੀਂ ਕਰਦੇ ਜਾਂ ਆਪਣੇ ਵੱਲੋਂ ਤੁਸੀਂ ਕੋਸ਼ਿਸ਼ ਨਹੀਂ ਕਰਦੇ ਇਟਸ ਨੋਟ ਗੋਇੰਗ ਟੂ ਹੈਲਪ ਯੂ ਯੂਨੋ ਸੋ ਐਸ ਚੀਜ਼ ਦਾ ਤੁਸੀਂ ਜ਼ਰੂਰ ਖਿਆਲ ਰੱਖਣਾ ਹੋਊਗਾ ਕਿ ਯੂ ਡੋਂਟ ਲੈਟ ਦੈਟ ਨੈਗੇਟਿਵ ਐਨਰਜੀ ਵਿਨ ਤੁਸੀਂ ਉਸ ਨੈਗੇਟਿਵ ਐਨਰਜੀ ਨੂੰ ਜਿੱਤਣ ਨਹੀਂ ਦੇਣਾ ਉਸ ਬੰਦਿਸ਼ ਨੂੰ ਸਟਰੋਂਗ ਨਹੀਂ ਹੋਣ ਦੇਣਾ ਜੇ ਤੁਸੀਂ ਨੋਟਿਸ ਕਰ ਰਹੇ ਹੈਗੇ ਕਿ ਤੁਹਾਡੇ ਆਸ ਪਾਸ ਕਾਫੀ ਜ਼ਿਆਦਾ ਡੈਂਸ ਐਨਰਜੀ ਹੈਗੀ ਹੈ ਨੈਗੇਟਿਵ ਐਨਰਜੀ ਹੈਗੀ ਆ ਦੈਨ ਗੈਟ ਹੈਲਪ ਫਰੋਮ ਦ ਰਾਈਟ ਪ੍ਰੋਫੈਸ਼ਨਲ ਐਟ ਦ ਰਾਈਟ ਟਾਈਮ ਕਿਉਂਕਿ ਜਦੋਂ ਤੁਸੀਂ ਰਾਈਟ ਟਾਈਮ 'ਤੇ ਰਾਈਟ ਪ੍ਰੋਫੈਸ਼ਨਲ ਦੀ ਮਦਦ ਲੈਂਦੇ ਹੈਗੇ ਆ ਉਹਦੇ ਨਾਲ ਆਟੋਮੈਟਿਕਲੀ ਤੁਹਾਡੀ ਲਾਈਫ ਦੇ ਵਿੱਚ ਪੋਜ਼ਿਟਿਵ ਐਨਰਜੀ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਆ ਪਰ ਬਿਫੋਰ ਦੈਟ ਦੇਰ ਇਜ਼ ਅ ਵੇ ਟੂ ਡੂ ਥਿੰਗਸ ਦੇਰ ਇਜ਼ ਮੇਕ ਸ਼ੋਰ ਕਿ ਤੁਸੀਂ ਆਪਣੇ ਵੱਲੋਂ ਰਾਈਟ ਟਾਈਮ 'ਤੇ ਰਾਈਟ ਸਟੈਪ ਲੈਂਦੇ ਆ ਐਂਡ ਦੈਟ ਹੈਲਪਸ ਯੂ ਇਨ ਦ ਬੈਸਟ ਵੇ ਯਾਦ ਰੱਖਣਾ ਇਫ ਯੂ ਆਰ ਅਨਸ਼ੋਰ ਔਰ ਅਨਸਰਟਨ ਅਬਾਊਟ ਐਬਸੋਲੂਟਲੀ ਐਨੀਥਿੰਗ ਸਿੰਪਲੀ ਗਿਵ ਮੀ ਅ ਕਾਲ ਗੈਟ ਇਨ ਟੱਚ ਵਿਦ ਮੀ ਆਸਕ ਮੀ ਐਂਡ ਆਈਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀਵੇਅਰ ਆਈ ਕੈਨ ਪਰ ਯਾਦ ਰੱਖਣਾ ਮੈਂ ਤੁਹਾਡੀ ਮਦਦ ਤੁਹਾਡੀ ਹੈਲਪ ਤਾਂ ਹੀ ਕਰ ਸਕਦੇ ਹੈਗੇ ਇਫ ਯੂ ਕਮਿਊਨੀਕੇਟ ਵਿਦ ਮੀ ਜਦ ਤੱਕ ਤੁਸੀਂ ਮੈਨੂੰ ਦੱਸਦੇ ਨਹੀਂ ਹੈਗੇ ਜਦ ਤੱਕ ਤੁਸੀਂ ਮੈਨੂੰ ਕਹਿੰਦੇ ਨਹੀਂ ਹੈਗੇ ਕਿ ਆਰਤੀ ਜੀ ਇੱਥੇ ਆਹ ਪ੍ਰੋਬਲਮ ਹੈਗੀ ਹੈ ਇੱਥੇ ਆਹ ਉਲਝਣ ਹੈਗੀ ਆ ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ ਇਟਸ ਯੋਰ ਲਾਈਫ ਇਟਸ ਯੋਰ ਐਨਰਜੀ ਐਂਡ ਇਟਸ ਅਪ ਟੂ ਯੂ ਟੂ ਸੋਰਟ ਇਟ ਆਊਟ ਤੁਸੀਂ ਵੀ ਸੋਚ ਸਕਦੇ ਹੋ ਕਿ ਸ਼ਾਇਦ ਕੋਈ ਹੋਰ ਆ ਕੇ ਮੇਰੀ ਸਪੋਰਟ ਕਰੂਗਾ ਜਾਂ ਮਦਦ ਕਰੂਗਾ ਬਟ ਦਿਸ ਵੈਰੀ ਲਿਟਲ ਅਦਰਸ ਕੈਨ ਡੂ ਫੋਰ ਯੂ ਮੈਜੋਰਿਟੀ ਆਫ ਦ ਐਫਰਟ ਨੀਡਸ ਟੂ ਕਮ ਫਰੋਮ ਯੂ ਮੈਜੋਰਿਟੀ ਆਫ ਦ ਹਾਰਡ ਵਰਕ ਨੀਡਸ ਟੂ ਕਮ ਫਰੋਮ ਯੂ ਸੋ ਇਹ ਤਾਂ ਤੁਸੀਂ ਜ਼ਰੂਰ ਖਿਆਲ ਰੱਖਣਾ ਹੈਗਾ ਆ ਸੋਚੋ ਕਿ ਤੁਹਾਡੇ ਆਸ ਪਾਸ ਜੇ ਕੋਈ ਨੈਗੇਟਿਵ ਐਨਰਜੀ ਹੈਗੀ ਵੀ ਆ ਕੋਈ ਪ੍ਰੋਬਲਮ ਆ ਕੋਈ ਬੰਦਿਸ਼ ਆ ਵਰਕ 'ਤੇ ਰੁਕੀ ਹੋਈ ਹੈਗੀ ਆ ਵਰਕ ਦੇ ਰਸਤੇ ਬੰਦ ਹੈਗੇ ਆ ਤੁਹਾਡੇ ਘਰ ਦੇ ਵਿੱਚ ਇਸ ਵੇਲੇ ਕਿਤੇ ਨਾ ਕਿਤੋਂ ਜਿੱਦਾਂ ਤੁਸੀਂ ਸਟੱਕ ਹੈਗੇ ਆ ਤੁਹਾਡਾ ਕੋਈ ਕੰਮ ਪੂਰਾ ਨਹੀਂ ਹੋ ਰਿਹਾ ਹੈਗਾ ਤੁਹਾਡੇ ਲਾਈਫ ਦੇ ਵਿੱਚ ਪੈਸੇ ਨਹੀਂ ਆ ਰਹੇ ਹੈਗੇ ਤੁਹਾਡੀ ਰਿਲੇਸ਼ਨਸ਼ਿਪ ਦੇ ਵਿੱਚ ਕੋਈ ਇਸ਼ੂ ਚੱਲ ਰਹੀ ਹੈਗੀ ਆ ਵਟ ਹੈਵਰ ਦ ਇਸ਼ੂ ਰਿਮੈਂਬਰ ਦਿਸ ਇਜ਼ ਆਲਵੇਜ਼ ਅ ਰੈਮੇਡੀ ਫੋਰ ਐਵਰੀਥਿੰਗ ਕੋਈ ਵੀ ਮੁਸ਼ਕਿਲ ਕੋਈ ਵੀ ਮੁਸੀਬਤ ਐਡੀ ਵੱਡੀ ਨਹੀਂ ਹੈਗੀ ਇੰਨੀ ਮੁਸ਼ਕਿਲ ਨਹੀਂ ਹੈਗੀ ਕਿ ਜਿਹਦਾ ਉਪਾਅ ਨਾ ਹੋ ਸਕੇ Sometimes it's a simple remedy you have to do, sometimes it's something a bit more stronger. But je already thanu koi upaa ditta gaya hai tusi make sure karo ki tusi apne pure niyam rakh ke us upaa nu properly follow karo and it will help you. You know and you will see that change. But je tusi apne velo us upaa nu tusi sahi tarike na kar rahe ho par tusi niyam nahi rakh rahe hage it's not going to give you a 100% effect. Ya fir tusi niyam pure rakh rahe ho par tusi upaa nahi properly kar rahe hage even then it won't give you 100% effect so je tusi chahnde ke os cheez da asar thode utte 100% hove then ohde layi important hai ki tusi right time te right step lena ya and that's going to help you the right way jab tak tusi apne valo bother nahi karde try nahi karde hage oh tak kuch nahi ho sakda hega je tusi kuch karoge ਤਾਂ ਹੀ ਕੁਛ ਬਣੂਗਾ ਅਤੇ ਤਾਂ ਹੀ ਕੁਛ ਹੋਊਗਾ ਰਿਮੈਂਬਰ ਇਟਸ ਯੋਰ ਲਾਈਫ ਯੋਰ ਐਨਰਜੀ ਐਂਡ ਇਸ ਆਪਰਚੂਨਿਟੀ ਟੂ ਮੇਕ ਇਟ ਪਾਵਰਫੁਲ ਇਫ ਯੂ ਆਰ ਅਨਸ਼ੋਰ ਔਰ ਅਨਸਰਟਨ ਅਬਾਊਟ ਐਬਸੋਲੂਟਲੀ ਐਨੀਥਿੰਗ ਸਿੰਪਲੀ ਗਿਵ ਮੀ ਅ ਕਾਲ ਗੈਟ ਇਨ ਟੱਚ ਵਿਦ ਮੀ ਆਸਕ ਮੀ ਐਂਡ ਆਈਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀਵੇਅਰ ਆਈ ਕੈਨ ਪਰ ਯਾਦ ਰੱਖਣਾ ਮੈਂ ਤੁਹਾਡੀ ਮਦਦ ਤੁਹਾਡੀ ਹੈਲਪ ਤਾਂ ਹੀ ਕਰ ਸਕਦੀ ਹੈਗੀ ਹਾਂ ਇਫ ਯੂ ਕਮਿਊਨੀਕੇਟ ਵਿਦ ਮੀ ਲਾਈਵ ਸ਼ੋਅ 'ਚ ਹਿੱਸਾ ਲੈਣਾ ਚਾਹੁੰਦੇ ਹੈਗੇ ਹਾਂ ਇਸ 090 ਨੰਬਰ ਐਟ ਦ ਬੋਟਮ ਆਫ ਦ ਸਕਰੀਨ
ਪਰ ਜੇ ਕਿਸੇ ਵੀ ਰੀਜ਼ਨ ਦੇ ਲਈ ਤੁਸੀਂ ਮੇਰੇ ਨਾਲ ਆਫਰ ਗੱਲ ਕਰਨੀ ਹੈਗੀ ਆ, ਆਪਣੀ ਡੀਟੇਲ ਰੀਡਿੰਗ ਲੈਣਾ ਚਾਹੁੰਦੇ ਹੈਗੇ ਆ, ਦੈਨ ਡੈਫੀਨੇਟਲੀ ਕੋਲ ਦ 0308 ਨੰਬਰ, ਐਸ ਨੰਬਰ 'ਤੇ ਕੋਲ ਕਰਕੇ ਅੱਜ ਦਾ ਦਿਨ ਸਾਨੂੰ ਮਿਸਡ ਕੋਲ ਦੇ ਦਿਉ ਅਤੇ ਕੱਲ੍ਹ ਸਵੇਰ ਨੂੰ ਕੋਈ ਨਾ ਕੋਈ ਤੁਹਾਨੂੰ ਵਾਪਸ ਜ਼ਰੂਰ ਫੋਨ ਕਰ ਲੂਗਾ। ਐਂਡ ਦਿਸ ਇਜ਼ ਫੋਰ ਐਨੀ ਬੋਡੀ ਹੀ ਇਜ਼ ਵਾਚਿੰਗ ਦਿਸ ਸ਼ੋਅ। ਮੈਨੂੰ ਪਤਾ ਔਨਲਾਈਨ ਵੀ ਕਾਫੀ ਲੋਕ ਦੇਖਦੇ ਆ ਸ਼ੋਅ ਨੂੰ, ਐਂਡ ਸੋ ਵੈਦਰ ਯੂ ਵਾਚਿੰਗ ਵਾਇਆ ਫੇਸਬੁੱਕ ਔਰ ਯੂਟਿਊਬ, ਰਿਮੈਂਬਰ ਵਨ ਥਿੰਗ ਦੈਟ ਯੂ ਕੈਨ ਜਸਟ ਗਿਵ ਅਸ ਅ ਮਿਸਡ ਕੋਲ ਐਂਡ ਵੀ ਵਿਲ ਕਾਲ ਯੂ ਬੈਕ। ਆਪਣੇ ਵੱਲੋਂ ਮੈਂ ਪੂਰੀ ਕੋਸ਼ਿਸ਼ ਕਰਦੀ ਹਾਂ ਕਿ ਤੁਹਾਡੀ ਬੈਸਟ ਹੈਲਪ ਜਾਂ ਬੈਸਟ ਮਦਦ ਕਰ ਸਕਾਂ। ਇਨਫੈਕਟ ਆਈ ਟ੍ਰਾਈ ਸੋ ਹਾਰਡ ਕਿ ਮੈਂ ਆਪਣੇ ਵੱਲੋਂ ਮੇਕ ਸ਼ੋਰ ਕਰਦੀ ਹੈਗੀ ਕਿ ਮੈਂ ਤੁਹਾਡੇ ਸਾਹਮਣੇ ਵੀਕ 'ਚ ਇੱਕ ਵਾਰੀ ਨਹੀਂ ਪਰ ਚਾਰ ਵਾਰੀ ਤੁਹਾਡੇ ਸਾਹਮਣੇ ਆਉਂਦੀ ਹੈਗੀ ਹਾਂ। ਜਿੱਦਾਂ ਤੁਸੀਂ ਜਾਣਦੇ ਹੈਗੇ ਹਾਂ ਸੈਟਰਡੇ 12 ਤੋਂ 2 ਤੁਹਾਡੇ ਸਾਹਮਣੇ ਰਹਿੰਦੀ ਹਾਂ, ਟਿਊਜ਼ਡੇ ਰਾਤ ਨੂੰ 9 ਤੋਂ 11, ਵੈਨਸਡੇ ਅਤੇ ਥਰਸਡੇ ਵੀ ਤੁਹਾਡੇ ਸਾਹਮਣੇ 12 ਤੋਂ 2 ਰਹਿੰਦੀ ਹਾਂ। ਵਾਈ? ਬਿਕੋਜ਼ ਆਈ ਵਾਂਟ ਟੂ ਹੈਲਪ ਯੂ ਦ ਬੈਸਟ ਵੇ। ਆਪਣੇ ਵੱਲੋਂ ਆਈ ਡੂ ਮਾਈ ਬੈਸਟ ਟੂ ਹੈਲਪ ਯੂ, ਨਾਓ ਇਜ਼ ਅਪ ਟੂ ਯੂ, ਨਾਓ ਇਜ਼ ਯੋਰ ਚੋਇਸ, ਯੂ ਕੈਨ ਟੇਕ ਦੈਟ ਸਟੈਪ। ਜੇ ਤੁਹਾਨੂੰ ਕਿ ਤੁਸੀਂ ਕਿਸੇ ਵਿੱਚ ਦੇ ਬਾਰੇ 'ਚ ਅਨਸ਼ੋਰ ਜਾਂ ਅਨਸਰਟਨ ਹੈਗੇ ਆ, ਸਿੰਪਲੀ ਗਿਵ ਮੀ ਅ ਕੋਲ। ਸਕਰੀਨ 'ਤੇ ਤੁਹਾਡੇ ਨੰਬਰ ਲਿਖੇ ਆ ਰਹੇ ਨੇ, ਐਸੀ ਨੰਬਰ ਦੇ ਜ਼ਰੀਏ ਮੈਂ ਨਾ ਜੁੜ ਸਕਦੇ ਹੈਗੇ ਹਾਂ। ਲਾਈਵ ਸ਼ੋਅ 'ਚ ਗੱਲ ਕਰਨੀ ਆ, ਹੁਣੇ ਗੱਲ ਕਰ ਲਓ, ਔਰ ਫਿਰ ਗੱਲ ਕਰਨੀ ਹੈ ਅਤੇ ਉਹਦੇ ਮਿਸਡ ਕੋਲ ਦੇ ਦਿਉ। ਸਿੰਪਲ ਐਸ, ਹੁਣ ਇਹ ਤੋਂ ਬੇਸਿਕ, ਇਹ ਤੋਂ ਸਿੰਪਲ ਮੈਂ ਤੁਹਾਨੂੰ ਨਹੀਂ ਕਹਿ ਸਕਦੀ ਹੈਗੀ, ਬਿਕੋਜ਼ ਇਟਸ ਦ ਈਜ਼ੀਐਸਟ ਸਿੰਪਲੈਸਟ ਵੇ ਆਫ ਗੈਟਿੰਗ ਇਨ ਟੱਚ ਵਿਦ ਮੀ। ਜੇ ਤੁਸੀਂ ਕਿਸੇ ਵੀ ਚੀਜ਼ ਬਾਰੇ 'ਚ ਅਨਸ਼ੋਰ ਜਾਂ ਅਨਸਰਟਨ ਹੈਗੀ ਆ, ਸਿੰਪਲੀ ਲੈਟ ਮੀ ਨੋ ਐਂਡ ਆਈਲ ਡੂ ਮਾਈ ਬੈਸਟ ਟੂ ਹੈਲਪ ਯੂ। ਮੈਨੂੰ ਪਤਾ ਪਾਸਟ ਵਿੱਚ ਮੈਂ ਫੇਸਬੁੱਕ ਮੈਸੇਂਜਰ ਦੇ ਜ਼ਰੀਏ ਤੁਹਾਡੀ ਕਾਫੀ ਜ਼ਿਆਦਾ ਮੈਸੇਜਿਸ ਮੈਂ ਪਹਿਲਾਂ ਕਈ ਵਾਰੀ ਵਿੱਚ ਦੀ ਆਈ ਸੀ ਫਲਿਕਸ ਥਰੂ ਦੈਮ, ਪਰ ਕਾਫੀ ਕੀ ਹੋਣ ਲੱਗ ਗਿਆ ਕਿ ਕਾਫੀ ਜ਼ਿਆਦਾ ਲੋਕ ਮੈਸੇਜਿਸ ਇੱਦਾਂ ਦੇ ਪਾਉਣ ਲੱਗ ਗਏ ਕਿ ਜਿਹਦੇ ਵਿੱਚ ਉਹ ਕਹਿੰਦੇ ਕਿ ਆਰਤੀ ਜੀ ਸਾਡੇ ਕੋਲ ਆਹ ਪ੍ਰੋਬਲਮ ਆ, ਸਾਨੂੰ ਇਹਦਾ ਸੋਲਿਊਸ਼ਨ ਦੱਸ ਦਿਉ। ਐਂਡ ਯੂ ਨੋ ਆਈ ਕਾਂਟ ਡੂ ਅ ਰੀਡਿੰਗ ਵਾਇਆ ਫੇਸਬੁੱਕ ਮੈਸੇਂਜਰ, ਇਟਸ ਜਸਟ ਨੋਟ ਪੋਸੀਬਲ ਫੋਰ ਮੀ ਟੂ ਡੂ ਦੈਟ। ਸੋ ਉਹਦੇ ਲਈ ਇੰਪੋਰਟੈਂਟ ਇਹ ਹੈਗਾ ਕਿ ਐਟ ਦ ਮੋਮੈਂਟ ਵੀ ਨੋਟ ਟੇਕਿੰਗ ਐਨੀ ਮੈਸੇਜਿਸ ਔਨ ਮੈਸੇਂਜਰ। ਐਂਡ ਫੇਸਬੁੱਕ ਦੇ ਵਿੱਚ ਕੁਝ ਚੇਂਜਿਸ ਵੀ ਆਈਆਂ ਹੈਗੀਆਂ ਆ, ਸੋ ਯੂ ਨੋ ਇਫ ਯੂ ਗੋ ਟੂ ਦ ਪਬਲਿਕ ਫਿਗਰ ਪੇਜ, ਦੈਟ ਜਸਟ ਲਾਈਕ ਦੈਟ ਪੇਜ ਐਂਡ ਦੈਨ ਯੂ ਕੈਨ ਫੋਲੋ ਦ ਲੇਟੈਸਟ ਅਪਡੇਟਸ, ਸੋ ਡੂ ਬੇਅਰ ਦੈਟ ਇਨ ਮਾਈਂਡ। ਦੂਸਰੀ ਚੀਜ਼ ਤੁਸੀਂ ਇਹਦਾ ਜ਼ਰੂਰ ਖਿਆਲ ਰੱਖਣਾ ਹੈਗਾ ਆ ਕਿ ਜੇ ਤੁਸੀਂ ਮੈਨੂੰ ਕੋਈ ਮੈਸੇਜ ਭੇਜਣਾ ਚਾਹੁੰਦੇ ਆ ਐਂਡ ਯੂ ਵਾਂਟ ਮੀ ਟੂ ਰੀਡ ਦੈਟ ਮੈਸੇਜ, ਦੈਨ ਦ ਬੈਸਟ ਵੇ ਇਜ਼ ਟੂ ਡ੍ਰੌਪ ਮੀ ਐਨ ਈਮੇਲ। ਉਹਦੇ ਲਈ ਮੈਨੂੰ ਈਮੇਲ ਪਾ ਦਿਉ ਐਂਡ ਆਈ ਡੂ ਮਾਈ ਬੈਸਟ ਟੂ ਹੈਲਪ ਯੂ। ਜੇ ਤੁਸੀਂ ਮੇਰਾ ਈਮੇਲ ਐਡਰੈਸ ਲੈਣਾ ਚਾਹੁੰਦੇ ਹੈਗੇ ਆ ਜਾਂ ਮੇਰਾ ਨਾਮ ਜਾਂ ਸ਼ੋਅ ਦਾ ਨਾਮ ਤੁਸੀਂ ਔਨਲਾਈਨ ਟਾਈਪ ਕਰੋ, ਤੁਹਾਨੂੰ ਮਿਲ ਜੂਗਾ, ਨਹੀਂ ਤਾਂ ਤੁਸੀਂ ਸਾਨੂੰ ਮਿਸਡ ਕੋਲ ਦੇ ਦਿਉ ਆਹ 0208 ਨੰਬਰ 'ਤੇ। ਐਂਡ ਟੁਮਾਰੋ ਮੋਰਨਿੰਗ ਸਮਰੀ ਫੋਰ ਮਾਈ ਟੀਮ ਵਿਲ ਕੋਲ ਯੂ ਬੈਕ, ਜਦੋਂ ਤੁਸੀਂ ਉਹਨਾਂ ਨਾਲ ਗੱਲ ਕਰਾਂਗੇ ਆਸਕਿੰਗ ਫੋਰ ਮਾਈ ਈਮੇਲ ਐਡਰੈਸ ਐਂਡ ਦੇ ਵਿਲ ਗਿਵ ਯੂ ਦ ਈਮੇਲ ਐਡਰੈਸ। ਪਰ ਯਾਦ ਰੱਖਣਾ, ਈਵਨ ਇਫ ਯੂ ਈਮੇਲ ਮੀ ਤਾਂ ਤੁਸੀਂ ਮੈਨੂੰ ਈਮੇਲ ਦੇ ਜ਼ਰੀਏ ਤੁਸੀਂ ਆਪਣੇ ਬਾਰੇ ਕੋਈ ਪਰਸਨਲ ਸਵਾਲ ਜਾਂ ਪਰਸਨਲ ਕੁਐਸਚਨ ਪੁੱਛਦੇ ਹੈਗੇ ਆ ਕਿ ਯੂ ਨੋ ਵੈਨ ਵਿਲ ਆਈ ਗੈਟ ਮੈਰਿਡ ਔਰ ਹਮ ਯੂ ਨੋ ਵੈਨ ਵਿਲ ਆਈ ਬੀ ਏਬਲ ਟੂ ਬਾਏ ਮਾਈ ਨਿਊ ਹਾਊਸ, ਐਨੀਥਿੰਗ ਲਾਈਕ ਦੈਟ, ਦੈਨ ਓਬਵੀਅਸਲੀ ਆਈ ਵਿਲ ਨੀਡ ਟੂ ਮੇਕ ਸ਼ੋਰ ਦੈਟ ਆਈ ਡੂ ਅ ਡੀਟੇਲਡ ਰੀਡਿੰਗ ਫੋਰ ਯੂ ਫਸਟ, ਤਾਂ ਹੀ ਮੈਂ ਤੁਹਾਡੀ ਮਦਦ ਜਾਂ ਤੁਹਾਡੀ ਹੈਲਪ ਕਰ ਸਕੂੰਗੀ। ਵਿਦਆਊਟ ਡੂਇੰਗ ਦ ਰੀਡਿੰਗ ਇਜ਼ ਨੋਟ ਗੋਇੰਗ ਟੂ ਬੀ ਪੋਸੀਬਲ ਫੋਰ ਮੀ ਟੂ ਹੈਲਪ ਯੂ। ਸੋ ਐਸ ਚੀਜ਼ ਦਾ ਤੁਸੀਂ ਜ਼ਰੂਰ ਖਿਆਲ ਰੱਖਣਾ ਹੈਗਾ ਆ, ਤਾਂ ਰਿਮੈਂਬਰ ਕਿ ਜੇ ਤੁਸੀਂ ਕੋਈ ਪਰਸਨਲ ਸਵਾਲ ਪੁੱਛਣਾ ਹੈਗਾ ਜਾਂ ਪਰਸਨਲ ਕੁਐਸਚਨ ਪੁੱਛਣਾ ਹੈਗਾ ਆ, ਦੈਨ ਯੂ ਦ ਬੈਸਟ ਥਿੰਗ ਵੁੱਡ ਬੀ ਸਿੰਪਲੀ ਟੂ ਗਿਵ ਅਸ ਅ ਮਿਸ ਕੋਲ, ਸਪੀਕ ਟੂ ਅਸ ਆਫ ਏ, ਤਾਂ ਕਿ ਮੇਰੀ ਟੀਮ ਤੁਹਾਡੀ ਹੈਲਪ ਕਰ ਸਕੇ, ਤੁਹਾਡੀ ਮਦਦ ਕਰ ਸਕੇ। ਫਿਰ ਅਸੀਂ ਤੁਹਾਡੇ ਡੇਟ, ਟਾਈਮ, ਜਗ੍ਹਾ ਸਾਰਾ ਕੁਛ ਅਰੇਂਜ ਕਰ ਦਾਂਗੇ ਤਾਂ ਕਿ ਮੈਂ ਤੁਹਾਡੀ ਡੀਟੇਲ ਰੀਡਿੰਗ ਕਰ ਸਕਾਂ। ਡੀਟੇਲ ਰੀਡਿੰਗ ਕਰਕੇ ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ, ਤੁਹਾਡੀ ਹੈਲਪ ਮੈਂ ਜ਼ਰੂਰ ਕਰੂੰਗੀ। ਸੋ ਪਲੀਜ਼ ਡੀ ਬੇਅਰ ਦਿਸ ਇਨ ਮਾਈਂਡ। ਚਲੋ ਹੁਣ ਮੈਂ ਜਾ ਰਹੀ ਹੈਗੀ ਹਾਂ ਇੱਕ ਬਹੁਤ ਛੋਟੇ ਬ੍ਰੇਕ 'ਤੇ, ਆਈ ਸੀ ਯੂ ਗਾਇਜ਼ ਆਫਟਰ ਅ ਵੈਰੀ ਸ਼ੋਰਟ ਬ੍ਰੇਕ। ਥੈਂਕ ਯੂ। Of always running out of data? Don't worry, we've got you covered. With Leica Mobile's UK Plan Ultra, you get a phone busting 15 gigabytes of data, unlimited UK minutes and texts, and 100 international minutes for just £12 for 30 days. That's a limited time offer of over 50% off when bought online with a new SIM order. That's big data and big value. Visit leicamobile.co.uk today to see the full offer. Terms and conditions apply. हजारों लोग हर रोज सुबह से रात तक कभी न कभी एमए टीवी जरूर देखते हैं। दे माइट बी योर फ्यूचर कस्टमर्स बट यू हैव टू टेल देम अबाउट योर प्रोडक्ट्स एंड सर्विसेज। लेट्स ग्रो योर बिजनेस विथ एमए टीवी। एडवर्टाइज, प्रमोट एंड मार्केट योर प्रोडक्ट एंड सर्विसेज ऑन एमए टीवी। कॉल एमए टीवी सेल्स ऑन 07970-337036 और 0208-795-0026. Hi, this is Chef Dipna from the Brilliant in Southall.
Our newly refurbished banqueting suite is now open. With a private car park and a tailor-made menu devised by me, we cater to your every requirement. The suite accommodates up to 180 guests. So whether it's a shogun, chunni, pre-wedding get-together, celebration, or corporate event, we have packages to suit all. Voted as Ramsay's best restaurant, we endeavor to bring you a dining experience nothing less than brilliant. So come, be part of my brilliant family. हेस्टन हाइड वेस्ट लंदन के सबसे शानदार होटल्स में से एक विथ 303 एयर कंडीशन रूम्स एंड स्वीट्स वन ऑफ द लार्जेस्ट बैंक्वेट स्पेसेस इन लंदन मीटिंग रूम फॉर अप टू 1200 पीपल कॉन्फ्रेंसेस म्यूजिकल फंक्शन वेडिंग्स या कोई भी गैदरिंग मनपसंद भोजन शानदार आयोजन और बेहतरीन वेन्यू 400 गाड़ियों की पार्किंग के साथ Heston Hyde. For bookings, call 0208-572-1818. Skylink Travel and Tours, Yatrana Specialist, Kailash, Mansarovar, Chardham, Amarnath, and 208-902-3007. Athwa visit karo hindupilgrimage.co.uk. Skylink Travel and Tours, Yatrana Specialist. वसीयतनामा और ट्रस्ट बनाने के साथ ही आप अपने परिवार और जायदाद की हिफाजत हमेशा के लिए कर सकते हैं एबेकस विल्स एंड ट्रस्ट माहिर हैं। विल्स और ट्रस्ट लिखने में इनहेरिटेंस टैक्स प्लानिंग और पावर ऑफ अटर्नी बनाने में हमारी लीगल टीम आपकी कागजी कार्रवाई आपके हालात और जरूरत के मुताबिक बनाते हैं आप ही की मदद करने के लिए है यहाँ ऑन 0845-025-0000 स्कूल जाना तो एक सपना था रोज देखता उस खाने वाली गाड़ी को सबको बढ़िया खाना खुशी होती थी देखकर फिर वो दिन आया जब मैं भी गया स्कूल लगा कि सपने देखने की ताकत मिल गई हो अरे पेट भरा हो तो पूरा ध्यान पढ़ाई में रहेगा ना प्रार्थना करता हूँ कि वो खाने वाली गाड़ी हमेशा स्कूल आती रहे थैंक यू अक्षय पात्र आइए हाथ बटाइए ताकि भारत में 16 लाख से भी ज्यादा बच्चों को स्कूल में पौष्टिक खाना मिलता रहे Hey guys, I'm Imran Khan. And this is Kareena Kapoor. Keep watching Kismat Karma. With Arti. Insane. ਨਮਸਕਾਰ ਜੀ ਸਤਿ ਸ਼੍ਰੀ ਅਕਾਲ ਜੀ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਇਆ ਹੋਗਾ ਤੁਹਾਨੂੰ ਸਾਰਿਆਂ ਨੂੰ ਯਾਦ ਰੱਖਦੇ ਕਿ ਤੁਸੀਂ ਅਜੇ ਵੀ ਲਾਈਵ ਇੰਟਰੈਕਟਿਵ ਸ਼ੋਅ 'ਚ ਹਿੱਸਾ ਲੈਣਾ ਚਾਹੁੰਦੇ ਹੈਗੇ ਹਾਂ ਸਿੰਪਲੀ ਗਿਵ ਮੀ ਅ ਕੋਲ ਗੈਟ ਇਨ ਟੱਚ ਵਿਦ ਮੀ ਆਸਕ ਮੀ ਐਂਡ ਆਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਆਈ ਕੈਨ ਯਾਦ ਰੱਖਣਾ ਮੈਂ ਤੁਹਾਡੀ ਮਦਦ ਤੁਹਾਡੀ ਹੈਲਪ ਤਾਂ ਹੀ ਕਰ ਸਕਦੇ ਹੈ ਕਿ ਇਫ ਯੂ ਕਮਿਊਨੀਕੇਟ ਵਿਦ ਮੀ ਜਦ ਤੱਕ ਤੁਸੀਂ ਮੈਨੂੰ ਦੱਸਦੇ ਨਹੀਂ ਹੈ ਮੈਨੂੰ ਕਹਿੰਦੇ ਨਹੀਂ ਹੈਗੇ ਕਿ ਆਰਤੀ ਜੀ ਇੱਥੇ ਆ ਪ੍ਰੋਬਲਮ ਆਈ ਇੱਥੇ ਆ ਉਲਝਣਾ ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ ਇਟਸ ਯੋਰ ਲਾਈਫ ਯੋਰ ਐਨਰਜੀ ਇਨ ਇਸ ਅਪ ਟੂ ਯੂ ਟੂ ਸੋਰਟ ਇਟ ਆਊਟ ਜੇ ਤੁਸੀਂ ਕਿਸੇ ਵੀ ਚੀਜ਼ ਦੇ ਬਾਰੇ ਚ ਅਨਸ਼ੋਰ ਜਾਂ ਅਨਸਰਟਨ ਹੈਗੇ ਆ ਸਿੰਪਲੀ ਗਿਵ ਮੀ ਅ ਕਾਲ ਆਸਕ ਮੀ ਐਂਡ ਆਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਆਈ ਕੈਨ ਰਿਮੈਂਬਰ ਦਿਸ ਜੇ ਤੁਸੀਂ ਚਾਹੁੰਦੇ ਕਿ ਮੈਂ ਤੁਹਾਡੀ ਮਦਦ ਕਰਾਂ ਤੁਹਾਡੀ ਹੈਲਪ ਕਰਾਂ ਆਈ ਹੈਵ ਟੂ ਡੂ ਅ ਰੀਡਿੰਗ ਇਨ ਆਰਡਰ ਟੂ ਹੈਲਪ ਯੂ ਬਿਨਾਂ ਰੀਡਿੰਗ ਕੀਤੇ ਮੈਂ ਤੁਹਾਡੀ ਮਦਦ ਨਹੀਂ ਕਰ ਸਕਦੀ ਬਿਕੋਜ਼ ਦੈਨ ਇਟ ਵੁੱਡ ਬੀ ਗੈਸ ਵਰਕ ਐਂਡ ਐਜ ਯੂ ਨੋ ਮੇਰੇ ਕੋਲ ਖੁਦ ਆਪਣੀ ਕੋਈ ਨੌਲੇਜ ਨਹੀਂ ਹੈਗੀ ਜੋ ਵੀ ਕੁਛ ਮੇਰਾ ਪਰਮਾਤਮਾ ਮੇਰਾ ਰੱਬ ਮੈਨੂੰ ਦੱਸਦਾ ਮੈਨੂੰ ਕਹਿੰਦਾ ਆ ਉਹੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੈਗੀ ਹਾਂ ਸੋ ਆਮ ਜਸਟ ਅ ਮੈਸੇਂਜਰ ਹੈ ਪਰ ਜੋ ਵੀ ਕੁਛ ਮੇਰਾ ਪਰਮਾਤਮਾ ਮੇਰਾ ਰੱਬ ਮੈਨੂੰ ਦੱਸਦਾ ਆ ਉਹੀ ਚੀਜ਼ ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ ਬਟ ਇਨ ਓਰਡਰ ਫੋਰ ਮੀ ਟੂ ਸ਼ੇਅਰ ਦੈਟ ਇਨਫੋਰਮੇਸ਼ਨ ਆਈ ਨੀਡ ਟੂ ਮੇਕ ਸ਼ੋਅ ਆਈ ਡੂ ਅ ਰੀਡਿੰਗ ਫੋਰ ਯੂ ਦੈਟਸ ਵਾਈ ਦਿਸ ਸਪਿਰਿਚੁਅਲ ਐਨਰਜੀ ਰੀਡਿੰਗ ਇਜ਼ ਵੈਰੀ ਵੈਰੀ ਇੰਪੋਰਟੈਂਟ ਜਦੋਂ ਅਸੀਂ ਆਪਣੇ ਵੱਲੋਂ ਆਹ ਸਪਿਰਿਚੁਅਲ ਐਨਰਜੀ ਰੀਡਿੰਗ ਕਰਦੇ ਹੈਗੇ ਹਾਂ ਇਟਸ ਅ ਵੈਰੀ ਪਾਵਰਫੁਲ ਮੈਥਡ ਆਫ ਅ ਰੀਡਿੰਗ ਇਟਸ ਅ ਵੈਰੀ ਯੂਨੀਕ ਮੈਥਡ ਆਫ ਅ ਰੀਡਿੰਗ ਕਿਉਂਕਿ ਇਹਦੇ ਵਿੱਚ ਅਸੀਂ ਥੋੜ੍ਹੀ ਜਿਹੀ ਵੀ ਨੈਗੇਟਿਵ ਐਨਰਜੀ ਨਹੀਂ ਯੂਜ਼ ਕਰਦੇ ਹੈਗੇ ਆਈ ਨੈਵਰ ਐਵਰ ਆਸਕ ਯੂ ਫੋਰ ਯੋਰ ਪਰਸਨਲ ਡੀਟੇਲਸ ਡੋਂਟ ਨੀਡ ਦੈਟ ਇਨਫੋਰਮੇਸ਼ਨ ਇਨ ਫੈਕਟ ਮੈਂ ਤੁਹਾਨੂੰ ਬਾਰ ਬਾਰ ਕਹਿੰਦੀ ਹਾਂ ਕਿ ਆਪਣਾ ਪਰਸਨਲ ਐਨਰਜੀ ਬਲੂ ਪ੍ਰਿੰਟ ਤੁਸੀਂ ਕਦੇ ਵੀ ਕਿਸੇ ਦੇ ਨਾਲ ਸ਼ੇਅਰ ਨਾ ਕਰੋ ਇਹ ਇੱਕ ਬਹੁਤ ਵੱਡੀ ਮਿਸਟੇਕ ਆ ਜਿਹੜੇ ਕਾਫੀ ਲੋਕ ਬਣਾਉਂਦੇ ਹੈਗੇ ਆ ਸਮਟਾਈਮਸ ਦੇ ਸ਼ੇਅਰ ਦੇ ਫਸਟ ਨੂੰ ਐਨਰਜੀ ਬਲੂ ਪ੍ਰਿੰਟ ਵਿਦ ਆਦਰਸ ਅਤੇ ਫਿਰ ਉਹ ਬਹੁਤ ਵੱਡੀਆਂ ਮੁਸੀਬਤਾਂ 'ਚ ਫਸ ਜਾਂਦੇ ਹੈਗੇ ਆ ਜਦੋਂ ਤੁਸੀਂ ਆਪਣਾ ਪਰਸਨਲ ਐਨਰਜੀ ਬਲੂ ਪ੍ਰਿੰਟ ਰੋਂਗ ਪੀਪਲ ਦੇ ਨਾਲ ਸ਼ੇਅਰ ਕਰ ਲੈਂਦੇ ਹੈਗੇ ਆ ਦੈਨ ਅਨਫੋਰਚੁਨੇਟਲੀ ਦਿਸ ਪੀਪਲ ਕੈਨ ਮੈਨੀਪੂਲੇਟ ਯੋਰ ਐਨਰਜੀ
उन्हें काफ़ी ज़्यादा एनर्जी प्रैक्टिशनर्स का मानना है कि कुछ चीज़ा यहोजियाँ होंगे है कि जिदे नाल जे थोड़ा पर्सनल एनर्जी ब्लू प्रिंट कनैक्टिड हैगा या इट कैन अफेक्ट यू इन अ वेरी नैगेटिव वे. सो ये चीज़ा का थानू परहेज करना चाहिए. नाउ व्हाट आर द आइटम्स दैट यू नीड टू बी केयरफुल ऑफ. तुसी अपना पर्सनल जिदा अपनी पर्सनल डिटेल्स तुसी कदे किसी नाल शेयर नहीं करनी. दिस कुड बी योर नेम, थोड़ा पूरा नाम, थोड़े पेरेंट्स का नाम. नॉर्मली जो सिर्फ नाम के उत्ते कोई बंदिश कोई पाने की कोशिश करता है वो थोड़ा नाम, थोड़े पेरेंट्स का नाम, खास करके थोड़ी मदर का नाम वो थोड़े को जरूर लैनगे कि जिदे फिर उन्होंने लिए बंदिश पानी थोड़ी जी सौखी हो जाती हैगी. दूसरी चीज़ तुसी अपने वालों ये मेक श्योर करनी हैगी कि जे थोड़े पाए हुए कपड़े हैगे आ डोंट जस्ट गिव दम टू एनी वन. इफ यू नो कि हाँ इस परसन ने जेन्यूनली जिदा इनू चैरिटी यूज़ करना या किसी होर चीज़ से यूज़ करना है फिर ना, पर जे थानू पता है कि एस परसन ने इनू एस चीज़ के लिए नहीं शुरू यूज़ करना या चैरिटी के लिए नहीं यूज़ करना, पर थानू पता कि यह परसन शायद नैगेटिव एनर्जी मनीपुलेट करता या नैगेटिव एनर्जी के नाल डील करता है, दैन डोंट शेयर योर इनफॉर्मेशन विद दिस पीपल. जस्ट डोंट डू इट. वह कोई फायदा नहीं है. थोड़े पाए हुए कपड़े, थोड़े बाल, थोड़े योर नेल क्लिपिंग्स, योर नेल्स, वेरी वेरी इंपॉर्टेंट टू मेक श्योर दैट दीज थिंग्स डोंट फॉल इनटू द रोंग हैंड्स. दैट्स वाई जे साडे बजुर्ग आ उन्होंने पहला तो ही काफ़ी इदा दिन चीज़ा नियमों के ही बनाती कस्टम्स के ही बनाती कि जिद इंसान पहला तो ही केयरफुल होना शुरू कर दे. सिर्फ पहला तो ही काफ़ी इदा के कस्टम्स पहला तो ही सके, पर अनफॉर्चुनेटली एज टाइम प्रोग्रेस विद हैज टाइम मूव फॉरवर्ड पीपल फॉरगॉट द रीजन बिहाइंड इट एंड इट जस्ट बिकेम अ मिथ एंड नाउ इट्स जस्ट लाइक अ लॉन्ग लॉन्ग ओल्ड मिथ ओल्ड स्टोरी एंड पीपल हैव स्टॉप्ड फॉलोइंग सर्टन थिंग्स. दैट्स वाई तुम जो नोटिस करेंगे जिन्ना हूँ तुम नैगेटिव एनर्जी के बारे में सुनते हैं उन्हें शायद पहले तुम कभी सुनिया होगा, पर सर्टन थिंग्स आर कमिंग फॉरवर्ड. मेरे सामने किन्नी बारी लोग मैंने आके कहते कि आरती पुत सानू पता नहीं सीगा कि साढ़े ते केरी यू नो केरी चीज़ का साया हैगा, केरी नैगेटिव एनर्जी हैगी जब तक इस तरह शो नहीं देखे यू नो ओपनड आवर आइज, क्योंकि उन्होंने सोचा कि यह तो नॉर्मल आ लाइफ के जिदा इन्ने दुख तो सारे दी आते हैं, इन तकलीफा सारे दी आती है, पर दैट्स नॉट द केस. जे थोड़ी जिंदगी दे विच इह दुख आ रहे हैं, तकलीफा आ रही है, प्रॉब्लम आ रही है, तो बार बार आ रही है, तुसी ए ना सोचो कि यह शायद थोड़े दुखों का कोटा हजे भरिया नहीं है. जे तुसी किसी का बुरा नहीं किया, तुसी किसी ना गलत नहीं किया, तो थोड़े नाल बुरा हो रहा या गलत हो रहा या देन समथिंग इज़ रोंग इन द इक्वेजन. एंड इफ समथिंग इज़ रोंग इन द इक्वेजन यू नीड टू राइट द रोंग बेसिकली. यदा मतलब कि यह थोड़े बुरे कर्म नहीं है, थोड़े मंदे कर्म नहीं है जो थोड़े सामने आ रहे हैं, फिर यह है कि चीज़ किसी ने थोड़ी एनर्जी मैनिपुलेट की आ, थोड़ी एनर्जी को चेंज किया गया है या थोड़े ते कोई बंदिश या रुकावट आई गई हैगी आ. यह जे आई गई आ सानू किदा पता लगेगा इहदियां निशानियां की हुंदियां हैगियां आ. हुण असीं उहनां दी निशानियां दे बारे च गल करदे आ. देयर कुड बी सो मैनी डिफरेंट सिमटम्स एंड क्योंकि इह जिहड़ियां निशानियां हुंदियां दे कैन ओवरलैप विद अदर थिंग्स एज वैल. दैट्स वाई काफ़ी बारी लोग इन्हों इगनोर कर देंगे या मिस कर देंगे है या उस वेले ध्यान नहीं देंगे कि जिस वेले प्रॉब्लम आती हैगी. हुण जे तां कोई बहुत स्ट्रोंग नैगेटिव एनर्जी होवे, कोई बहुत स्ट्रोंग कोई डार्क एनर्जी होवे, किन्नी केसिस विच लोगों नू कई बारी अपने घर दे विच खून दे छिट्टे नज़र आते हैं यू नो एंड दे डो उस वेले उन्होंने मन से उन्होंने दिमाग से पता नहीं की पर्दा पै जाता है कि वह सोचते हैं कि वह छिट्टे आए आ तो उन्होंने उसी वेले साफ कर देंगे, पूंझ देंगे, क्लीन कर देंगे है. एंड आई थिंक ओके आउट ऑफ साइट आउट ऑफ माइंड. पर उन्होंने मन च उस वेले नहीं यह गल आती कि हाए कितों आए आ, किदा आए आ यू नो. दूसरी चीज़ें लोग कई बार नोटिस करते हैं, खास करके कपड़िया के लोग नोटिस करते हैं कि छोटिया छोटिया मोरियां होंदिया है, स्मॉल होल्स या कपड़े कोई डैमेज किया हों उन्होंने छोटिया छोटिया मोरिया होंदिया है. दैट्स अ वेरी स्ट्रोंग टाइप ऑफ अ नैगेटिव एलीमेंट इज वैल यू नो. कई बार लोगों को यह नोटिस करते हैं कि या तो उन्होंने बाल बिल्कुल नॉर्मल होंगे है या कई बार जो सवेर चैक करते हैं या देखते अपने बालों वो बिच दी या तो कट्टे हुए होंगे है या फिर जले हुए होंगे है. इट्स लाइक ओ मीन्स लाइक सिंज्ड और सिज़ल्ड. सो थोड़े जे रफ फील होंगे, पर जब तुम उन्होंने टच करते हैं वह जिदा थले गिर जाते हैं. सो कुछ लोगों के बालों के नाल ये भी कनैक्शन होंगे क्योंकि उन्होंने बाल बहुत ज़्यादा झड़ने शुरू हो जाते हैं. सो लॉट ऑफ हैवी हेयर लॉस.
ਆਮ ਡੈਫੀਨੇਟਲੀ ਕਿਉਂਕਿ ਇਹਦਾ ਕਨੈਕਸ਼ਨ ਤੁਹਾਡੀ ਹੈਲਥ ਦੇ ਨਾਲ ਤੁਹਾਡੀ ਵੈਲਬੀਂਗ ਦੇ ਨਾਲ ਵੀ ਹੋ ਸਕਦਾ ਹੈਗਾ ਆ ਰੱਬ ਨਾ ਕਰੇ ਬਟ ਇਫ ਯੂ ਆਰ ਸਫਰਿੰਗ ਵਿਦ ਹੈਵੀ ਹੇਅਰ ਲੋਸ ਸਭ ਤੋਂ ਪਹਿਲਾਂ ਤਾਂ ਆਪਣੇ GP ਦੇ ਕੋਲ ਜਾਓ ਡਾਕਟਰ ਦੇ ਕੋਲ ਜਾਓ ਪਰ ਜੇ ਉਸ ਪਾਸੇ ਯੂਵ ਗੋਟ ਦਾ ਓਲਖਲੇ ਹੈ ਤਾਂ ਤੁਹਾਨੂੰ ਹਜੇ ਵੀ ਲੱਗਦਾ ਕਿ ਸ਼ਾਇਦ ਕੋਈ ਨੈਗੇਟਿਵ ਐਲੀਮੈਂਟ ਨਾ ਹੋਵੇ ਦੈਨ ਡੈਫੀਨੇਟਲੀ ਤੁਸੀਂ ਆਪਣੀ ਰੀਡਿੰਗ ਕਰਵਾ ਸਕਦੇ ਹੈਗੇ ਆ ਲੈਟਸ ਚੈੱਕ ਯੋਰ ਐਨਰਜੀ ਫਾਇੰਡ ਆਊਟ ਵਾਟਸ ਗੋਇੰਗ ਔਨ ਫੋਰ ਯੂ ਐਂਡ ਦੈਨ ਵੀ ਕੈਨ ਟੇਕ ਥਿੰਗਸ ਫੋਰਵਰਡ ਫਰੋਮ ਦੇ ਇਹਦੇ ਹੋਰ ਵੀ ਸਿੰਪਟਮਸ ਹੁੰਦੇ ਆ ਕਿ ਤੁਹਾਡੇ ਘਰ ਦੇ ਵਿੱਚ ਜੇ ਤੁਸੀਂ ਕੋਈ ਫਰੈਸ਼ ਫਰੂਟ ਫਰੈਸ਼ ਵੈਜੀਟੇਬਲਸ ਰੱਖਦੇ ਆ ਕੋਈ ਫਲਾਵਰਸ ਜਾਂ ਪਲਾਂਟਸ ਰੱਖਦੇ ਹੈਗੇ ਆ ਜਾਂ ਤੁਸੀਂ ਖਾਣਾ ਬਣਾ ਕੇ ਰੱਖਿਆ ਹੋਇਆ ਹੈਗਾ ਆ ਫੂਡ ਗੋਜ਼ ਆਫ ਵੈਰੀ ਕੁਇਕਲੀ ਦੁੱਧ ਜਿਹੜਾ ਫਰਿੱਜ ਵਿੱਚ ਪਿਆ ਆ ਫਰਿੱਜ ਵਿੱਚ ਪਿਆ ਪਿਆ ਖਰਾਬ ਹੋ ਜਾਂਦਾ ਹੈਗਾ ਹਜੇ ਉਹਦੀ ਯੂਜ਼ ਬਾਈ ਡੇਟ ਨਹੀਂ ਜਾਂਦੀ ਪਰ ਉਹ ਤਾਂ ਵੀ ਖਰਾਬ ਹੋ ਜਾਂਦਾ ਹੈਗਾ ਆ ਫੂਡ ਜਿਹੜਾ ਤੁਸੀਂ ਸਵੇਰ ਨੂੰ ਬਣਾਇਆ ਸ਼ਾਮ ਨੂੰ ਉਹ ਦਾਲ ਸਬਜ਼ੀ ਖਰਾਬ ਹੋ ਜਾਂਦੀ ਹੈਗੀ ਆ ਵਾਈ ਡਸ ਦੈਟ ਹੈਪਨ ਸਮਟਾਈਮਸ ਇਨ ਨੈਗੇਟਿਵ ਐਲੀਮੈਂਟ ਇਫੈਕਟ ਇਜ਼ ਵੈਰੀ ਪਾਵਰਫੁਲ ਵੈਰੀ ਸਟਰੋਂਗ ਅਤੇ ਉਹ ਤੋਂ ਬਚਣਾ ਬਹੁਤ ਜ਼ਰੂਰੀ ਹੁੰਦਾ ਆ ਦੂਸਰੇ ਉਹਦੇ ਸਿਮਟਮਸ ਇਹ ਹੁੰਦੇ ਹੈਗੇ ਕਿ ਕਈ ਵਾਰੀ ਤੁਸੀਂ ਘਰ ਦੀ ਜਿੰਨੀ ਮਰਜ਼ੀ ਸਫਾਈ ਕਰ ਲਓ ਸਮਟਾਈਮਸ ਸਰਟਨ ਏਰੀਆਜ਼ ਇਨ ਯੋਰ ਹੋਮ ਔਰ ਸਮਟਾਈਮਸ ਜਸਟ ਰੈਂਡਮਲੀ ਇਨ ਯੋਰ ਹੋਮ ਦੇ ਵਿਲ ਬੀ ਅ ਵਿਫ ਆਫ ਵੈਰੀ ਹੋਰਿਬਲ ਸਮੈਲ ਇੱਦਾਂ ਦੀ ਸਮੈਲ ਆਉਂਦੀ ਹੈ ਕਈ ਵਾਰੀ ਤਾਂ ਇੱਦਾਂ ਦੀ ਸਮੈਲ ਆਉਂਦੀ ਕਿ ਜਿੱਦਾਂ ਕੋਈ ਟੋਇਲਟ ਬਲੋਕਡ ਹੈਗੀ ਆ ਜਾਂ ਕੋਈ ਗਟਰ ਓਪਨ ਹੈਗਾ ਆ ਉਹ ਇਸ ਸਮਟਾਈਮਸ ਇਜ਼ ਅ ਵੈਰੀ ਡੈਂਸ ਸਮੈਲ ਐਸ ਇਫ ਲਾਈਕ ਸਮਨਸ ਫੋਲਨ ਸਿੱਖ ਹੋ ਮੇ ਬੀ ਸਮਨਸ ਈਵਨ ਵੋਮਿਟਿਡ ਯੂ ਨੋ ਇੱਦਾਂ ਦੀ ਸਮੈਲ ਆਉਂਦੀ ਹੈਗੀ ਐਂਡ ਇਜ਼ ਵੈਰੀ ਸਟਰੋਂਗ ਕਈ ਵਾਰੀ ਤਾਂ ਸਟਰੋਂਗ ਸਮੈਲ ਥੋੜ੍ਹੀ ਦੇਰ ਦੇ ਲਈ ਰਹਿੰਦੀ ਆ ਕਈ ਵਾਰੀ ਇੱਦਾਂ ਰਹਿੰਦੀ ਕਿ ਥੋੜ੍ਹੇ ਸੈਕਿੰਡਸ ਦੇ ਲਈ ਉੱਥੇ ਹੁੰਦੀ ਆ ਫਿਰ ਉਹ ਚਲੇ ਜਾਂਦੀ ਹੈਗੀ ਆ ਜੇ ਇਹੋ ਜਿਹੀਆਂ ਸਮੈਲ ਤੁਹਾਡੇ ਘਰ ਦੇ ਵਿੱਚ ਇੱਕਦਮ ਆਉਣ ਲੱਗ ਗਈਆਂ ਯੂ ਨੋ ਕਿ ਸਾਡੇ ਘਰ 'ਚ ਸਫਾਈ ਆ ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ ਕੋਈ ਡਰੇਨ ਕੋਈ ਗਟਰ ਬਲੋਕਡ ਨਹੀਂ ਹੈਗਾ ਦੈਨ ਆਈ ਵੁੱਡ ਸੇ ਟੂ ਯੂ ਡੈਫੀਨੇਟਲੀ ਇਨਵੈਸਟੀਗੇਟ ਦ ਮੈਟਰ ਕਿਉਂਕਿ ਇਹ ਜਿਹੜੀ ਨਿਸ਼ਾਨੀਆਂ ਹੁੰਦੀਆਂ ਹੈਗੀਆਂ ਦੀਸ ਆਰ ਆਫ ਵੈਰੀ ਡਾਰਕ ਟਾਈਪਸ ਆਫ ਐਂਟੀਟੀਜ਼ ਸੋ ਉਹ ਤੋਂ ਬਚਣਾ ਸਾਡੇ ਲਈ ਬਹੁਤ ਜ਼ਰੂਰੀ ਹੁੰਦਾ ਆ ਦੂਸਰੀਆਂ ਜਿਹੜੀਆਂ ਨੈਗੇਟਿਵ ਐਨਰਜੀ ਦੀਆਂ ਨਿਸ਼ਾਨੀਆਂ ਹੁੰਦੀਆਂ ਹੈਗੀਆਂ ਆ ਇਹਦੇ ਜੋ ਸਿਮਟਮਸ ਹੁੰਦੇ ਨੇ ਉਹ ਇਹ ਹੁੰਦੇ ਹੈਗੇ ਆ ਕਿ ਤੁਸੀਂ ਆਲ ਓਵਰ ਸਾਰਿਆਂ ਤੁਸੀਂ ਨੋਟਿਸ ਕਰ ਰਹੇ ਹੈਗੇ ਆ ਕਿ ਤੁਹਾਡਾ ਕੋਈ ਕੰਮ ਨਹੀਂ ਬਣ ਰਿਹਾ ਹੈਗਾ ਇੱਦਾਂ ਹੈ ਕਿ ਕਿਸੇ ਨੇ ਹੱਥ ਬੰਨਤੇ ਤੁਸੀਂ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਡੇ ਕੋਲ ਅੱਗੇ ਜਾ ਨਹੀਂ ਹੁੰਦਾ ਹੈਗਾ ਤੁਸੀਂ ਜਿਹੜਾ ਵੀ ਕੰਮ ਕਰਦੇ ਆ ਹਰ ਇੱਕ ਕੰਮ ਮਿੱਟੀ ਮਿੱਟੀ ਬਣੀ ਜਾਂਦਾ ਹੈਗਾ ਕੋਈ ਕੰਮ ਪੂਰਾ ਨਹੀਂ ਹੁੰਦਾ ਹੈਗਾ ਉਸ ਸਿਚੁਏਸ਼ਨ ਦੇ ਵਿੱਚ ਬੰਦਾ ਕੀ ਕਰੇ ਡੋਂਟ ਗਿਵ ਅਪ ਜੇ ਤੁਸੀਂ ਆਪਣੇ ਉਸ ਸਿਚੁਏਸ਼ਨ ਦੇ ਵਿੱਚ ਹੈਗੇ ਆ ਸਭ ਤੋਂ ਪਹਿਲੀ ਚੀਜ਼ ਤਾਂ ਇਹ ਕਿ ਜੇ ਤੁਸੀਂ ਆਲਰੇਡੀ ਪਰਮਾਤਮਾ ਦਾ ਨਾਮ ਲੈਂਦੇ ਆ ਤੁਸੀਂ ਰੱਬ ਦਾ ਨਾਮ ਲੈਂਦੇ ਆ ਤੁਸੀਂ ਉਹ ਲੈਣਾ ਬੰਦ ਨਾ ਕਰੋ ਤੁਹਾਡੇ ਮਨ ਦੇ ਵਿੱਚ ਆਊਗਾ ਬਾਹਰ ਬਾਹਰ ਆਊਗਾ ਕਿ ਮੈਂ ਰੱਬ ਨੂੰ ਮੰਨਣਾ ਬੰਦ ਕਰ ਦੇਵਾਂ ਜਾਂ ਮੈਂ ਇਸ ਰੱਬ ਦਾ ਨਾਮ ਨਹੀਂ ਲੈਣਾ ਜਾਂ ਮੈਂ ਆਹ ਪਾਠ ਨਹੀਂ ਕਰਨਾ ਸ਼ਾਇਦ ਇਹਦੀ ਵਜ੍ਹਾ ਨਾਲ ਮੇਰਾ ਕੁਛ ਬਣ ਨਹੀਂ ਰਿਹਾ ਹੋ ਨਹੀਂ ਰਿਹਾ ਹੈਗਾ ਕੁਛ ਵੀ ਹੋ ਜਾਵੇ ਤੁਸੀਂ ਆਪਣਾ ਪਰਮਾਤਮਾ ਦਾ ਨਾਮ ਲੈਣਾ ਬੰਦ ਨਾ ਕਰੋ ਉਹਨੂੰ ਛੱਡੋ ਨਾ ਬਿਕੋਜ਼ ਦੈਟਸ ਵਾਟ ਨੈਗੇਟਿਵ ਐਨਰਜੀ ਵਾਂਟਸ ਜਿਹੜੇ ਆ ਸ਼ੈਤਾਨੀਆਂ ਸ਼ਕਤੀਆਂ ਹੁੰਦੀਆਂ ਹੈਗੀਆਂ ਨੈਗੇਟਿਵ ਐਨਰਜੀ ਹੁੰਦੀ ਆ ਇਹੀ ਤਾਂ ਇਹਦਾ ਮਕਸਦ ਆ ਕਿ ਉਹ ਤੁਹਾਨੂੰ ਹਰ ਇੱਕ ਚੀਜ਼ ਜੋ ਤੁਹਾਡਾ ਬਚਾਵ ਕਰ ਸਕਦੀ ਆ ਤੁਹਾਡਾ ਕਵਚ ਬਣ ਸਕਦੀ ਆ ਤੁਹਾਡੇ ਲਈ ਪੋਜ਼ਿਟਿਵ ਹੋ ਸਕਦੀ ਆ ਉਹ ਹਰ ਇੱਕ ਚੀਜ਼ ਦੇ ਕੋਲੋਂ ਤੁਹਾਨੂੰ ਤੋੜ ਦਿੰਦੀ ਆ ਇੱਥੇ ਤੱਕ ਕਿ ਉਹ ਇੱਦਾਂ ਵੀ ਕਰ ਦਿੰਦੀ ਆ ਕਿ ਤੁਹਾਡੇ ਆਪਣੇ ਫੈਮਿਲੀ ਮੈਂਬਰਸ ਦੇ ਨਾਲ ਇੰਨੀ ਅਣਬਣ ਹੋ ਜਾਂਦੀ ਆ ਅਤੇ ਈਵਨ ਯੂ ਵੋਲ ਮੂਵ ਅਵੇ ਫਰੋਮ ਈਚ ਅਦਰ ਕਈ ਵਾਰੀ ਫੈਮਿਲੀ ਮੈਂਬਰਸ ਦੇ ਨਾਲ ਤੁਸੀਂ ਬੋਲਣਾ ਖੁਦ ਬੰਦ ਕਰ ਦਿੰਦੇ ਆ ਜਾਂ ਉਹ ਤੁਹਾਡੇ ਨਾਲ ਬੋਲਣਾ ਬੰਦ ਕਰ ਦਿੰਦੇ ਹੈਗੇ ਆ ਕੁਛ ਨਾ ਕੁਛ ਇੱਦਾਂ ਦਾ ਹੋ ਜਾਂਦਾ ਹੈਗਾ ਕਿ ਬੰਦਾ ਬਿਲਕੁਲ ਕੱਟ ਆਫ ਹੋ ਜਾਂਦਾ ਹੈਗਾ ਸਾਰਿਆਂ ਨਾਲੋਂ ਜੇ ਸਾਰਾ ਦਿਲ ਹੀ ਨਹੀਂ ਕਰਦਾ ਕਿ ਮੈਂ ਬਾਹਰ ਜਾਵਾਂ ਜਾਂ ਮੈਂ ਕਿਸੇ ਨਾਲ ਗੱਲ ਕਰਾਂ ਜਾਂ ਮੈਂ ਕਿਸੇ ਨੂੰ ਕੁਛ ਕਹਾਂ ਜਾਂ ਕੁਛ ਕਰਾਂ ਯੂ ਡੋਂਟ ਫੀਲ ਲਾਈਕ ਡੂਇੰਗ ਐਨੀਥਿੰਗ ਜੇ ਜੋਬ ਹੁੰਦੀ ਆ ਕਿੰਨੇ ਕੇਸਿਸ ਵਿੱਚ ਮੇਰੇ ਸਾਹਮਣੇ ਇਹੋ ਜਿਹੇ ਵੀ ਕੇਸ ਆ ਚੁੱਕੇ ਹੈਗੇ ਆ ਕਿ ਵੇ ਪੀਪਲ ਹੈਵ ਐਕਚੁਲੀ ਕੁਇਟ ਦੇਅਰ ਜੋਬ ਜਸਟ ਰੈਂਡਮਲੀ ਲੈਫਟ ਦੇਅਰ ਜੋਬ ਜਸਟ ਲਾਈਕ ਦੈਟ ਵਾਈ ਨੋਟ ਬਿਕੋਜ਼ ਦੇਅਰ ਇਜ਼ ਅ ਪ੍ਰੋਬਲਮ ਐਟ ਵਰਕ ਬਿਕੋਜ਼ ਦੇ ਜਸਟ ਫੈਲਟ ਲਾਈਕ ਦੇ ਡੋਂਟ ਵਾਂਟ ਟੂ ਵਰਕ ਐਨੀ ਮੋਰ ਯੂ ਨੋ ਹੁਣ ਅੱਜ ਦੀ ਡੇਟ ਦੇ ਵਿੱਚ ਇਨ ਟੂਡੇਜ਼ ਡੇ ਐਂਡ ਏਜ ਇਹ ਕਰਨਾ ਕਿਹਦੇ ਲਈ ਪੋਸੀਬਲ ਆ You know, it's not possible. We've all got rent or mortgages or bills to pay. It's not possible for us to just quit. You know, so, but see, it's all situation which we ekdam edda ho reha hai ga ya, then you know that something is not right. You know, so it is very important hai ga ya, ki when we do a spiritual energy reading, because it looks at you in all aspects, it looks at your mind, body and soul and spiritual level. We look at all aspects. Jadon assi sare aspects cover karde ha, sara kuch assi dekhde hai ya, ਫਿਰ ਉਸ ਹਿਸਾਬ ਨਾਲ ਤੁਹਾਨੂੰ ਦੱਸਿਆ ਜਾ ਸਕਦਾ ਹੈਗਾ ਕਿ ਤੁਹਾਡੇ ਲਈ ਸਭ ਤੋਂ ਬੈਸਟ ਸਟੈਪ ਜਾਂ ਸਭ ਤੋਂ ਪੋਜ਼ਿਟਿਵ ਸਟੈਪ ਕਿਹੜਾ ਹੈਗਾ ਆ ਵਟ ਐਵਰ ਹੈਪਨਸ ਪਲੀਜ਼ ਡੋਂਟ ਐਵਰ ਵੇਸਟ ਟਾਈਮ ਜੇ ਤੁਸੀਂ ਕਿਸੇ ਵੀ ਚੀਜ਼ ਦੇ ਬਾਰੇ 'ਚ ਅਨਸ਼ੋ ਜਾਂ ਅਨਸਰਟਨ ਹੈਗੇ ਆ ਸਿੰਪਲੀ ਗਿਵ ਮੀ ਅ ਕੋਲ ਆਸਕ ਮੀ ਐਂਡ ਆਈ ਵਿਲ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀਵੇਅਰ ਆਈ ਕੈਨ ਜੇ ਤੁਹਾਨੂੰ ਆਪਣੇ ਘਰ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਲੱਭੀ ਹੈਗੀ ਹੈ ਕਿ ਜਿਹੜੀ ਉੱਥੇ ਨਹੀਂ ਹੋਣੀ ਚਾਹੀਦੀ ਐਂਡ ਯੂ ਅਨਸ਼ੋਰ ਐਂਡ ਅਨਸਰਟਨ ਅਬਾਊਟ ਇਟ ਕਿ ਆਹ ਚੀਜ਼ ਸਾਡੇ ਘਰ 'ਚ ਆਈ ਕਿੱਦਾਂ ਜੇ ਇੱਥੇ ਰੱਖੀ ਕੀ ਨੇ
and you just don't know about it. Just simply, honestly, I would say to you, simply definitely get in touch with me as soon as you can, and I'll let you know what you can do, ki jidde na thodi best help ya best madad ho sake. But je thanu apne garden de vich ya apne ghar de samne ya apne ghar de piche kithe vi koi ehde koi cheez labdi hegi ya, number one step to remember is don't touch it with your own bare hands. Tusi ohnu khud hath nahi lana hega, khud ohnu move nahi karna hega. It's very important. Just get in touch with me, let me know exactly what's going on, and I'll do my best to help you. ਰੱਬ ਨਾ ਕਰੇ ਕਿ ਇੱਦਾਂ ਦੀ ਸਿਚੁਏਸ਼ਨ ਕਦੇ ਵੀ ਕਿਸੇ ਕੇ ਦੇ ਘਰ ਪਰਿਵਾਰ ਦੇ ਵਿੱਚ ਆਵੇ, ਪਰ ਉਹਦੇ ਲਈ ਸਾਡੇ ਕੋਲ ਆਪਣੀ ਵੈਬਸਾਈਟ ਦੇ ਉੱਤੇ ਇੱਕ ਐਮਰਜੈਂਸੀ ਦਾ ਨੰਬਰ ਵੀ ਹੈਗਾ ਆ. ਯੂ ਕੈਨ ਗਿਵ ਅਸ ਅ ਕਾਲ ਇਨ ਦਾ ਐਮਰਜੈਂਸੀ ਐਂਡ ਵੀ ਵਿਲ ਡੂ ਆਰ ਬੈਸਟ ਟੂ ਹੈਲਪ ਯੂ. ਯੂ ਨੋ ਯਾ ਐਮਰਜੈਂਸੀ ਦਾ ਬਟਨ ਵੀ ਹੈਗਾ ਆ, ਜੇ ਤੁਸੀਂ ਐਮਰਜੈਂਸੀ ਬਟਨ ਪ੍ਰੈਸ ਕਰਾਂਗੇ, ਯੂ ਹੈਵ ਦਾ ਆਪਸ਼ਨ, ਤੁਸੀਂ ਔਨਲਾਈਨ ਉਸ ਆਪਸ਼ਨ ਨੂੰ ਫੋਲੋ ਕਰਨਾ ਆ, ਐਂਡ ਵੀ ਵਿਲ ਡੂ ਆਰ ਬੈਸਟ ਟੂ ਹੈਲਪ ਯੂ. But the main thing is that you get the right help at the right time. ਇਹ ਚੀਜ਼ਾਂ ਦੇ ਵਿੱਚ definitely delay nahi karni chahidi hai, time waste nahi karna chahida hai. Whatever happens, you need to make sure of this, kyunki jehdi negative energy hundi hai, ek wari unnu pata lag gaya that you're trying to get rid of the negativity, you're trying to get rid of the problem, oh cheez apne vela hor strong ho jindi hai, thodi ji hor powerful ho jindi hai ya, te oh kuch na kuch edda damage karna chahundi hai ki jide naal tusi suffer karo. That's where you need to be careful. ਜੇ ਕੋਈ ਨੈਗੇਟਿਵ ਐਨਰਜੀ ਤੁਹਾਡੀ ਜ਼ਿੰਦਗੀ ਵਿੱਚ ਘਰ ਕਰਨਾ ਚਾਹੁੰਦੀ ਹੈਗੀ ਹੈ, ਤੁਹਾਡੀ ਲਾਈਫ ਦੇ ਵਿੱਚ ਉਹ ਇੰਨੀ ਦੇਰ ਤੋਂ ਇੰਨੇ ਚਿਰਾਂ ਤੋਂ ਅਟੈਚ ਹੈਗੀ ਆ, ਇਟਸ ਮੇਡ ਇਟਸੈਲਫ ਕੰਫਰਟੇਬਲ, ਇਸ ਓਬਵੀਅਸਲੀ ਲਿਵਿੰਗ ਆਫ ਯੋਰ ਐਨਰਜੀ, ਐਂਡ ਇਟ ਡਜ਼ਨਟ ਵਾਂਟ ਟੂ ਗੋ ਅਵੇ. ਵਾਈ ਵੁੱਡ ਇਟ ਵਾਂਟ ਟੂ ਗੋ ਅਵੇ? ਇਟਸ ਫੀਡਿੰਗ ਆਫ ਯੋਰ ਐਨਰਜੀ, ਵਾਈ ਵੁੱਡ ਇਟ ਵਾਂਟ ਟੂ ਗੋ? ਸੋ ਦੈਟਸ ਵਾਈ ਇੰਪੋਰਟੈਂਟ ਹੈ ਕਿ ਜਦੋਂ ਤੁਸੀਂ ਇਸ ਚੀਜ਼ਾਂ ਨੂੰ ਹੈਂਡਲ ਕਰਦੇ ਆ, ਇਸ ਚੀਜ਼ਾਂ ਨਾਲ ਡੀਲ ਕਰਦੇ ਹੈਗੇ ਆ, ਯੂ ਡੂ ਇਟ ਵੈਰੀ ਕੇਅਰਫੁਲੀ, ਕਿ ਜਿਹਦੇ ਨਾਲ ਤੁਹਾਡੀ ਬੈਸਟ ਹੈਲਪ ਜਾਂ ਤੁਹਾਡੀ ਬੈਸਟ ਮਦਦ ਹੋ ਸਕੇ. ਇਟਸ ਵੈਰੀ ਵੈਰੀ ਇੰਪੋਰਟੈਂਟ. ਜੇ ਤੁਹਾਨੂੰ ਕੋਈ ਉਪਾਅ ਦਿੱਤਾ ਗਿਆ ਹੈਗਾ, ਤੁਹਾਨੂੰ ਦੱਸਿਆ ਗਿਆ ਹੈਗਾ ਕਿ ਇਹ ਕੋਈ ਗੁਪਤ ਉਪਾਅ ਆ, ਤੁਸੀਂ ਉਹਨੂੰ ਗੁਪਤ ਹੀ ਰੱਖਣਾ ਆ, ਤੁਸੀਂ ਉਹਨੂੰ ਕਿਸੇ ਹੋਰ ਨਾਲ ਸ਼ੇਅਰ ਨਹੀਂ ਕਰਨਾ, ਦੱਸਣਾ ਨਹੀਂ ਕਿ ਮੈਂ ਆਹ ਉਪਾਅ ਕੀਤਾ ਵੀ ਆ ਜਾਂ ਮੈਂ ਕੋਈ ਵੀ ਉਪਾਅ ਕੀਤਾ ਆ, ਉਹਨੂੰ ਗੁਪਤ ਹੀ ਰੱਖੋ. ਜਿੱਦਾਂ ਹੀ ਤੁਸੀਂ ਉਸ ਚੀਜ਼ ਨੂੰ ਦੂਸਰੇ ਨਾਲ ਸ਼ੇਅਰ ਕਰਦੇ ਆ, ਜਾਂ ਥੋੜ੍ਹਾ ਜਿਹਾ ਵੀ ਇਹਨਾਂ ਨੂੰ ਕਹਿੰਦੇ ਆ ਜਾਂ ਦੱਸਦੇ ਆ, ਚਾਹੇ ਉਹ ਤੁਹਾਡੇ ਲਾਈਕ ਤੁਹਾਡਾ ਪਾਰਟਨਰ ਹੋਵੇ, ਤੁਹਾਡੇ ਬੱਚੇ ਹੋਣ, ਤੁਹਾਡੇ ਪੇਰੈਂਟਸ ਹੋਣ, ਕੋਈ ਵੀ ਹੋਵੇ, ਤੁਸੀਂ ਜਿੱਦਾਂ ਹੀ ਤੁਸੀਂ ਦੂਸਰੇ ਨਾਲ ਸ਼ੇਅਰ ਕਰਦੇ ਹੈਗੇ ਆ, ਜੋ ਉਹਦੀ ਸਪਿਰਿਚੁਅਲ ਐਨਰਜੀ ਹੁੰਦੀ ਹੈਗੀ ਆ ਉਹ ਉਸੇ ਵੇਲੇ ਘੱਟ ਹੋ ਜਾਂਦੀ ਆ. ਇਟ ਗਿਵਸ ਲੈਸ, ਇਟਸ ਨੋਟ ਗੋਇੰਗ ਟੂ ਗਿਵ ਯੂ 100% ਇਫੈਕਟ, ਉਹਦਾ ਫਿਰ ਅਸਰ ਤੁਹਾਡੇ ਉੱਤੇ 100% ਨਹੀਂ ਹੋਊਗਾ. ਸੋ ਇਸ ਚੀਜ਼ ਦਾ ਤੁਸੀਂ ਖਿਆਲ ਰੱਖਣਾ ਹੈ. ਇਹਦੇ ਰੀਸੈਂਟਲੀ ਮੇਰੇ ਕੋਲ ਜੈਂਟਲਮੈਨ ਆਇਆ ਸੀਗਾ, ਹੀ ਇਜ਼ ਅ ਬਿਜ਼ਨਸਮੈਨ, ਉਹਨਾਂ ਦਾ ਬਿਜ਼ਨਸ ਦੇ ਵਿੱਚ ਕਾਫੀ ਪ੍ਰੋਬਲਮਾਂ ਚੱਲ ਰਹੀਆਂ ਸੀਗੀਆਂ. ਉਹਨਾਂ ਨੂੰ ਇੱਕ ਪਾਠ ਦਿੱਤਾ ਗਿਆ ਕਿ ਤੁਸੀਂ ਨਾ ਇਹ ਪਾਠ ਕਰਨਾ ਆ, ਇਹਦੇ ਨਾਲ ਤੁਹਾਡੀ ਹੈਲਪ ਹੋਊਗੀ. ਪਹਿਲਾਂ ਜਦੋਂ ਪਾਠ ਕਰਨਾ ਸ਼ੁਰੂ ਕੀਤਾ, ਕੰਮ ਥੋੜ੍ਹਾ ਜਿਹਾ ਸਹੀ ਚੱਲਣਾ ਸ਼ੁਰੂ ਹੋ ਗਿਆ, ਸਹੀ ਠੀਕ ਰਾਈਟ ਡਾਇਰੈਕਸ਼ਨ 'ਚ ਅੱਗੇ ਵਧਣਾ ਸ਼ੁਰੂ ਹੋ ਗਿਆ. ਫਿਰ ਉਹਨਾਂ ਨੇ ਵਿੱਚ ਦੇ ਕੀ ਕੀਤਾ, ਉਹਨਾਂ ਨੇ ਆਪਣੀ ਵਾਈਫ ਨੂੰ ਦੱਸਿਆ ਕਿ ਆਰਤੀ ਨੇ ਮੈਨੂੰ ਆਹ ਪਾਠ ਦਿੱਤਾ ਕਰਨ ਨੂੰ, ਦਿਸ ਇਜ਼ ਵਾਟ ਆਮ ਡੂਇੰਗ ਐਟ ਦ ਮੋਮੈਂਟ, ਕਿ ਇਹਦੇ ਨਾਲ ਯੂ ਨੋ ਥੋੜ੍ਹੀ ਜਿਹੀ ਹੈਲਪ ਹੋਈ ਹੈਗੀ ਆ, ਪਰਮਾਤਮਾ ਕਰੇ ਕਿ ਹੋਰ ਵੀ ਹੋਵੇ. ਇਹ ਜਸਟ ਟੋਲਡ ਹਰ ਕਿ ਮੈਂ ਆਹ ਪਾਠ ਕਰਿਆ, ਦੱਸ ਦੇ ਦ ਮੋਮੈਂਟ ਹੀ ਟੋਲਡ ਹਰ, ਉਹ ਤੋਂ ਬਾਅਦ ਉਸ ਪਾਠ ਦਾ ਅਸਰ ਓਨਾ ਸਟਰੋਂਗ ਨਹੀਂ ਰਿਹਾ. ਸੋ ਇਟ ਵਾਜ਼ਨਟ ਹੈਲਪਿੰਗ ਹਿਮ ਐਜ਼ ਮੱਚ. ਸੋ ਜਦੋਂ ਉਹ ਮੇਰੇ ਕੋਲ ਆਏ 3 ਮਹੀਨਿਆਂ ਦੇ ਬਾਅਦ, ਮੇਰੇ ਕੋਲ ਮੈਨੂੰ ਆ ਕੇ ਕਹਿੰਦੇ ਕਿ ਆਰਤੀ ਜੀ ਤੁਸੀਂ ਮੈਨੂੰ ਪਾਠ ਦਿੱਤਾ ਸੀਗਾ, 3 ਮਹੀਨੇ ਹੋ ਗਏ ਆ, ਬਟ ਮੈਂ ਜਿੰਨਾ ਅੱਗੇ ਜਾਣਾ ਚਾਹੁੰਦਾ ਸੀਗਾ ਉਨਾ ਅੱਗੇ ਵੱਧ ਨਹੀਂ ਰਿਹਾ ਹੈਗਾ. ਪਹਿਲਾਂ ਤਾਂ ਲੱਗਿਆ ਕਿ ਹਾਂ ਫਰਕ ਪੈ ਰਿਹਾ ਆ, ਫਿਰ ਬਾਅਦ 'ਚ ਫਿਰ ਮੈਂ ਫਿਰ ਪਿੱਛੇ ਨੂੰ ਹੋ ਗਿਆ. ਸਮਝ ਨਹੀਂ ਆਉਂਦਾ ਕਿ ਕਿੱਥੇ ਕੀ ਗਲਤੀ ਹੋਈ ਆ. ਨਾ ਹੀ ਆਸ ਫੋਰ ਸਾਈਕਿਕ ਰੀਡਿੰਗ. ਫਿਰ ਮੈਂ ਉਹਨਾਂ ਦੀ ਸਾਈਕਿਕ ਰੀਡਿੰਗ ਜਦੋਂ ਕੀਤੀ, ਉਹਨਾਂ ਦੀ ਐਨਰਜੀ ਚੈੱਕ ਕੀਤੀ, ਉਹ 'ਚ ਪਤਾ ਲੱਗਿਆ ਕਿ ਜਿਹੜਾ ਉਹਨਾਂ ਨੂੰ ਉਪਾਅ ਦਿੱਤਾ ਗਿਆ ਸੀਗਾ, ਜਿਹੜਾ ਉਹਨਾਂ ਨੇ ਗੁਪਤ ਰੱਖਣਾ ਸੀ, ਉਹਨਾਂ ਨੇ ਗੁਪਤ ਰੱਖਿਆ ਹੀ ਨਹੀਂ. ਸੋ ਉਹ ਉਪਾਅ ਕਰ ਰਹੇ ਸੀਗੇ ਪਰ ਨਿਯਮ ਨਹੀਂ ਰੱਖਿਆ. ਐਂਡ ਦੇ ਕਮ ਹੈਂਡ ਇਨ ਹੈਂਡ, ਦੇ ਇਸ ਇਜ਼ ਈਕੁਅਲੀ ਐਜ਼ ਇੰਪੋਰਟੈਂਟ ਐਜ਼ ਅ ਰੈਮੇਡੀ. ਜਿਹਨੇ ਸੇ ਨਿਯਮ ਨਹੀਂ ਰੱਖਿਆ, ਫਿਰ ਉਹਦਾ ਅਸਰ ਕਿੱਦਾਂ ਹੋਊਗਾ? ਇਟਸ ਨੋਟ ਗੋਇੰਗ ਟੂ ਹੈਲਪ. ਤੁਸੀਂ ਜੇ ਤੁਹਾਨੂੰ ਕੋਈ ਚੀਜ਼ ਦਿੱਤੀ ਜਾਂਦੀ, ਜੇ ਤੁਹਾਨੂੰ ਕੋਈ ਸਪਿਰਿਚੁਅਲ ਉਪਾਅ ਦਿੱਤਾ ਜਾਂਦਾ ਹੈਗਾ ਆ, ਤੁਸੀਂ ਉਹਨੂੰ ਪ੍ਰੋਪਰਲੀ ਫੋਲੋ ਕਰੋ. ਉਹਦੇ ਨਾਲ ਦੇ ਨਾਲ ਸਪਿਰਿਚੁਅਲ ਨਿਯਮ ਵੀ ਫੋਲੋ ਕਰਨੇ ਆ. ਨੋਰਮਲੀ ਆਈ ਵਿਲ ਟੈਲ ਯੂ ਐਗਜੈਕਟਲੀ ਵਟ ਦੇ ਆਰ ਵੈਨ ਆਈ ਗਿਵ ਯੂ ਦ ਰੈਮੇਡੀਜ਼, ਪਰ ਤੁਸੀਂ ਉਹਨੂੰ ਪ੍ਰੋਪਰਲੀ ਫੋਲੋ ਕਰੋ. ਕਈ ਵਾਰੀ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਇੱਕ ਛੋਟੀ ਜਿਹੀ ਮਿਸਟੇਕ ਉਹਦੇ ਨਾਲ ਕੁਛ ਨਹੀਂ ਹੁੰਦਾ ਹੈਗਾ, ਕਿ ਸ਼ਾਇਦ ਕੁਛ ਚੇਂਜ ਹੋ ਜੂਗਾ, ਸ਼ਾਇਦ ਬੈਟਰ ਹੋ ਜੂਗਾ, ਬਟ ਯੂ ਕਾਂਟ ਚੇਂਜ ਇਟ. ਓਬਵੀਅਸਲੀ ਦਿਸ ਜੈਂਟਲਮੈਨ ਵਾਸ ਵੈਰੀ ਡਿਸਹਾਰਟਨਡ. ਫਿਰ ਉਹਨਾਂ ਨੇ ਆਪਣੇ ਮਨ ਦੇ ਵਿੱਚ ਖੁਦ ਹੀ ਡਿਸਾਈਡ ਕੀਤਾ ਕਿ ਪਾਠ ਤਾਂ ਮੈਨੂੰ ਪਤਾ ਹੈ, ਆਰਤੀ ਮੈਨੂੰ ਆਲਰੇਡੀ ਦੱਸ ਚੁੱਕੀ ਆ, ਮੈਨੂੰ ਦੁਬਾਰਤੀ ਸ਼ੁਰੂ ਕਰ ਲੈਂਦਾ ਆ, ਅਤੇ ਮੈਂ ਡਬਲ ਕਰੂੰਗਾ. ਫੋਰ ਇਗਜ਼ਾਮਪਲ, ਜੇ ਉਹਨਾਂ ਨੂੰ ਉਹ ਪਾਠ 3 ਵਾਰੀ ਕਰਨ ਨੂੰ ਕਿਹਾ ਗਿਆ ਸੀਗਾ, ਉਹ ਉਹਨੂੰ ਸੋਚਦੇ ਕਿ ਉਹ 6 ਵਾਰੀ ਕਰ ਲੂਗੇ, ਕਿ ਉਹਦੇ ਨਾਲ ਉਹਦਾ ਅਸਰ ਫਿਰ ਵਾਪਸ ਨੋਰਮਲ ਹੋ ਜੂਗਾ. ਬਟ ਇਟ ਇਜ਼ ਸਟਿਲ ਡਿਡਨਟ ਹੈਲਪ ਹਿਮ, ਇਟ ਸਟਿਲ ਡਿਡਨਟ ਹੈਲਪ ਹਿਮ. ਵਾਈ? ਕਿਉਂਕਿ ਉਹ ਜੋ ਟਾਈਮਿੰਗ ਸੀਗੀ, ਦ ਡਿਵਾਈਨ ਐਨਰਜੀ ਟਾਈਮਿੰਗ ਫੋਰ ਹਿਮ ਟੂ ਸਟਾਰਟ ਦੈਟ ਪਾਠ, ਦੈਟ ਹੈਡ ਗੋਨ.
ਹੁਣ ਉਹ ਆਪਣੇ ਵੱਲੋਂ ਜਿੰਨੀ ਮਰਜ਼ੀ ਕਰਨ, ਪੂਰਾ ਦਿਨ ਕਰਦੇ ਰਹਿਣ, ਇਟਸ ਨੋਟ ਗੋਇੰਗ ਟੂ ਅਫੈਕਟ ਹਿਮ ਦ ਸੇਮ ਵੇ. ਨੈਗੇਟਿਵ ਐਨਰਜੀ ਤੋਂ ਛੁਟਕਾਰਾ ਪਾਉਣਾ ਇਟਸ ਨੋਟ ਅ ਗੇਮ, ਓਕੇ? ਇਟਸ ਨੋਟ ਅ ਗੇਮ, ਇਟਸ ਨੋਟ ਚਾਈਲਡਸ ਪਲੇ. ਨੈਗੇਟਿਵ ਐਨਰਜੀ ਤੋਂ ਜਾਂ ਇੱਦਾਂ ਦੀਆਂ ਬੰਦਿਸ਼ਾਂ ਤੋਂ ਜੇ ਤੁਸੀਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ, ਕੋਈ ਸ਼ੈਤਾਨੀ ਸ਼ਕਤੀ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੈਗੇ ਹਾਂ, ਇਹ ਕੋਈ ਗੇਮ ਨਹੀਂ ਆ ਕਿ ਜਿਹੜਾ ਤੁਸੀਂ ਸੋਚਦੇ ਕਿ ਉਹ ਜੇ ਅੱਜ ਮਿਸ ਹੋ ਗਿਆ ਸੀ ਕੱਲ੍ਹ ਨੂੰ ਕਰ ਲਾਂਗੇ, ਜੇ ਕੱਲ੍ਹ ਨੂੰ ਮਿਸ ਹੋ ਗਿਆ ਸੀ ਪਰਸੋਂ ਕਰ ਲਾਂਗੇ. ਯੂ ਕਾਂਟ ਮੈਸ ਅਰਾਊਂਡ ਵਿਦ ਦਿਸ. ਇਹ ਇਹਦੇ ਲਈ ਜਦੋਂ ਤੁਹਾਨੂੰ ਕੋਈ ਉਪਾਅ ਦਿੱਤਾ ਜਾਂਦਾ ਹੈਗਾ ਜਾਂ ਕੋਈ ਰੈਮੇਡੀ ਦਿੱਤੀ ਜਾਂਦੀ ਹੈਗੀ ਆ, ਫੋਲੋ ਇਟ ਕਰੈਕਟਲੀ, ਉਹਨੂੰ ਸਹੀ ਤਰੀਕੇ ਨਾਲ ਤੁਸੀਂ ਫੋਲੋ ਕਰੋ, ਉਹਦੇ ਸਹੀ ਤੁਸੀਂ ਨਿਯਮ ਰੱਖੋ, ਐਂਡ ਦੈਟਸ ਗੋਇੰਗ ਟੂ ਹੈਲਪ ਯੂ ਦ ਰਾਈਟ ਵੇ. ਰਿਮੈਂਬਰ ਦਿਸ, ਇਫ ਯੂ ਆਰ ਅਨਸ਼ੋ ਅਨਸਰਟਨ ਅਬਾਊਟ ਐਨੀਥਿੰਗ, ਯੂ ਈਮੇਲ ਮੀ, ਯੂ ਆਸਕ ਮੀ, ਐਂਡ ਆਲ ਡੂ ਮਾਈ ਬੈਸਟ ਟੂ ਹੈਲਪ ਯੂ. ਯੂ ਨੋ, ਓਨੈਸਟਲੀ ਜਸਟ ਆਸਕ ਮੀ ਐਂਡ ਆਲ ਡੂ ਮਾਈ ਬੈਸਟ ਟੂ ਹੈਲਪ ਯੂ. ਬਟ ਦ ਥਿੰਗ ਇਜ਼ ਦੈਟ ਇਫ ਯੂ ਡਿਡਨਟ ਆਸਕ, ਹਾਊ ਵਿਲ ਆਈ ਨੋ? ਯੂ ਨੀਡ ਟੂ ਲੈਟ ਮੀ ਨੋ ਕਿ ਅਰਤੀ ਜੀ ਇੱਥੇ ਆਹ ਪ੍ਰੋਬਲਮ ਆ ਰਹੀ ਹੈ, ਸਾਡੇ ਆਹ ਕਰਨਾ ਔਖਾ ਆ, ਐਂਡ ਆਈ ਵਿਲ ਡੂ ਮਾਈ ਬੈਸਟ ਟੂ ਹੈਲਪ ਯੂ. ਜਿੰਨੀ ਵੀ ਮੇਰੇ ਕੋਲ ਹੋ ਸਕੇ ਮੈਂ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ. ਐਂਡ ਇਟਸ ਬੈਸਟ ਯੂ ਲੈਟ ਮੀ ਨੋ ਸਟ੍ਰੇਟ ਅਵੇ. ਵੇਟ ਨਾ ਕਰੋ ਕਿ ਅਸੀਂ ਅੱਜ ਨਹੀਂ, ਅਸੀਂ ਕੱਲ੍ਹ ਦੱਸਾਂਗੇ. ਜੇ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਮੈਨੂੰ ਅੱਜ ਦੱਸਣਾ ਕਿਸੇ ਚੀਜ਼ ਦੇ ਬਾਰੇ, ਟੈਲ ਮੀ ਟੂਡੇ, ਡੋਨਟ ਵੇਟ ਅੰਟਿਲ ਟੁਮਾਰੋ. ਕਿਉਂਕਿ ਜਿਹੜੇ ਉਹ 24 ਘੰਟੇ ਵੀ ਹੁੰਦੇ ਹੈਗੇ ਆ, ਉਹਦੇ ਵਿੱਚ ਵੀ ਬਹੁਤ ਫਰਕ ਪੈ ਜਾਂਦਾ ਹੈਗਾ ਆ. ਯੂ ਨੋ, ਸੋ ਡੋਨਟ ਲੈਟ ਦੈਟ ਨੈਗੇਟਿਵਿਟੀ ਵਿਨ. ਜੇ ਕੋਈ ਬੰਦਿਸ਼ ਆ, ਕੋਈ ਬਾਤ ਆ, ਜਾਂ ਕੋਈ ਵੀ ਨੈਗੇਟਿਵ ਐਨਰਜੀ ਦਾ ਕੋਈ ਇਨਫਲੂਐਂਸ ਹੈਗਾ ਆ, ਇਟ ਡਜ਼ਨਟ ਨੈਸੈਸਰੀਲੀ ਹੈਵ ਟੂ ਟੇਕ ਓਵਰ ਯੋਰ ਲਾਈਫ. ਜੇ ਉਸ ਪ੍ਰੋਬਲਮ ਨੂੰ ਸਹਿੰਦੇ ਸਹਿੰਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਾਫੀ ਚਿਰ ਬੀਤ ਗਿਆ ਹੈਗਾ, ਕਾਫੀ ਟਾਈਮ ਲੰਘ ਗਿਆ ਹੈਗਾ, ਐਂਡ ਸੇ ਗੋਡ ਫੋਰਬਿਡ ਇਟਸ ਬੀਨ ਗੋਇੰਗ ਔਨ ਫੋਰ ਈਅਰਸ ਨਾਓ, ਅਤੇ ਤੁਸੀਂ ਉਸ ਨੈਗੇਟਿਵਿਟੀ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੈਗੇ ਆ, ਅਤੇ ਤੁਸੀਂ ਸਾਰੀਆਂ ਚੀਜ਼ਾਂ ਤੁਸੀਂ ਟਰਾਈ ਕਰ ਚੁੱਕੇ ਹਾਂ, ਬਹੁਤ ਕੁਝ ਕੋਸ਼ਿਸ਼ਾਂ ਕਰ ਚੁੱਕੇ ਹੈਗੇ ਹਾਂ, ਪਰ ਯੂ ਫਿਊ ਦੈਟ ਥਿੰਗਸ ਹੈਵ ਗੋ ਵਰਸ. ਕਿਉਂਕਿ ਨੋਰਮਲੀ ਇਸ ਕੇਸਿਸ ਦੇ ਵਿੱਚ ਲੋਕ ਸਭ ਤੋਂ ਪਹਿਲਾਂ ਉਹਨਾਂ ਦੀ ਬੁੱਧੀ ਦੇ ਉੱਤੇ ਪੱਟੀ ਬੰਨੀ ਜਾਂਦੀ ਹੈਗੀ ਆ, ਕਿ ਜਿਹਦੇ ਨਾਲ ਉਹ ਖੁਦ ਬ ਖੁਦ ਨੈਗੇਟਿਵ ਸਟੈਪ ਲੈ ਲੈਂਦਾ ਹੈਗਾ ਆ. ਸੋ ਉਹਦੇ ਨਾਲ ਕੀ ਹੁੰਦਾ ਕਿ ਲੋਕ ਸ਼ੋਰਟਕੱਟ ਲੱਭਣ ਦੀ ਕੋਸ਼ਿਸ਼ ਕਰਦੇ ਆ, ਕੋਈ ਧਾਗਾ ਅਤੇ ਵੀਜ਼ਾ ਸਹਾਰਾ ਲੈ ਲੈਂਦੇ ਆ, ਕਿਸੇ ਤੰਤਰ ਵਿੱਦਿਆ ਦਾ ਸਹਾਰਾ ਲੈ ਲੈਂਦੇ ਆ, ਮੈਲੀ ਵਿੱਦਿਆ ਦਾ ਸਹਾਰਾ ਲੈ ਲੈਂਦੇ ਆ, ਬਟ ਦੈਟ ਜਸਟ ਮੇਕਸ ਥਿੰਗਸ ਵਰਸ. ਹਾਊ ਡੂ ਯੂ ਨੋ, ਤੁਹਾਨੂੰ ਕਿੱਦਾਂ ਪਤਾ ਲੱਗਦਾ ਹੈ ਕਿ ਅਸੀਂ ਰੋਂਗ ਐਨਰਜੀ ਦਾ ਸਹਾਰਾ ਲੈ ਰਹੇ ਹਾਂ? ਯੂ ਵੁੱਡ ਗਿਵ ਯੂਰ ਪਰਸਨਲ ਐਨਰਜੀ ਬਲੂ ਪ੍ਰਿੰਟ ਅਵੇ. ਦ ਮੋਮੈਂਟ ਯੂ ਸ਼ੇਅਰ ਯੂਰ ਪਰਸਨਲ ਐਨਰਜੀ ਬਲੂ ਪ੍ਰਿੰਟ ਵਿਦ ਸਮਬਡੀ, ਯੂ ਆਰ ਗਿਵਿੰਗ ਦੈਮ ਦ ਓਪਰਚੁਨਿਟੀ ਟੂ ਮੈਨੀਪੁਲੇਟ ਯੂਰ ਐਨਰਜੀ. ਇੱਦਾਂ ਨਾ ਕਰੋ. ਉਹਨੇ ਸਾਰਿਆਂ ਦਾ ਮੰਨਣਾ ਨਹੀਂ, ਇਹ ਕਈ ਸਪਿਰਿਚੁਅਲ ਵਰਕਰਸ ਦਾ ਮੰਨਣਾ ਆ, ਪਰ ਇਹ ਚੀਜ਼ਾਂ ਦਾ ਕਈ ਲੋਕਾਂ ਨੂੰ, ਕਈ ਲੋਕ ਮੈਨੂੰ ਕਹਿੰਦੇ ਕਿ ਆਰਤੀ ਜੀ ਇਹ ਚੀਜ਼ ਦਾ ਕੋਈ ਅਸਰ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇੱਦਾਂ ਦੀ ਕੋਈ ਚੀਜ਼ ਨਹੀਂ ਹੁੰਦੀ ਹੈਗੀ. ਪਰ ਜੇ ਤੁਸੀਂ ਇੱਦਾਂ ਮੰਨਦੇ ਹਾਂ, ਪਰਮਾਤਮਾ ਕਰੇ ਤੁਹਾਡੀ ਸੋਚ ਇੱਦਾਂ ਦੀ ਹੋਈ ਰਹੇ, ਐਂਡ ਆਈਲ ਟੈਲ ਯੂ ਵਾਈ. ਕਿਉਂਕਿ ਇਹ ਤਾਂ ਮਤਲਬ ਕਿ ਤੁਹਾਡਾ ਇਹ ਚੀਜ਼ਾਂ ਦੇ ਨਾਲ ਕਦੇ ਬਾਹ ਨਹੀਂ ਪਿਆ. ਜਿਹਨਾਂ ਦਾ ਇਹ ਚੀਜ਼ਾਂ ਨਾਲ ਬਾਹ ਪਿਆ ਨਾ, ਜਿਹਨਾਂ ਦੇ ਉੱਤੇ ਬੀਤਦੀ ਆ, ਉਹਨਾਂ ਨੂੰ ਪਤਾ ਹੁੰਦਾ ਕਿ ਦੁੱਖ ਕਿੰਨਾ ਭਾਰਾ ਹੁੰਦਾ ਹੈਗਾ ਆ. ਇਟਸ ਅਨਬੇਅਰੇਬਲ. ਮੈਂ ਦੇਖਿਆ ਹੋਇਆ ਕਿ ਫੈਮਲੀਆਂ ਟੁੱਟ ਜਾਂਦੀਆਂ, ਫੈਮਲੀਆਂ ਬਿਖਰ ਜਾਂਦੀਆਂ ਹੈਗੀਆਂ, ਲੋਕਾਂ ਦੇ ਬਿਜ਼ਨਸ ਰਾਖ ਹੋ ਜਾਂਦੇ ਆ, ਕੁਛ ਨਹੀਂ ਬਚਦਾ ਉਹਨਾਂ ਦੇ ਕੋਲ, ਨਾ ਕੋਈ ਫਰੈਂਡਸ ਸਰਕਲ ਰਹਿੰਦੀ ਹੈ, ਨਾ ਕੋਈ ਫੈਮਿਲੀ ਸਰਕਲ ਉਹਨਾਂ ਦੇ ਆਸ ਪਾਸ ਰਹਿੰਦੀ, ਕੋਈ ਬੋਲਦਾ ਹੀ ਨਹੀਂ, ਕੋਈ ਗੱਲ ਹੀ ਨਹੀਂ ਕਰਦਾ. ਯੂ ਨੋ, ਐਂਡ ਦੈਟ ਪਰਸਨ ਬਿਕਮਸ ਕੰਪਲੀਟਲੀ ਆਈਸੋਲੇਟਿਡ. ਮੇਰੇ ਸਾਹਮਣੇ ਉਹ ਜਿਹੇ ਕੇਸ ਆ ਚੁੱਕੇ ਹੈਗੇ ਆ. ਕਈ ਵਾਰੀ ਇਨਸਾਨ ਦੀ ਆਪਣੀ ਐਨਰਜੀ ਇੰਨੀ ਨੈਗੇਟਿਵ ਹੋ ਜਾਂਦੀ ਹੈਗੀ ਆ, ਵੇ ਯੋਰ ਪ੍ਰਾਈਡ, ਯੋਰ ਈਗੋ ਟੇਕਸ ਓਵਰ, ਅਤੇ ਤੁਸੀਂ ਆਪਣੇ ਆਪ ਹੀ ਦੂਸਰੇ ਤੁਹਾਡੇ ਕੋਲੋਂ ਦੂਰ ਹੋਣਾ ਸ਼ੁਰੂ ਹੋ ਜਾਂਦੇ ਹੈਗੇ ਆ. ਕਿਉਂਕਿ ਕੋਈ ਵੀ ਤੁਹਾਡਾ ਐਰੋਗੈਂਸ ਕਿੰਨੀ ਦੇਰ ਤੱਕ ਸਹੂਗਾ? ਹਾਊ ਲੌਂਗ ਵਿਲ ਦੇ ਡੀਲ ਵਿਦ ਯੋਰ ਐਰੋਗੈਂਸ ਫੋਰ? ਉਹਨਾਂ ਨੇ ਆਪਣੇ ਆਪ ਹੀ ਪਿੱਛੇ ਹਟ ਜਾਣਾ, ਦੂਰ ਹੋ ਜਾਣਾ ਹੈਗਾ, ਐਂਡ ਦੈਨ ਯੂ ਬੀ ਦੇਅਰ ਅਗੇਨ ਲੋਨਲੀ. ਅਤੇ ਜਿੰਨਾ ਤੁਸੀਂ ਇਕੱਲੇ ਰਹੀ ਜਾਓਗੇ, ਜਿੰਨਾ ਤੁਸੀਂ ਹੋਰ ਲੋਨਲੀ ਹੋ ਜਾਓਗੇ, ਓਨਾ ਜ਼ਿਆਦਾ ਤੁਹਾਡੇ ਮਨ ਦੇ ਵਿੱਚ ਗੁੱਸਾ ਆਊਗਾ, ਅਤੇ ਓਨਾ ਤੁਹਾਡਾ ਐਰੋਗੈਂਸ, ਤੁਹਾਡੀ ਪ੍ਰਾਈਡ, ਨੈਗੇਟਿਵ ਐਨਰਜੀ ਜ਼ਿਆਦਾ ਵਧੂਗੀ. ਉਸ ਚੀਜ਼ ਤੋਂ ਬਚੋ ਨਾ. ਆਪਣੀ ਲਾਈਫ ਨੂੰ ਜੇ ਤੁਸੀਂ ਪੋਜ਼ਿਟਿਵ ਬਣਾਉਣਾ ਚਾਹੁੰਦੇ ਹੈਗੇ, ਤੁਸੀਂ ਬਣਾ ਸਕਦੇ ਹੋ, ਪਰ ਉਹਦੇ ਲਈ ਤੁਸੀਂ ਸਹੀ ਸਪਿਰਿਚੁਅਲ ਐਨਰਜੀ ਦਾ ਸਹਾਰਾ ਲਓ, ਪਰਮਾਤਮਾ ਦੀ ਸ਼ਕਤੀ ਦਾ ਸਹਾਰਾ ਲਓ. ਜਦੋਂ ਅਸੀਂ ਪਰਮਾਤਮਾ ਦੀ ਸੱਚੀ ਸ਼ਕਤੀ ਦਾ ਸਹਾਰਾ ਲੈਂਦੇ ਹਾਂ, ਉਸ ਵੇਲੇ ਸਾਡਾ ਰੱਬ, ਸਾਡੀ ਪਰਮਾਤਮਾ ਸਾਡੀ ਮਦਦ ਜ਼ਰੂਰ ਕਰਦਾ ਆ. ਆਈਵ ਸੀਨ ਇਟ ਹੈਪਨ ਡੇ ਇਨ ਡੇ ਆਊਟ ਕਿ ਲੋਕਾਂ ਦੀ ਮਦਦ ਹੁੰਦੀ ਆ. ਪਰ ਨਾਓ ਇਟਸ ਅਪ ਟੂ ਯੂ, ਡੂ ਯੂ ਵਾਂਟ ਟੂ ਚੇਂਜ ਯੋਰ ਲਾਈਫ? ਤੁਸੀਂ ਆਪਣੀ ਲਾਈਫ ਦੇ ਵਿੱਚੋਂ ਰਾਈਟ ਐਨਰਜੀ ਲੈ ਕੇ ਆਉਣਾ ਚਾਹੁੰਦੇ ਹਾਂ ਜਾਂ ਨਹੀਂ ਲੈ ਕੇ ਆਉਣਾ ਚਾਹੁੰਦੇ? ਤੁਸੀਂ ਆਪਣੇ ਵੱਲੋਂ ਮਿਹਨਤ ਕਰਨ ਦੇ ਲਈ ਰੈਡੀ ਹੈਗੇ ਆ ਜਾਂ ਨਹੀਂ ਹੈਗੇ? If you are willing to put in the effort and willing to put in the hard work, I will do my best to help you. But yaad rakhna, main thodi madad, thodi help tahi kar sakdi hai if you communicate with me. So communication is the key here. Jab tak tusi mainu dasde nahi hage, jab tak tusi mainu kende nahi hage ki Aarti ji itthe aa problem aa ya itthe aa uljhan aa, odo tak kuch nahi ho sakta hai. Parmatma di sachi shakti da sahara lo, to dekho ki kuch nahi ho sakta hai. You actually have the power to turn your life around. You have this power. ਪਰ ਐਸ ਪਾਵਰ ਨੂੰ ਤੁਸੀਂ ਯੂਜ਼ ਕਰੋ, ਐਸ ਪਾਵਰ ਨੂੰ ਤੁਸੀਂ ਆਪਣੀ ਲਾਈਫ ਦੇ ਵਿੱਚ ਅਪਲਾਈ ਕਰੋ, ਤਾਂ ਹੀ ਤੁਹਾਡੀ ਮਦਦ ਹੋਊਗੀ. ਜੇ ਤੁਸੀਂ ਐਸ ਪਾਵਰ ਨੂੰ ਮਿਸਯੂਜ਼ ਕਰਦੇ ਹਾਂ, ਤੁਸੀਂ ਸਟੱਕ ਰਹਿ ਜਾਓਗੇ. ਮਿਸਯੂਜ਼ ਤੁਸੀਂ ਇਹਨੂੰ ਕਿਸ ਤਰ੍ਹਾਂ ਕਰਦੇ ਹੈਗੇ ਹਾਂ? ਕਿਉਂਕਿ ਤੁਸੀਂ ਆਪਣੇ ਮਨ ਦੇ ਵਿੱਚ ਕਿਤੇ ਨਾ ਕਿਤੇ ਸੋਚਦੇ ਹਾਂ
ਕਿ ਥੋੜ੍ਹੀ ਦੇਰ ਅਸੀਂ ਦੁੱਖ ਹੋਰ ਸਹਿ ਲਾਂਗੇ। ਉਹ ਸ਼ਕਤੀ ਤੁਹਾਡੇ ਕੋਲ ਹੈਗੀ ਹੈ, ਪਰ ਤੁਸੀਂ ਉਹਨੂੰ ਆਪਣੀ ਸਹਿਣ ਸ਼ਕਤੀ ਬਣਾ ਲੈਂਦੇ ਹਾਂ। ਦੈਟਸ ਦ ਰੋਂਗ ਵੇ ਟੂ ਯੂਜ਼ ਇਟ, ਕਿਉਂਕਿ ਉਹਦੇ ਨਾਲ ਕੀ ਹੁੰਦਾ ਹੈਗਾ, ਤੁਸੀਂ ਆਪਣੇ ਆਪ ਨੂੰ ਸਟਰੋਂਗ ਬਣਾ ਰਿਹਾ ਕਿ ਮੈਂ ਇਸ ਦੁੱਖ ਨੂੰ ਹੋਰ ਝੱਲ ਸਕਾਂ, ਹੋਰ ਸਹਿ ਸਕਾਂ। ਕਿ ਨਾ ਇਟਸ ਨੋਟ ਰੀਲੀ ਗੋਇੰਗ ਟੂ ਹੈਲਪ ਯੂ, ਇਟਸ ਨੋਟ ਗੋਇੰਗ ਟੂ ਮੇਕ ਗਿਵ ਯੂ ਐਨੀ ਸਰਟੀਫਿਕੇਟ। ਤੁਸੀਂ ਸਿਰਫ ਆਪਣੇ ਆਪ ਨੂੰ ਇਹ ਪ੍ਰੂਵ ਕਰ ਲਾਂਗੇ ਕਿ ਮੈਂ ਬਹੁਤ ਸਟਰੋਂਗ ਹਾਂ, ਮੈਂ ਬਹੁਤ ਕੁਛ ਸਹਿਆ ਆ, ਪਰ ਐਕਚੁਲੀ ਤੁਹਾਨੂੰ ਕੁਛ ਦੁੱਖ ਸਹਿਣ ਦੀ ਲੋੜ ਨਹੀਂ ਹੈਗੀ, ਕੋਈ ਜ਼ਰੂਰਤ ਨਹੀਂ ਹੈਗੀ। ਤੁਹਾਨੂੰ ਕੋਈ ਸਰਟੀਫਿਕੇਟ ਜਾਂ ਕੋਈ ਅਵਾਰਡ ਨਹੀਂ ਮਿਲਣਾ ਹੈਗਾ ਕਿ ਉਹ ਤੁਸੀਂ ਬਹੁਤ ਦੁੱਖ ਸਹਿਆ, ਬਹੁਤ ਜ਼ਿਆਦਾ ਤੁਸੀਂ ਤਰਫੇ ਆ, ਜਾਂ ਬਹੁਤ ਜ਼ਿਆਦਾ ਤੁਸੀਂ ਸਟਰਗਲ ਕੀਤੀ ਆ। ਨੋ ਵਨ ਇਜ਼ ਗੋਇੰਗ ਟੂ ਬਦਰ ਵਿਦ ਦੈਟ। ਸਾਰਿਆਂ ਨੇ ਦੇਖਣਾ ਆ, ਐਵਰੀਬਡੀ ਇਜ਼ ਗੋਇੰਗ ਟੂ ਲੁੱਕ ਐਟ ਯੋਰ ਸਕਸੈਸ, ਐਵਰੀਬਡੀ ਇਜ਼ ਗੋਇੰਗ ਟੂ ਸੀ ਕਿ ਇਸ ਪਰਸਨ ਨੇ ਕਿੰਨੀ ਕਾਮਯਾਬੀ ਪਾਈ ਆ, ਆਪਣੀ ਲਾਈਫ ਦੇ ਵਿੱਚ ਕੀ ਕੀਤਾ ਕੀ ਨਹੀਂ ਕੀਤਾ। ਜੇ ਤੁਸੀਂ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਬਹੁਤ ਕਮਾਇਆ, ਯੂ ਮੇਡ ਸੋ ਮਚ ਐਂਡ ਯੂਵ ਡਨ ਸੋ ਮਚ, ਪਰ ਐਂਡ 'ਤੇ ਤੁਹਾਡੇ ਕੋਲ ਕੁਛ ਵੀ ਨਹੀਂ ਹੈਗਾ, ਵਟ ਐਵਰੀਬਡੀ ਵੁੱਡ ਰਿਮੈਂਬਰ ਇਜ਼ ਦੈਟ ਯੂਵ ਗੋਟ ਨਥਿੰਗ। ਉਹਨਾਂ ਨੂੰ ਇਹ ਨਹੀਂ ਹੋਊਗਾ ਕਿ ਉਹ ਇਹਨਾਂ ਨੇ ਪਰ ਬਹੁਤ ਕੁਛ ਕਮਾਇਆ ਵੀ, ਪਰ ਇਹਨਾਂ ਨੇ ਵੰਡਤਾ ਜਾਂ ਦੇਤਾ ਜਾਂ ਕੁਛ ਵੀ ਆ, ਦੈਟਸ ਗੋਇੰਗ ਟੂ ਬੀ ਇਗਨੋਰਡ। ਜਿਹਨੇ ਸਿਰਫ ਇਹ ਹੋਊਗਾ ਕਿ ਤੁਹਾਡੇ ਕੋਲ ਹੁਣ ਕੀ ਆ, ਜੇ ਹੁਣ ਤੁਹਾਡੇ ਹੱਥ ਖਾਲੀ ਆ ਫਿਰ ਤੁਸੀਂ ਤਾਂ ਖਾਲੀ ਆ। ਜਿਹਨੇ ਦੈਟਸ ਵਾਸ ਗੋਇੰਗ ਟੂ ਬੀ ਸੀਨ। ਸੋ ਆਪਣੀ ਲਾਈਫ ਦੇ ਵਿੱਚ ਬੈਲੈਂਸ ਲੈ ਕੇ ਆਉਣਾ ਤੁਹਾਡੇ ਲਈ ਬਹੁਤ ਜ਼ਰੂਰੀ ਆ, ਵੈਰੀ ਇੰਪੋਰਟੈਂਟ। ਇਹ ਸਿਰਫ ਮਟੀਰੀਅਲ ਲਾਈਫ ਦੇ ਵਿੱਚ ਨਹੀਂ ਜ਼ਰੂਰੀ, ਪਰ ਸਪਿਰਿਚੁਅਲ ਲਾਈਫ ਦੇ ਵਿੱਚ ਵੀ ਜ਼ਰੂਰੀ ਹੈਗਾ ਆ। ਸੋ ਈਵਨ ਵਿਦ ਆ ਮਟੀਰੀਅਲ ਲਾਈਫ, ਸੇਫ ਐਗਜ਼ਾਮਪਲ ਯੂਵ ਗੋ ਅ ਗੁੱਡ ਜੋਬ, ਯੂ ਅਰਨਿੰਗ ਗੁੱਡ ਮਨੀ, ਅਤੇ ਤੁਸੀਂ ਆਪਣੇ ਪੈਸੇ ਤੁਸੀਂ ਸੇਵ ਕਰ ਰਹੇ ਹੈਗੇ ਆ, ਪਰ ਫਿਰ ਤੁਸੀਂ ਸੋਚਦੇ ਹੈਗੇ ਆ ਕਿ ਉਹ ਮੈਂ ਆਪਣੇ ਬੱਚਿਆਂ ਦੀ ਹੈਲਪ ਕਰ ਦੇਵਾਂ, ਜਾਂ ਮੈਂ ਆਪਣੇ ਨੇਬਰ ਦੀ ਹੈਲਪ ਕਰ ਲਵਾਂ, ਜਾਂ ਮੈਂ ਉਹ ਗਰੀਬਾਂ ਨੂੰ ਦੇ ਦੇਵਾਂ, ਇਹਦੀ ਸਪੋਰਟ ਕਰ ਦੇਵਾਂ, ਉਹਦੀ ਸਪੋਰਟ ਕਰ ਦੇਵਾਂ, ਐਂਡ ਯੂ ਗਿਵਿੰਗ ਅ ਵੇ ਟੂ ਅਦਰਸ ਆਲ ਦ ਟਾਈਮ। ਤੁਹਾਡੇ ਕੋਲ ਕੀ ਬੱਚਿਆ? ਜ਼ੀਰੋ, ਕੁਛ ਵੀ ਨਹੀਂ, ਐਂਡ ਯੂ ਸਟਕ। ਜਿਸ ਵੇਲੇ ਤੁਹਾਨੂੰ ਮਦਦ ਦੀ ਲੋੜ ਹੋਊਗੀ, ਤੁਸੀਂ ਦੇਖ ਰਹੇ ਹੋ ਕਿ ਕੋਈ ਆਉਂਦਾ ਹੈ ਮਦਦ ਦੇ ਲਈ ਕਿ ਨਹੀਂ ਆਉਂਦਾ, 99% ਤਾਂ ਕੋਈ ਨਹੀਂ ਆਊਗਾ। ਜਿਹਨੇ, ਕਿਉਂਕਿ ਅਸੀਂ ਕਲਯੁੱਗ ਦੇ ਵਿੱਚ ਹਾਂ, ਇਟਸ ਨੋਟ ਬਿਕੋਜ਼ ਐਵਰੀਬਡੀ ਇਜ਼ ਗੋਇੰਗ ਈਵਲ ਹਾਰਟ, ਹੋ ਐਵਰੀਬਡੀ ਇਜ਼ ਬੈਡ, ਹੋ ਐਵਰੀਬਡੀ ਇਜ਼ ਮੀਨ, ਇਟਸ ਓਨਲੀ ਬਿਕੋਜ਼ ਅਸੀਂ ਇਸ ਵੇਲੇ ਕਲਯੁੱਗ ਦੇ ਵਿੱਚ ਹਾਂ। ਸੋ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਆ। ਇਨਸਟੈਡ ਮੈਂ ਤੁਹਾਨੂੰ ਕਹੂੰਗੀ ਕਿ ਬੀ ਵਾਈਜ਼ ਐਂਡ ਡੂ ਥਿੰਗਸ ਦ ਰਾਈਟ ਵੇ। ਦੂਸਰਿਆਂ ਦੀ ਮਦਦ ਕਰੋ, ਪਰ ਤੁਸੀਂ ਆਪਣੇ ਲਈ ਵੀ ਕੁਛ ਬਚਾ ਕੇ ਰੱਖੋ, ਆਪਣੀ ਵੀ ਤੁਸੀਂ ਕੁਛ ਸੇਵਿੰਗਸ ਕਰੋ ਕਿ ਜਿਹਦੇ ਨਾਲ ਤੁਹਾਨੂੰ ਕਿਸੇ ਹੋਰ 'ਤੇ ਡਿਪੈਂਡੈਂਟ ਨਾ ਹੋਣਾ ਪਵੇ। ਇਟਸ ਵੈਰੀ ਇੰਪੋਰਟੈਂਟ। ਜਦੋਂ ਅਸੀਂ ਸਪਿਰਿਚੁਅਲਿਟੀ ਵੱਲ ਦੇਖਦੇ ਹੈਗੇ ਹਾਂ, ਤੁਸੀਂ ਆਪਣੇ ਵੱਲੋਂ ਰੋਜ਼ ਪ੍ਰੇ ਕਰਦੇ ਹਾਂ, ਪਾਠ ਕਰਦੇ ਹਾਂ, ਰੱਬ ਦਾ ਨਾਮ ਲੈਂਦੇ ਹਾਂ, ਇਬਾਦਤ ਕਰਦੇ ਹਾਂ, ਉਹਦੇ ਨਾਲ ਤੁਹਾਡੀ ਸਪਿਰਿਚੁਅਲ ਐਨਰਜੀ ਥੋੜ੍ਹੀ ਜਿਹੀ ਸਟਰੋਂਗ ਹੋ ਜਾਂਦੀ ਹੈਗੀ ਆ। ਫਿਰ ਤੁਸੀਂ ਦੂਸਰਿਆਂ ਨੂੰ ਦੇਖਦੇ ਹਾਂ, ਅਤੇ ਤੁਸੀਂ ਉਹਨਾਂ ਲਈ ਪ੍ਰੇ ਕਰਨਾ ਸ਼ੁਰੂ ਕਰ ਦਿੰਦੇ ਕਿ ਇਹਦਾ ਭਲਾ ਹੋਵੇ, ਉਹਦਾ ਅੱਛਾ ਹੋਵੇ, ਇਹਦੇ ਲਈ ਚੰਗਾ ਹੋਵੇ, ਉਹਦੇ ਲਈ ਚੰਗਾ ਹੋਵੇ, ਐਂਡ ਯੂ ਸਟਾਰਟ ਗਿਵਿੰਗ ਯੋਰ ਐਨਰਜੀ ਅਵੇ ਟੂ ਅਦਰਸ। ਉਹਦੇ ਨਾਲ ਕੀ ਹੁੰਦਾ ਹੈਗਾ, ਤੁਹਾਡੀ ਓਨ ਪਰਸਨ ਸਪਿਰਿਚੁਅਲਿਟੀ ਫੇਲੋ ਹੋ ਜਾਂਦੀ ਆ, ਜਾਂ ਫਿਰ ਤੁਸੀਂ ਕਿਸੇ ਨੂੰ ਦੇਖਦੇ ਆ ਤਾਂ ਤੁਸੀਂ ਉਹਨਾਂ ਨੂੰ ਜਾ ਕੇ ਚਾਰ ਗਾਲਾਂ ਕੱਢ ਕੇ ਆਉਂਦੇ ਆ, ਟੀਵੀ 'ਤੇ ਕੋਈ ਪ੍ਰੋਗਰਾਮ ਦੇਖਦੇ ਆ, ਨਿਊਜ਼ ਦੇਖਦੇ, ਤੁਹਾਨੂੰ ਗੁੱਸਾ ਆ ਜਾਂਦਾ, ਤੁਸੀਂ ਉਹਨਾਂ ਨੂੰ ਟੀਵੀ ਨੂੰ ਵੀ ਤੁਸੀਂ ਚਾਰ ਗੱਲਾਂ ਸੁਣਾ ਦਿੰਦੇ ਹੈਗੇ ਆ, ਯੂ ਸਟਿਲ ਲੂਜ਼ਿੰਗ ਯੋਰ ਪੋਜ਼ੀਟਿਵ ਐਨਰਜੀ, ਤੁਸੀਂ ਫਿਰ ਜ਼ੀਰੋ ਦੇ ਜ਼ੀਰੋ। ਸੋ ਐਟ ਦ ਐਂਡ ਆਫ ਦ ਡੇ ਯੂ ਬੈਕ ਰਾਈਟ ਬੈਕ ਟੂ ਸਕੁਏਅਰ ਵਨ ਵੇ ਯੂ ਸਟਾਰਟਿਡ ਆਫ, ਤੁਸੀਂ ਫਿਰ ਉੱਥੇ ਸਟੱਕ ਹੋ ਗਏ। ਯੂ ਨੋ ਐਕਚੁਲੀ ਮੇਕਿੰਗ ਐਨੀ ਪ੍ਰੋਗਰੈਸ। ਹੁਣ ਤੁਸੀਂ ਆਪਣੇ ਮਨ ਦੇ ਵਿੱਚ ਸੋਚਾਂਗੇ, ਉਹ 25 ਸਾਲ ਹੋ ਗਏ ਮੇਰੀ ਲਾਈਫ ਦੇ, ਮੈਂ ਰੋਜ਼ ਪਾਠ ਕੀਤਾ, ਮੈਂ ਰੋਜ਼ ਕਦੇ ਪਾਠ ਨਹੀਂ ਛੱਡਿਆ। ਫਿਰ ਤੁਸੀਂ ਆਪਣੇ ਮਨ ਦੇ ਵਿੱਚ ਇਹ ਵੀ ਸੋਚ ਲਓ ਕਿ 25 ਸਾਲ ਹੋ ਗਏ, ਤੁਸੀਂ ਕਦੇ ਵੀ ਕਿਸੇ ਦੀ ਨਿੰਦਿਆ ਜਾਂ ਚੁਗਲੀ ਨਹੀਂ ਕੀਤੀ, ਇੱਦਾਂ ਦਾ ਵੀ ਕੋਈ ਦਿਨ ਆਇਆ ਕਿ ਨਹੀਂ ਆਇਆ, ਤੁਸੀਂ ਕਿਸੇ ਦਾ ਹੱਕ ਨਹੀਂ ਮਾਰਿਆ, ਤੁਸੀਂ ਕਿਸੇ ਨੂੰ ਧੋਖਾ ਨਹੀਂ ਦਿੱਤਾ, ਤੁਸੀਂ ਜਾਣ ਕੇ ਕਿਸੇ ਦੇ ਲਾਈਫ ਦੇ ਵਿੱਚ ਰੁਕਾਵਟ ਨਹੀਂ ਪਾਈ, ਜਾਂ ਕੋਈ ਬੰਦਿਸ਼ ਨਹੀਂ ਪਾਈ, ਇੱਦਾਂ ਦਾ ਕੋਈ ਟਾਈਮ ਆਇਆ? ਬਿਕੋਜ਼ ਈਵਨ ਦੈਟਸ ਨੈਗੇਟਿਵ ਐਨਰਜੀ। ਜੇ ਤੁਹਾਨੂੰ ਪਤਾ ਹੈ ਕਿ ਤੁਹਾਡਾ ਕੋਈ ਸਟੈਪ ਲੈਣ ਦੀ ਵਜ੍ਹਾ ਨਾਲ ਕਿਸੇ ਹੋਰ ਦੀ ਜ਼ਿੰਦਗੀ ਦੇ ਵਿੱਚ ਕੋਈ ਬੰਦਿਸ਼ ਜਾਂ ਕੋਈ ਰੁਕਾਵਟ ਆ ਸਕਦੀ ਆ, ਜਾਂ ਉਹਨਾਂ ਦੇ ਸਾਹਮਣੇ ਕੋਈ ਪ੍ਰੋਬਲਮ ਪੈ ਸਕਦੀ ਆ, ਚਾਹੇ ਵੱਡੀ ਪ੍ਰੋਬਲਮ ਆ ਜਾਂ ਛੋਟੀ ਪ੍ਰੋਬਲਮ ਆ, ਚਾਹੇ ਤੁਸੀਂ ਜੋ ਕਮਨ ਕੇ ਵੀ ਤੁਸੀਂ ਉਸ ਚੀਜ਼ ਨੂੰ ਕਰੋ, ਈਵਨ ਦੈਨ ਇਟਸ ਅ ਨੈਗੇਟਿਵ ਸਟੈਪ। ਇੱਦਾਂ ਦੇ ਪੁੱਠੇ ਕਰਮ ਨਾ ਕਰੋ, ਬਿਕੋਜ਼ ਜਦੋਂ ਤੁਸੀਂ ਇੱਦਾਂ ਦੇ ਨੈਗੇਟਿਵ ਸਟੈਪ ਲੈਂਦੇ ਹੈਗੇ ਆ, ਜਾਂ ਜਾਣ ਕੇ ਜਾਂ ਅਣਜਾਣੇ ਦੇ ਵਿੱਚ, ਉਹਦਾ ਕਰਮ ਫਲ ਵੀ ਤੁਹਾਨੂੰ ਭੋਗਣਾ ਪਊਗਾ। ਯੂ ਕਾਂਟ ਇਸਕੇਪ ਦੈਟ, ਯੂ ਕਾਂਟ ਰਨ ਅਵੇ ਫਰਮ ਇਟ। ਜਿੱਦਾਂ ਦੇ ਆਪਾਂ ਕਰਮ ਕਰਦੇ ਹਾਂ, ਉੱਦਾਂ ਦੇ ਕਰਮ ਫਲ ਤੁਹਾਡੇ ਸਾਹਮਣੇ ਆਉਂਦੇ ਹੀ ਆਉਂਦੇ ਆ। ਯੂ ਕਾਂਟ ਰਨ ਅਵੇ ਫਰਮ ਇਟ, ਯੂ ਕਾਂਟ ਹਾਈਡ ਫਰਮ ਇਟ। ਸੋ ਜੇ ਤੁਸੀਂ ਨੋਟਿਸ ਕਰ ਰਹੇ ਕਿ ਤੁਹਾਡੇ ਆਸ ਪਾਸ ਕੋਈ ਨੈਗੇਟਿਵ ਐਨਰਜੀ ਹੈਗੀ ਆ, ਕੋਈ ਬੰਦਿਸ਼ ਜਾਂ ਕੋਈ ਰੁਕਾਵਟ ਹੈਗੀ ਆ, ਜਾਂ ਕੋਈ ਪ੍ਰੋਬਲਮ ਹੈਗੀ ਆ, ਰਿਮੈਂਬਰ ਦੇਰ ਇਜ਼ ਅ ਸਲਿਊਸ਼ਨ ਟੂ ਐਵਰੀ ਪ੍ਰੋਬਲਮ। ਐਂਡ ਜੇ ਅਸੀਂ ਆਪਣੇ ਪਰਮਾਤਮਾ ਦੀ ਸੱਚੀ ਸ਼ਕਤੀ ਦਾ ਸਹਾਰਾ ਲਈਏ, ਸਪਿਰਿਚੁਅਲਿਟੀ ਦਾ ਸਹਾਰਾ ਲਈਏ, ਫਿਰ ਕੋਈ ਵੀ ਨੈਗੇਟਿਵ ਚੀਜ਼ ਜ਼ਿਆਦਾ ਦੇਰ ਤੱਕ ਸਾਡੇ ਸਾਹਮਣੇ ਟਿੱਕ ਨਹੀਂ ਸਕਦੀ ਹੈਗੀ। ਜੇ ਤੁਸੀਂ ਚਾਹੁੰਦੇ ਕਿ ਇਸ ਪਰਮਾਤਮਾ ਦੀ ਸੱਚੀ ਸ਼ਕਤੀ ਦਾ ਸਹਾਰਾ ਤੁਹਾਨੂੰ ਵੀ ਮਿਲੇ, ਦੈਨ ਡੈਫੀਨੇਟਲੀ ਗੈਟ ਇਨ ਟੱਚ ਵਿਦ ਮੀ। ਲੈਟਸ ਡੂ ਅ ਰੀਡਿੰਗ, ਲੈਟਸ ਫਾਈਂਡ ਆਊਟ ਐਗਜੈਕਟਲੀ ਵਾਟਸ ਗੋਇੰਗ ਔਨ ਫਸਟ, ਐਂਡ ਦੈਨ ਵੀ ਕੈਨ ਟੇਕ ਥਿੰਗਸ ਫੋਰਵਰਡ ਫਰੋਮ ਦੇਅਰ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜ਼ਰੂਰ।
Tired of always running out of data? Don't worry, we've got you covered. With Leica Mobile's UK Plan Ultra, you get a phone-busting 15 gigabytes of data, unlimited UK minutes and texts, and 100 international minutes for just £12 for 30 days. That's a limited-time offer of over 50% off when bought online with a new SIM order. That's big data and big value. Visit leicamobile.co.uk today to see the full offer. Terms and conditions apply. हजारों लोग हर रोज सुबह से रात तक कभी न कभी एमए टीवी जरूर देखते हैं. दे माइट बी योर फ्यूचर कस्टमर्स, बट यू हैव टू टेल देम अबाउट योर प्रोडक्ट्स एंड सर्विसेज. लेट्स ग्रो योर बिजनेस विथ एमए टीवी. एडवर्टाइज, प्रमोट एंड मार्केट योर प्रोडक्ट एंड सर्विसेज ऑन एमए टीवी. कॉल एमए टीवी सेल्स ऑन 07970-337036 और 0208-795-0026. Hi, this is Chef Dipna from the Brilliant in Southall. Our newly refurbished banqueting suite is now open. With a private car park and a tailor-made menu devised by me, we cater to your every requirement. The suite accommodates up to 180 guests. So whether it's a shogun, chunni, pre-wedding get-together, celebration, or corporate event, we have packages to suit all. Voted as Ramsay's best restaurant, we endeavor to bring you a dining experience nothing less than brilliant. So come, be part of my brilliant family. हेस्टन हाइड वेस्ट लंदन के सबसे शानदार होटल्स में से एक, विथ 303 एयर कंडीशन रूम्स एंड स्वीट्स, वन ऑफ द लार्जेस्ट बैंक्वेट स्पेसेस इन लंदन, मीटिंग रूम फॉर अप टू 1200 पीपल, कॉन्फ्रेंसेस, म्यूजिकल फंक्शन, वेडिंग्स या कोई भी गैदरिंग, मनपसंद भोजन, शानदार आयोजन और बेहतरीन वेन्यू, 400 गाड़ियों की पार्किंग के साथ. Heston Hyde. For bookings, call 0208-572-1818. Skylink Travel and Tours, Yatrana Specialist, Kailash, Mansarovar, Chardham, Amarnath, and Jyotirlingni Yatra Mate, contact karo 0208-902-3007 or visit karo hindupilgrimage.co.uk. Skylink Travel and Tours, Yatrana Specialist. Becoming a dad is fantastic. Right now, life seems better than ever. And I want to take care of my family in the future too. So I'm sorting out my life insurance with Beagle Street. If anything happened to me, the mortgage would be covered, the bills would be paid. And Sam will get a good start in life. Hello, Beagle Street. How can I help? Hi, I'm interested in life insurance. What kind of costs am I looking at? I'm confident it will cost less than you expect. Beagle Street is better value than many others. For example, a 32-year-old could get £200,000 of cover for under £7 a month. OK, sounds good. And it's really easy to apply. You don't need a medical. I'll just ask you a few questions about your lifestyle. Great. Let's go ahead. At Beagle Street, we look after our customers. Independent reviews rate us excellent, and we include a free will writing service worth £125. So take care of your family with our simple, affordable life insurance. Call 0800 980 0977 or go to beaglestreet.com. School jana to ek sapna tha. Roz dekhta us khane wali gaadi ko. सबको बढ़िया खाना, खुशी होती थी देखकर. फिर वो दिन आया जब मैं भी गया स्कूल. लगा कि सपने देखने की ताकत मिल गई हो. अरे पेट भरा हो तो पूरा ध्यान पढ़ाई में रहेगा ना. प्रार्थना करता हूँ कि वो खाने वाली गाड़ी हमेशा स्कूल आती रहे. थैंक यू अक्षय पात्र. आइए हाथ बटाइए ताकि भारत में 16 लाख से भी ज्यादा बच्चों को स्कूल में पौष्टिक खाना मिलता रहे. Hi, this is Sonam Kapoor and you're watching Kismat Karma. Hello.
Namaskar ji, sasrikal ji. Umeed karde thonu saryan nu break pasand aaya hoga. I'd like to remind everybody, if you'd like to participate in today's show, definitely give me a call, get in touch with me, and I will do my best to help you in every way I can. But yaad rakhna, live interactive show de vich hissa lain de layi bahut zaruri hai ki tusi pehlan to hi apna question ready rakhna, tayar rakhna, taki cards de hisab de naal thodi puri puri madad kar sakan, thodi best help kar sakan, ki jide naal thodi best help, best madad hove, and I'll do my best to help you in every way possible. Yaad rakhna, this is a live interactive show, so je tusi show ch hissa lena chahunde hai, you've still got time, but not too much time. Aaj da show thode samne UK time de hisab de naal pure 2 baje tak rahega. Jere vi gal puchni hai huni live TV te puch lo, taki thodi puri puri madad kar sakan, thonu dass sakan ki kis tarah hai, kinni jaldi tusi apni life ch khud improvement ya sahi strong energy leke aa sakde ha. Je kisse vi reason de layi tusi mere naal off air gal karna chahunde ha, personally private aake milna chahunde ha, ohde layi simply jehda 0208 number likhe aa reha hai screen de thalle, as number de utte tusi huni missed call de do. Is that simple, that easy? Just give us a missed call and we will call you back in the morning. Kal subah nu koi na koi tuhanu wapas phone kar luga, and we'll do our best to help you. Now, jehdi main reading thode layi kardi hai, and the reading method is a very unique method. Mainu pata kai vari kuch log puchde ki Arti ji tusi kis tarah di reading karde ha, kidda reading karde hai ha, bahut inne sare sanu apne bare ch bahut jyada personal information ta nahi deni paini. You don't have to give your personal energy blueprint at all. In fact, you know the phrase personal energy blueprint? I created this. The reason why I created this is because we needed an umbrella term ki jide na thonu pata lage ki kehriyan cheezan de naal tusi apna personal energy blueprint tusi kisi nu nahi dena hega. There's already a video on YouTube about it. Hopefully I'll try my best, even if later on in the day, if I can share that information with you again, te assi social media de utte dwarte nu share karange, so that you can, you know, be updated with that information. So chho de bas so jese sidha chalde hain apne agle caller de kol. Hello ji. Yeah, hi. Hi there. My name is Aisha. I just wanted to ask, first of all, about my job. And I'm in UK at the moment. So will the job be going on fine? And is it best for me to stay in UK or to change place? All right, then. And with the job, how long ago did you start your job? Most about 2 years ago. 2 years ago? Yeah, okay then. Keep focusing on this for me. Just tell me when to stop on the first card and we'll take it forward from there. I'll just start now. As soon as you say stop, that'll be the first card. Starting now. Thank you. Okay. Yes. Perfect. That's your first card. And once again, please. Yes. Perfect. That's your second card. And once again, please. Yeah. Perfect. That's great. So your three cards. I'm just going to take out a few extra cards so we can check in a bit more detail. Let's have a look. Have they given you a contract for this? Yes, right now I have got a contract, yes. Okay then, because the one thing that's coming up in your reading is that I'm seeing that you will, there seems to be like some sort of a stop and start. So it's like if they've given you a contract, it could be that say the contract date ends and then there's maybe a small gap and then your new contract starts on maybe 2 days after or a few days after. So there might be a slight gap. But one thing that I am seeing in your work energy field is that it's really important to make sure that if you even wanted to work with a different organization, doing a similar role, a similar job, but a different organization altogether, then there are very strong possibilities of that happening as well. You know, so it will be very, very positive for you, because the only thing is that the place where you are at the moment, I'm not really seeing that your work is being valued or your talent is being valued over here. So when we say look at for like potential for growth or potential for
a stronger income or much more steady income, there seems to be some limitations that are already in place. But going forward, I'm seeing that even if you do a similar role, or maybe a different organization, then you've got stronger chances of that happening. But in order for me to check your energy further, because it's such a big open question, I will definitely have to do a detailed reading for you. But my only concern at the moment is, because obviously with career, with job, it's linked to finances, we need to make sure that you are in a place where your finances are strong, when your finances stay positive. Do I need to change my place? Like, for instance, going back to Pakistan, is that going to be helpful at all? Yeah, I mean, if you go backwards, even then the problem is going to be the same. Because the problem is not so much the location. The problem is the break in finances or the break in independence. And that's where the issue is lying. When should I expect that break? For that I will have to do a detailed reading. You know, because I'll need to check in much more detail. But for that, I'll definitely have to do a detailed reading, and then I'll be able to tell you. But ideally, it's best that if you can, I would say to you, even if it's in a different organisation, but apply over here, and that's going to be much more beneficial for you. In the long term, because the thing is, I mean, right now I'm working as a doctor. Yeah. So will it be better for me that rather than this contractual job, if I go for something like locums? Yeah, you will need to change your organization, because that's something that's going to definitely help you in a much more stronger way. The way that things are at the moment is not too great. So even if you're changing the organization, or you change the trust that you work for, you work as a locum, at least that would give you, your financial options will be a bit more stronger, because at the moment I'm not seeing there's much room for growth where you are. You know, so I'm definitely seeing a change there. But what I would recommend by looking at your cards right now is definitely, I would say to you, try to make sure that even if it's for a different organization or you apply as a locum.
guys, I do apologize for that. Kai wari live show de vich kuch technical problems aa jandiyan hai, so I do apologize for that. But jada ki main tuhanu naal gal kar rahi si ki kai wari sade samne kuch kathinai, kuch problem aa jandi aundi hai ki jide layi sanu shortcut solutions chahide aa. And a very common question that I receive is ke jithe lok kehnde ke Arti ji jaise koi upaa kariye, koi remedy kariye, kinni jaldi sanu ida result dekhan nu miluga. They want results really fast. The same way ki jada ki tharas je sir dukhda ya tusi pain killer lo and within 20 minutes the headache's gone, you know, and they want to see results like that, instant fast results. Par kai wari kuch cheezan nu time lagda ya, so depend karda like thode utte as well kinni strong negative energy ya, what is your current energy level at the moment, that's important. Okay, so that's factor number one to consider. ਦੂਸਰੀ ਚੀਜ਼ ਸਰ ਇਹ ਦੇਖਣਾ ਜ਼ਰੂਰੀ ਆ ਕਿ ਜਿਹੜਾ ਤੁਸੀਂ ਉਪਾਅ ਕਰ ਰਹੇ ਹਾਂ ਉਹਦਾ ਐਨਰਜੀ ਲੈਵਲ ਕੀ ਆ, ਸੋ ਯੋਰ ਕਰੰਟ ਐਨਰਜੀ ਲੈਵਲ ਐਂਡ ਦ ਰੈਮੇਡੀ ਐਨਰਜੀ ਲੈਵਲ ਉਹਦਾ ਕਿੰਨਾ ਫਰਕ ਹੈਗਾ ਆ, ਐਂਡ ਦ ਨੈਗੇਟਿਵ ਐਨਰਜੀ ਦੈਟ ਯੂਰ ਫੇਸਿੰਗ ਇਜ਼ ਵੈਲ, ਉਹਦਾ ਵੀ ਦੇਖਣਾ ਜ਼ਰੂਰੀ ਆ. ਜਿਹੜੀ ਨੈਗੇਟਿਵਿਟੀ ਨੂੰ ਤੁਸੀਂ ਫੇਸ ਕਰ ਰਹੇ ਹੋ ਇਹ ਇਜ਼ ਵੈਰੀ ਸਟਰੋਂਗ, ਵੈਰੀ ਪਾਵਰਫੁਲ, ਫਿਰ ਤੁਹਾਨੂੰ ਆਪਣੀ ਸਪਿਰਿਚੁਅਲਿਟੀ ਨੂੰ ਸਟਰੋਂਗ ਬਣਾਉਣਾ ਪਊਗਾ ਅਤੇ ਫਿਰ ਉਸ ਤਰ੍ਹਾਂ ਦਾ ਸਟੈਪ ਲੈਣਾ ਪਊਗਾ. ਜਿੱਦਾਂ ਦਾ ਸਟੈਪ ਤੁਸੀਂ ਲੈਂਦੇ ਆ ਓਨਾ ਪਾਵਰਫੁਲ ਹੁੰਦਾ ਆ, ਓਨਾ ਸਟਰੋਂਗ ਹੁੰਦਾ ਆ. ਨਾ ਇਟ ਰੀਲੀ ਡਿਪੈਂਡਸ ਔਨ ਯੂ ਕਿ ਤੁਸੀਂ ਆਪਣੇ ਵੱਲੋਂ ਆਪਣੀ ਐਨਰਜੀ ਨੂੰ ਕਿੰਨਾ ਸਟਰੋਂਗ ਬਣਾਉਣਾ ਚਾਹੁੰਦੇ ਆ, ਕਿੰਨਾ ਅੱਗੇ ਲੈ ਕੇ ਜਾਣਾ ਚਾਹੁੰਦੇ ਆ ਕਿ ਜਿਹਦੇ ਨਾਲ ਤੁਹਾਡੀ ਬੈਸਟ ਹੈਲਪ ਜਾਂ ਬੈਸਟ ਮਦਦ ਹੋ ਸਕੇ. ਟੂ ਬੀ ਓਨੈਸਟ ਇਟ ਰੀਲੀ ਡਿਪੈਂਡਸ ਫਰੋਮ ਕੇਸ ਟੂ ਕੇਸ, ਪਰਸਨ ਟੂ ਪਰਸਨ. ਚਲੋ ਸਿੱਧਾ ਚੱਲਦੇ ਹਾਂ ਅਸੀਂ ਆਪਣੇ ਅਗਲੇ ਕਾਲਰ ਦੇ ਕੋਲ. ਹੈਲੋ ਜੀ. Hello. Hello, Hanji. How can I help you? Yeah, I'm having marriage problems at the moment. My wife, we've got a young son together. Ji. And she's up and left. It's been a few months now. And I've started proceeding legal proceedings as well. Right. We still want to try to work things out, but we just keep arguing all the time. Just want to know if the marriage is going to work out or is it going to be best to separate. All right, then. Let's have a look for you. And how long have you been married for? 2 years approximately now. 2 years. And how long ago did she leave the family? It's been about 5 months now. Acha, all right then. Keep focusing on this for me. Just I'm going to stop on the first card and we'll take it forward from there. Thank you. Hello? Hello, Hanji. As soon as you say stop, that with the first card. All right, okay. Stop. Acha, that's perfect. That's your first card. And once again, please. Stop. Perfect. That's your second card. And once again, the third card. Stop. Achha, that's great. These are your three cards. So I'm just going to check out a few extra cards as well for you. So we can check in a bit more detail. Let's have a look. Okay, to be honest, the way that is coming up in the cards at the moment, you know, one thing that I'm seeing is that this bond or this energy seems to be broken for quite some time. Okay. Even before this person, like before she left, I do feel that even before then, there seems to be some blockages there or some bonds that were broken beforehand. Mm-hmm. But one thing that I am seeing is that there definitely seems to be a very strong negative influence over your lives at the moment. Even with your energy, there seems to be such a dense energy around you that's stopping any kind of happiness from coming your way. So okay. Even if you try to say like, okay, you know, let's sit down and talk things through, sometimes even you will notice that sometimes even your behavior will be really out of character, and okay. Even your partner's behavior would be so out of character. It's almost like, you know what, this is not the person I married, this is somebody yep. else. But I am picking up a lot of dense energy around the both of you. But whatever this energy is, I'm not picking up like it's natural, and it seems like it's something that's intentionally been kind of thrown or sent this way, because it's the behavior, the sort of things that have happened are very out of character, very unreal, very unnatural, and yeah. It just seems as if this energy, the main focus of it is to break this relationship. Okay. Is doing everything in his power just to break this relationship, to make sure that somehow this relationship can't be, like, you can't be together, you can't be strong. Because one thing that I'm picking up, if both of you were together and if you both of you are together, then you can move mountains. Mm. Both of your energy together is so lucky and so strong that you can make things happen. Like, you know, if somebody says to you, oh, this is impossible, and both of you go there and try to have a go at that task, yeah. You'll make that possible. I think that's what I feel as well. I mean, I try talking to her, advising her this, and I do feel there's a lot of influences from certain individuals on her yeah. side that are just causing
problems, I feel anyway. Yeah, but that's something that it can, I would say to you, hopefully it's not too late and we can try to sort things out. If you have started certain legal proceedings already, yeah. Then even then I would say to you, it's not too late. I have had cases in the past where it's come right to the very end and they're just trying to sort out the finances just before the decree absolute, and even then people have changed their mind. Yeah. So I'm just saying that it's, although yeah, things are moving forward quite fast, because this negative energy, all it wants to do is just break this family. Yeah. You know, that's the main concern. But what we can do, what I would recommend, is that if there is any chance of making it work, yeah. let's not let it slip through our hands and we'll do our best. Mm-hmm. But for that, I would definitely need to do a psychic reading first. Okay. The reason why I need to do that is just to make sure that the people that, or the individuals that you feel that are maybe trying to cause the problems, God forbid, if they're just more than gossipers or liars, and if they are using any sort of a dark energy to manipulate her mind or the family's mind or do anything like that, then at least some sort of a blockage or a stop needs to be put on that. Yeah. But once we do a psychic reading, then I'll know exactly what the problem is and how yeah. it's been sent there, who sent it and why they've sent it. Yeah. And then at least going forward, even when both of you are back together again, then at least we can make sure that even in the future, be wary or be careful from certain people. Yeah. You know, I'm not saying like we can break our bond or our rishta yeah. with them or anything like that, but just be a bit wary, just be a bit yeah. careful, because you yeah. know then, like, they're troublemakers, we don't really want to have much to exactly, do with them. Yeah. Hannah, but we can sort it out that way. But definitely I would recommend, as soon as you get a chance, even if you give my team a missed call today, then okay. they'll give you a call back tomorrow. Cool. And the reading that you need would be a psychic reading. Okay. है ना, I wish you all the best. Thank you Thank so you much. Very. Speak Bye. To you soon. Bye. Bye. ते रब करे, परमात्मा करे कि कदे भी किसी दी लाइफ च कोई नेगेटिव एनर्जी ना आवे. That's the thing. जदों किते कुछ पॉजिटिव हुंदा है ना, कुछ अच्छा हुंदा है, कई बारी लोका तो चैल नहीं हुंदा, they can't bear it कि इत्थे पॉजिटिव हो रहा या उहनां दे घर च बरकत आ रही है, या वह दोनों हैप्पी आ, वह सुखी आ, वह खुश आ. यू नो, समटाइम्स पीपल जस्ट गैट जैलस, नॉट फॉर एनी अदर रीजन, बट जस्ट बिकॉज यू आर हैप्पी. उहनां दे कोलों किसी दी खुशी नहीं देखी जाती हैगी. You know, and just because of that negative thought pattern, ਉਹਨਾਂ ਦੇ ਮਨ ਦੇ ਵਿੱਚ ਜੈਲਸੀ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਆ, ਨੈਗੇਟਿਵਿਟੀ ਆਉਣੀ ਸ਼ੁਰੂ ਹੋ ਜਾਂਦੀ ਆ, ਐਂਡ ਦੇ ਵਿਸ਼ ਯੂ ਇਲ, ਦੇ ਵਿਸ਼ ਯੂ ਬੈਡ. ਵਾਈ? ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਜੈਲਸੀ ਹੈਗੀ ਆ. ਯੂ ਨੋ, ਮੋਸਟ ਪੀਪਲ ਹੇਟ ਯੂ ਫੋਰ ਦ ਥਿੰਗਸ ਦੈਟ ਯੂ ਡੂ ਬਿਕੋਜ਼ ਦੇ ਕਾਂਟ ਡੂ ਦੈਮ, ਬਿਕੋਜ਼ ਦੇ ਆਰ ਨੋਟ ਵਿਲਿੰਗ ਟੂ ਡੂ ਦੈਮ. ਯੂ ਨੋ, ਉਹਨਾਂ ਲੱਗਦਾ ਕਿ ਉਹ ਇਹ ਪਰਸਨ ਦੇ ਕੋਲ ਇੰਨੀ ਸਕਸੈਸ ਆ, ਉਹਨਾਂ ਨੇ ਇੰਨੀ ਸੇਵਿੰਗਸ ਕਰ ਲਏ, ਉਹਨਾਂ ਨੇ ਆਹ ਚੀਜ਼ ਬਣਾ ਲਈ, ਐਂਡ ਇਟਸ ਲਾਈਕ ਤੁਸੀਂ ਦੂਸਰਿਆਂ ਵੱਲ ਦੇਖੋ, ਜਲੋ ਨਾ. ਇਸ ਦਰ ਇਜ਼ ਨੋ ਪੁਆਇੰਟ ਇਨ ਡੂਇੰਗ ਦੈਟ. ਵੈਨ ਯੂ ਲੁੱਕ ਐਟ ਅਦਰਸ ਐਂਡ ਦਿਸ ਹੋਰੇਬਲ ਫੀਲਿੰਗ ਆਫ ਜੈਲਸੀ ਕਮਸ ਇਨ ਯੋਰ ਹਾਰਟ, ਇਟ ਕਮਸ ਇਨ ਯੋਰ ਮਾਈਂਡ, ਇਜ਼ ਅ ਸੈਲਫ ਡਿਸਟਰਕਟਿਵ ਐਨਰਜੀ. ਐਸ ਐਨਰਜੀ ਦੇ ਨਾਲ ਤੁਸੀਂ ਦੂਸਰਿਆਂ ਦਾ ਬੁਰਾ ਤਾਂ ਕਰਦੇ ਹੀ ਆ, ਪਰ ਉਹ ਅੱਗ ਤੁਹਾਡੇ 'ਤੇ ਵੀ ਉਹ ਪੈਂਦੀ ਹੈਗੀ ਆ. ਜਿਹੜੀ ਉਹ ਨੈਗੇਟਿਵ ਐਨਰਜੀ ਦੀ ਫਾਇਰ ਆ, ਉਹ ਤੁਹਾਨੂੰ ਵੀ ਆਪਣੇ ਲਪੇਟ ਦੇ ਅੰਦਰ ਲੈ ਲੈਂਦੀ ਹੈਗੀ ਆ. ਸੋ ਨੈਵਰ ਐਵਰ ਡੂ ਦੈਟ. ਜੇ ਤੁਸੀਂ ਕਿਸੇ ਦਾ ਬੁਰਾ ਸੋਚਦੇ ਹੈਗੇ ਆ, ਬੁਰਾ ਕਰਦੇ ਹੈਗੇ ਆ, ਉਹ ਬਹੁਤ ਵੱਡਾ ਪਾਪ ਆ, ਬਹੁਤ ਵੱਡਾ ਪਾਪ. ਜੇ ਤੁਸੀਂ ਕਿਸੇ ਹੋਰ ਦੇ ਪ੍ਰੋਗਰੈਸ ਵੱਲ ਜਾਂ ਉਹਨਾਂ ਦੀ ਤੁਸੀਂ ਸਕਸੈਸ ਵੱਲ ਦੇਖ ਕੇ ਤੁਸੀਂ ਜੈਲਸੀ ਕਰਦੇ ਹੈਗੇ ਆ, ਬਹੁਤ ਵੱਡਾ ਪਾਪ ਆ. ਉਹੀ ਨੈਗੇਟਿਵ ਐਨਰਜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਵੇਲੇ ਤੁਹਾਡੇ ਸਾਹਮਣੇ ਆ ਕੇ ਖੜੀ ਹੋ ਜੂਗੀ, ਫਿਰ ਤੁਸੀਂ ਕੀ ਕਰਾਂਗੇ? ਜੇ ਇਫ ਯੂ ਆਰ ਦ ਵਿਕਟਿਮ ਆਫ ਬਿਹੇਵੀਅਰ, ਸੇ ਫੋਰ ਐਗਜ਼ਾਮਪਲ ਦੂਸਰੇ ਤੁਹਾਡੇ ਵੱਲ ਦੇਖ ਕੇ ਜੈਲਸ ਹੋ ਰਹੇ ਆ, ਦੂਸਰੇ ਤੁਹਾਡੇ ਵੱਲ ਦੇਖ ਕੇ ਨੈਗੇਟਿਵ ਸੋਚ ਰਹੇ ਆ ਜਾਂ ਕੁਝ ਨੈਗੇਟਿਵ ਕਰਨ ਦੀ ਸੋਚ ਰਹੇ ਹੈਗੇ ਆ, ਵਨ ਥਿੰਗ ਆਈ ਵੁੱਡ ਲਾਈਕ ਟੂ ਰੀਸ਼ੋ ਯੂ ਆਫ, ਕਿ ਤੁਸੀਂ ਆਪਣੀ ਸਪਿਰਿਚੁਅਲਿਟੀ ਨੂੰ ਸਟਰੋਂਗ ਬਣਾ ਲਓ. ਆਪਣੇ ਦਿਲ 'ਚ, ਆਪਣੇ ਮਨ ਦੇ ਵਿੱਚ ਤੁਸੀਂ ਇਹ ਯਾਦ ਰੱਖੋ ਕਿ ਮੇਰਾ ਰੱਬ, ਮੇਰਾ ਪਰਮਾਤਮਾ ਮੇਰੇ ਨਾਲ ਆ. ਅਤੇ ਜਦੋਂ ਤੁਸੀਂ ਆਪਣੇ ਰੱਬ ਅਤੇ ਆਪਣੇ ਪਰਮਾਤਮਾ ਦੇ ਉੱਤੇ 100% ਵਿਸ਼ਵਾਸ ਕਰਦੇ ਆ, ਉਸ ਵਿਸ਼ਵਾਸ ਨੂੰ ਲੈ ਕੇ ਤੁਸੀਂ ਅੱਗੇ ਚੱਲਦੇ ਆ. ਜੇ ਕੋਈ ਹੋਰ ਤੁਹਾਡੇ ਲਈ ਕੋਈ ਬੁਰਾ ਸੋਚਦਾ ਵੀ ਆ, ਕੁਛ ਕਰਦਾ ਵੀ ਆ, ਤੁਹਾਡੇ ਵੱਲ ਕੁਛ ਬੁਰਾ ਭੇਜਦਾ ਵੀ ਆ, ਇਟ ਗੋਜ਼ ਰਾਈਟ ਬੈਕ ਟੂ ਦੈਮ, ਇਟ ਬਾਉਂਸਿਸ ਰਾਈਟ ਬੈਕ ਟੂ ਦੈਮ. ਅਤੇ ਜਦੋਂ ਉਹਨਾਂ ਦੇ ਉੱਤੇ ਉਹ ਚੀਜ਼ ਪੈਂਦੀ ਹੈਗੀ ਆ, ਉਹ ਕਈ ਗੁਣਾ ਜ਼ਿਆਦਾ ਵੱਧ ਕੇ ਪੈਂਦੀ ਹੈਗੀ ਆ. ਸੋ ਕਦੇ ਵੀ ਤੁਸੀਂ ਕਿਸੇ ਦਾ ਬੁਰਾ ਨਾ ਕਰੋ, ਕਦੇ ਵੀ. ਇਟ ਕੈਨ ਬੀ ਐਨੀ ਪਰਸਨ, ਐਨੀ ਵਨ. ਤੁਸੀਂ ਕਦੇ ਵੀ ਕਿਸੇ ਦਾ ਅਹਿੱਤ ਨਾ ਕਰੋ. ਜੇ ਕੋਈ ਤੁਸੀਂ ਦੇਖ ਰਹੇ ਕੋਈ ਸਟਰਗਲ ਕਰਦਾ ਆ, ਜੇ ਤੁਸੀਂ ਉਹਨਾਂ ਦੀ ਮਦਦ ਨਹੀਂ ਨਾ ਕਰ ਸਕਦੇ ਹੈਗੇ, ਉਹਨਾਂ ਦਾ ਤੁਸੀਂ ਕੁਛ ਬੁਰਾ ਵੀ ਨਾ ਕਰੋ. ਡੋਂਟ ਮੇਕ ਦਮ ਫੀਲ ਬੈਡ, ਡੋਂਟ ਸੇ ਸਮਥਿੰਗ ਨਾਸਟੀ, ਡੋਂਟ ਥਿੰਕ ਸੇ ਸਮਥਿੰਗ ਮੀਨ. ਕਿਉਂਕਿ ਜਦੋਂ ਤੁਸੀਂ ਆਪਣੇ ਵੱਲੋਂ ਇੱਦਾਂ ਨੈਗੇਟਿਵ ਚੀਜ਼ਾਂ ਕਰਦੇ ਆ, ਨੈਗੇਟਿਵ ਸਟੈਪ ਲੈਂਦੇ ਹੈਗੇ ਆ, ਤੁਹਾਨੂੰ ਨਹੀਂ ਪਤਾ ਤੁਹਾਡੀ ਕਿਹੜੀ ਕੋਈ ਕਹੀ ਹੋਈ ਗੱਲ ਦੀ ਵਜ੍ਹਾ ਨਾਲ ਤੁਹਾਨੂੰ ਕਿਸੇ ਦੀ ਹਾਂ ਲੱਗ ਜਾਵੇ. ਕਿਸੇ ਦੀ ਹਾਂ ਨਾ ਲਓ, ਕਿਸੇ ਦੀ ਬਦਦੁਆ ਨਾ ਤੁਸੀਂ ਲਓ. ਯੂ ਡੋਂਟ ਨੋ ਵਟ ਦੈਟ ਪਰਸਨ ਇਜ਼ ਗੋਇੰਗ ਥਰੂ, ਯੂ ਡੋਂਟ ਨੋ ਵਟ ਦੈਟ ਪਰਸਨ ਇਜ਼ ਸਫਰਿੰਗ, ਔਰ ਹਾਊ ਮਚ ਦੇ ਹੈਵ ਸਫਰਡ.
ਕਿਸੇ ਦੀ ਸ਼ਕਲ ਤੇ ਨਾ ਜਾਓ ਕਿ ਇਹਨਾਂ ਦੀ ਸ਼ਕਲ ਤਾਂ ਬੜੀ ਸੋਹਣੀ ਹੈਗੀ ਆ, ਇਹ ਲੱਗਦੇ ਤਾਂ ਬੜੇ ਹੈਲਥੀ ਆ, ਬੜੇ ਸਹੀ ਆ, ਤੁਹਾਨੂੰ ਨਹੀਂ ਪਤਾ ਕਿ ਉਹਨਾਂ ਦੇ ਦਿਲ ਦੇ ਅੰਦਰ ਕੀ ਆ, ਤੁਹਾਨੂੰ ਨਹੀਂ ਪਤਾ ਉਹਨਾਂ ਦੇ ਮਨ 'ਚ ਕੀ ਚੱਲ ਰਿਹਾ ਹੈਗਾ ਆ। ਹੋ ਸਕਦਾ ਕਿ ਉਸ ਪਰਸਨ ਦਾ ਦਿਲ, ਉਹਨਾਂ ਦਾ ਮਨ ਇਸ ਵੇਲੇ ਬਹੁਤ ਦੁਖੀ ਹੋਵੇ। ਕਦੇ ਵੀ ਕਿਸੇ ਦੀ ਹਾਂ ਨਾ ਲਓ, ਕਿਸੇ ਦੀ ਬਦਦੁਆ ਨਾ ਲਓ। ਬਹੁਤ ਵੱਡਾ ਪਾਪ ਆ, ਸਭ ਤੋਂ ਵੱਡਾ ਪਾਪ ਆ ਕਿ ਜਦੋਂ ਤੁਸੀਂ ਕਿਸੇ ਦਾ ਦਿਲ ਦੁਖਾਉਂਦੇ ਹੈਗੇ ਆ, ਇੱਦਾਂ ਦਾ ਪੁੱਠਾ ਕੰਮ ਨਾ ਕਰੋ। ਇਨਸਟੈਡ ਮੈਂ ਤੁਹਾਨੂੰ ਇਹ ਕਹੂੰਗੀ ਕਿ ਜੇ ਤੁਸੀਂ ਕਰ ਸਕਦੇ ਆ ਨਾ, ਕਿਸੇ ਦਾ ਭਲਾ ਕਰ ਦਿਓ, ਕਿਸੇ ਦੀ ਮਦਦ ਕਰ ਦਿਓ, ਹੈਲਪ ਕਰ ਦਿਓ, ਸਪੋਰਟ ਕਰ ਦਿਓ। ਡੂ ਅ ਸੈਲਫਲੈਸ ਡੀਡ, ਡੂ ਅ ਸੈਲਫਲੈਸ ਡੀਡ ਵਿਦਆਊਟ ਟੈਲਿੰਗ ਦ ਵਰਲਡ ਅਬਾਊਟ ਇਟ। ਪੂਰੀ ਦੁਨੀਆ ਨੂੰ ਨਹੀਂ ਦੱਸਣਾ ਹੈਗਾ ਕਿ ਉਹ ਮੈਂ ਆਹ ਕੀਤਾ ਜਾਂ ਮੈਂ ਉਹ ਕੀਤਾ। ਚੁੱਪ ਕਰਕੇ ਤੁਸੀਂ ਆਪਣੇ ਵੱਲੋਂ ਕਰ ਦਿਓ ਹੈਲਪ, ਦੈਟਸ ਇਨਫ। ਉਹਦੇ ਨਾਲ ਹੀ ਸਾਡੀ ਹੈਲਪ ਹੋ ਸਕਦੀ ਹੈ, ਉਹਦੇ ਨਾਲ ਹੀ ਤੁਹਾਡੀ ਮਦਦ ਹੋ ਸਕਦੀ ਹੈ, ਕਿਉਂਕਿ ਤੁਸੀਂ ਉਹਦੇ ਨਾਲ ਹੀ ਆਪਣੀ ਸਪਿਰਿਚੁਅਲਿਟੀ ਨੂੰ ਜ਼ਿਆਦਾ ਸਟਰੋਂਗ ਜਾਂ ਜ਼ਿਆਦਾ ਮਜ਼ਬੂਤ ਕਰ ਸਕਦੇ ਹੈਗੇ ਹਾਂ। ਅੱਜ ਦੇ ਸ਼ੋਅ ਦੇ ਨੇ ਮੇਰੇ ਕੋਲ ਬਹੁਤ ਘੱਟ ਟਾਈਮ ਰਹਿ ਗਿਆ ਹੈਗਾ ਆ। ਮੈਂ ਇੰਨੀ ਚੀਜ਼ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਜਿਹਨਾਂ ਦੇ ਕੋਲ ਮੈਂ ਨਹੀਂ ਲੈ ਸਕੀ, ਤੁਹਾਡੇ ਕੋਲੋਂ ਮੈਂ ਮਾਫ਼ੀ ਮੰਗਦੀ ਹਾਂ। ਬਾਕੀ ਜੇ ਤੁਸੀਂ ਮੇਰੇ ਨਾਲ ਔਫ ਫੇਅਰ ਗੱਲ ਕਰਨੀ ਹੈਗੀ ਹੈ, ਜੇ ਤੁਸੀਂ ਮੈਨੂੰ ਆ ਕੇ ਮਿਲਣਾ ਚਾਹੁੰਦੇ ਹੈਗੇ ਆ, ਪਰਸਨਲੀ ਗੱਲ ਕਰਨਾ ਚਾਹੁੰਦੇ ਆ, ਉਹਦੇ ਲਈ ਜਿਹੜਾ ਪ੍ਰੀ ਬੁਕਿੰਗ ਦਾ ਨੰਬਰ ਆ ਇਸ ਨੰਬਰ ਦੇ ਉੱਤੇ, ਚਾਹੇ ਤੁਸੀਂ ਹੁਣੀ ਮਿਸਡ ਕਾਲ ਦੇ ਦਿਓ ਅਤੇ ਕੱਲ੍ਹ ਕੋਈ ਨਾ ਕੋਈ ਤੁਹਾਨੂੰ ਵਾਪਸ ਫੋਨ ਕਰ ਲੂਗਾ। ਜਿਹੜੀ ਰੀਡਿੰਗ ਤੁਹਾਨੂੰ ਮਿਲੂਗੀ ਇਸ ਨੋ ਯੋ ਐਵਰੇਜ ਸਾਈਕਿਕ ਰੀਡਿੰਗ ਇਜ਼ ਏ ਸਪਿਰਿਚੁਅਲ ਐਨਰਜੀ ਰੀਡਿੰਗ, ਕਿ ਜਿਹਦੇ ਨਾਲ ਥੋੜ੍ਹੀ ਜ਼ਿਆਦਾ ਹੈਲਪ ਅਤੇ ਬੈਸਟ ਹੈਲਪ ਹੋ ਸਕਦੀ ਹੈਗੀ ਆ। ਕਿਉਂ? ਕਿਉਂਕਿ ਇਹ 'ਚ ਅਸੀਂ ਸਿਰਫ ਅਤੇ ਸਿਰਫ ਪਰਮਾਤਮਾ ਦੀ ਸ਼ਕਤੀ ਦਾ ਸਹਾਰਾ ਲੈਂਦੇ ਹੈਗੇ ਹਾਂ। ਪਰਮਾਤਮਾ ਦੀ ਸ਼ਕਤੀ ਦਾ ਸਹਾਰਾ ਲੈ ਕੇ ਜਦੋਂ ਫਿਰ ਮੈਂ ਤੁਹਾਡੀ ਹੈਲਪ ਕਰਦੀ ਹਾਂ, ਉਹਦੇ ਨਾਲ ਤੁਸੀਂ ਆਪਣੀ ਐਨਰਜੀ ਨੂੰ ਹੋਰ ਜ਼ਿਆਦਾ ਪਾਵਰਫੁਲ, ਹੋਰ ਜ਼ਿਆਦਾ ਸਟਰੋਂਗ ਤੁਸੀਂ ਬਣਾ ਸਕਦੇ ਹੈਗੇ ਹਾਂ। ਇਟਸ ਅਪ ਟੂ ਯੂ ਟੂ ਇਨਹਾਂਸ ਯੂਰ ਐਨਰਜੀ, ਇਟਸ ਅਪ ਟੂ ਯੂ ਟੂ ਬ੍ਰਿੰਗ ਦ ਰਾਈਟ ਲਾਈਟ ਇਨ ਟੂ ਯੂਰ ਐਨਰਜੀ ਫੀਲਡ। ਜੇ ਤੁਸੀਂ ਆਪਣੇ ਵੱਲੋਂ ਸੱਚੀ ਇਮਾਨਦਾਰ ਕੋਸ਼ਿਸ਼ ਕਰਾਂਗੇ, ਸਹੀ ਮਿਹਨਤ ਕਰਾਂਗੇ, ਤੁਸੀਂ ਆਪਣੀ ਤਕਦੀਰ ਨੂੰ, ਆਪਣੀ ਕਿਸਮਤ ਨੂੰ ਜ਼ਰੂਰ ਬਦਲ ਸਕਦੇ ਹੈਗੇ ਹਾਂ। ਜੇ ਤਾਂ ਤੁਸੀਂ ਆਪਣੀ ਤਕਦੀਰ ਨੂੰ, ਆਪਣੀ ਕਿਸਮਤ ਨੂੰ ਬਦਲਣ ਲਈ ਤਿਆਰ ਹੈਗੇ ਹਾਂ, ਰੈਡੀ ਹੈਗੇ ਹਾਂ, then definitely give us a missed call today and we will do our best to help you in every way possible. Baki yaad rakhna ki jis tarah sanu show de vich koi feedback dena chahnde ha, oh vi tusi is feedback number de utte sanu call karke tusi message chhad sakde ha. Leave your feedback with us, it's very very important. ਜਾਂ ਫਿਰ ਇੰਟਰਨੈਟ 'ਤੇ ਮੇਰਾ ਨਾਮ ਜਾਂ ਸ਼ੋਅ ਦਾ ਨਾਮ ਟਾਈਪ ਕਰਕੇ ਈਮੇਲ ਕਰਕੇ ਵੀ ਫੀਡਬੈਕ ਦੇ ਸਕਦੇ ਹਾਂ। ਯੋਰ ਫੀਡਬੈਕ ਇਜ਼ ਵੈਰੀ ਵੈਰੀ ਇੰਪੋਰਟੈਂਟ ਟੂ ਅਸ। ਚਲੋ ਅੱਜ ਦੇ ਸ਼ੋਅ ਦੇ ਲਈ ਸਿਰਫ ਇੰਨਾ ਹੀ ਟਾਈਮ ਸੀਗਾ। ਆਲ ਸੀ ਗਾਈਜ਼ ਵੈਰੀ ਸੀਨ ਔਨ ਦ ਸੇਮ ਚੈਨਲ। ਨਮਸਕਾਰ।